अनुभव है वो संचार हो रहा लैंग्वेज दे विच। लैंग्वेज की है भाई वीर सिंह ने किहड़ी लैंग्वेज लिखिया? जे मैं कह भाई वीर सिंह ने पंजाबी च लिखिया तो मैं गलत होऊंगा। क्यों? पंजाबी च तां अनेक सूफी पोएट लिख रहे हैं, उन्हां दियां कवितावां जिहड़ा एक्सपीरियंस जनरेट कर रही हैं जां कम्यूनीकेट कर रही हैं वह वक्खरा। पंजाबी च तां भाई वीर सिंह तो बाद दे लोक लिख रहे हैं, नैक्सट लाइट पोएट लिख रहे हैं, उन्होंने कविता नारेबाजी है, ललकारा है, ताने मेहने हैं, बहुत बहुत ज़्यादा नीरसता है, खुशकी है, कोई उस तरह के भाव नहीं। सो पंजाबी नहीं गी बोली, ए खास तौर पर सिख पंजाबी है, ये लैंग्वेज विद इन लैंग्वेज है। जिहड़ी लैंग्वेज विद इन लैंग्वेज, लैंग्वेज दे विच्चों एक जिहड़ी ट्रैजैक्टरी एक्सप्लोर कर ली भाई वीर सिंह ने, वो भाई वीर सिंह की प्राप्ति है दो लैवल ते। एक तां उन्होंने कलोनियल इनफ्लुएंस तो न्यारे रह के जिहड़ी सिख अनुभव नूं प्रगट करन वाली कविता जिहड़ी वो तैयार कर ली। दूजी प्राप्ति जिहड़ी है भी जिहड़ी पब्लिक स्पेस है, जिहड़े स्रोते है, साहित दे पाठक है, उन्हां दे टेस्ट नवीं लैंग्वेज नाल ज़्यादा फैमिलियर है, ते जिहड़ी उन्हां दे अंदर लैंग्वेज है गुरबाणी दी लैंग्वेज, उन्हूं नवीं लैंग्वेज जिहड़ी पंजाबी अंग्रेजी चो ट्रांसलेट होके आई है पंजाब दे विच वो ट्रांसफॉर्म कर रही सी। सो एक भाई वीर सिंह सिख ईडियम दे विच कविता जिहड़ी है उसकी रचना कर रहे हैं, दूजा जिहड़ी पब्लिक स्पेस कलोनियल एडमिनिस्ट्रेशन अपनी सहूलत दे हिसाब नाल कंस्ट्रक्ट कर रहा सी वो कंस्ट्रक्शन दे प्रोसैस नूं वो इंटरप्ट कर रहे हैं, तो उहदे पैरल आपदी स्पेस जिहड़ी है वह निश्चित कर रहे हैं। सो भाई वीर सिंह दी एग्जाम्पल तो आपां इह समझण दी कोशिश कर रहे हैं भी लैंग्वेज दे विच पोटेंशियल है वड्डे जिहड़े टाइम दे प्रोसैसेस है उन्हां तो पार जाके विचरन दा। फिर उस तो बाद पूरन सिंह आए, प्रोफेसर पूरन सिंह 1931 पूरे हो गए, भाई वीर सिंह पूरे होए 57 च, पर 35 च उन्होंने गुरबाणी की व्याख्या का प्रोजेक्ट शुरू करता, तो लिटरेचर दी सिरजना वाले पासे उन्होंने ध्यान घट गया। सो 35 तो 30s तो लैके खास तौर पर 1935 तो लैके जिहड़ी नवीं प्रोग्रेसिव मूवमेंट पंजाब दे विच शुरू होई जिहड़ी मार्क्सिज्म विच ग्राउंडेड सी और चो नवें पोच निकले, तो उन्हां पोचां ने जिहड़ा लिटरेचर सिरजिया वो हौली हौली जिहड़ी पंजाब दी एक सिख विरासत सी ते एक फोकलोरिक उन्हां दोनों दे संगीत तो सखणा हुंदा गया। हौली हौली वो कविता जिहड़ी है वो जिवें पाश लिखदा मेरी पिठ ते लद दिओ वाजपाई दा बोझल पिंडा, मेरे गल च पा दिओ हेमंत बासू दी लाश, लाले जगत नारायण दे सिर बारे जो कहिंदा वो मैं इत्थे तुहाडे नाल सांझा नहीं कर सकदा। सो इस तरह दीआं गल्लां जिहड़ियां कविता च आउण लग गईआं भी मुंड पुणे च जो जी करदा वह कही जाणा ते उहनूं कविता दा नां देणा। हुण जदों ये ट्रांसफॉर्मेशन हो चुकी है, जिस वेले पंजाबी साहित दी लैंग्वेज जिहड़ी है वो टाइम दे इनफ्लुएंसेस दे थल्ले 1960s दे विच ट्रांसफॉर्म हो चुकी है, उस वेले प्रोफेसर हरिंदर सिंह महबूब लिखना शुरू करदे आ। उन्हां दी कविता पुरानी जिहड़ी सूफी ईडियम ते सिख ईडियम उन्हां दोहां दा मिक्स है, वो जिहड़ी मिश्रण वाली लैंग्वेज आउंदी है बहुत पावरफुल रूप दे विच वो फिर नवीं गवाही है कि टाइम दे प्रोसैस जिन्ने मर्जी पावरफुल लग सकते हैं
ਪਰ ਬੋਲੀ ਦੀਆਂ ਜੜ੍ਹਾਂ ਹਿਸਟਰੀ ਦੇ ਵਿੱਚ ਨਹੀਂ, ਲੋਕਾਂ ਦੀ ਆਤਮਾ ਦੇ ਵਿੱਚ ਹੈ। ਸੋ ਜੋ ਕੁਛ ਲੋਕਾਂ ਦੀ ਆਤਮਾ ਦੇ ਵਿੱਚ ਹੈ ਉਹ ਕਿਸੇ ਹਿਸਟੋਰੀਕਲ ਪ੍ਰੋਸੈਸ ਤੋਂ ਜ਼ਿਆਦਾ ਡੂੰਘਾ ਅਤੇ ਉਹਦਾ ਐਕਸਪੀਰੀਅੰਸ ਜ਼ਿਆਦਾ ਪ੍ਰੋਫਾਊਂਡ ਹੈ। ਸੋ ਜਿਹੜੀ ਉਸ ਅੰਦਰਲੇ ਐਕਸਪੀਰੀਅੰਸ ਦੀ ਪ੍ਰੋਫੰਡਿਟੀ ਹੈ ਉਹ ਲੈਂਗੁਏਜ ਦੀ ਰੀਇਨਵੈਂਸ਼ਨ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ। ਇਹ ਇਸ ਕਿਤਾਬ ਦੀ ਭੂਮਿਕਾ ਦਾ ਤੱਤਸਾਰ। ਸੋ ਜਿਹੜਾ ਸਟਰਗਲ ਮੈਂ ਕਰ ਰਿਹਾ ਹੁਣ, ਇਹ ਕਿਤਾਬ ਦੇ ਦੋ ਰੂਪ ਹੈ। ਇੱਕ ਤਾਂ ਮੇਰਾ ਮਹਿਬੂਬ ਸਾਹਿਬ ਵਾਂਗੂ ਇਸਲਾਮੀ ਅਤੇ ਜਿਹੜਾ ਸੂਫੀ ਪਾਸਟ ਹੈ ਪੰਜਾਬ ਦਾ ਉਹਦੇ ਨਾਲ ਕੋਈ ਬਹੁਤਾ ਨੇੜ ਦਾ ਨਾਤਾ ਨਹੀਂ, ਅਤੇ ਇਹਦੇ 'ਚ ਜਿਹੜੀ ਸੂਫੀ ਇਸਲਾਮੀ ਸ਼ਬਦਾਵਲੀ ਹੈ ਨਹੀਂ। ਪੰਜਾਬ ਦੀ ਫੋਕਲੋਰ ਥੋੜ੍ਹੀ ਬਹੁਤ ਹੈ, ਬਹੁਤੀ ਸਿੱਖ ਸ਼ਬਦਾਵਲੀ ਜਾਂ ਪੰਜਾਬ ਦੀ ਆਮ ਬੋਲਚਾਲ ਦੀ ਬੋਲੀ। ਦੂਜਾ ਜਿਹੜੇ ਆ ਕੁਐਸਚਨ ਆਪਾਂ ਡਿਸਕਸ ਕੀਤੇ ਹੈ ਵੀ ਟਾਈਮ ਦਾ ਥੀਮ ਕੀ ਹੈ, ਉਹ ਦੋ ਤਰੀਕੇ ਨਾਲ ਇਸ ਕਿਤਾਬ 'ਚ ਮੈਂ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਤਾਂ ਇਹ ਆ ਵੀ ਜਿਹੜੀ ਲੈਂਗੁਏਜ ਟਾਈਮ ਨੂੰ ਸਬਵਰਟ ਕਰਦੀ ਹੈ ਉਹਨੂੰ ਨਵੇਂ ਸਿਰੇ ਤੋਂ ਫਿਰ ਰੀਇਨਵੈਂਟ ਕਰੀਏ। ਦੂਜਾ ਟਾਈਮ ਬਾਰੇ ਸਪੈਸੀਫਿਕਲੀ ਮੈਂ ਕੁਛ ਕਵਿਤਾਵਾਂ ਲਿਖੀਆਂ, ਅੱਜ ਭਲਕ, ਕੱਲ੍ਹ, ਹੁਣ, ਕਾਲ ਅਤੇ ਬੋਲੀ, ਇਸ ਤਰ੍ਹਾਂ ਦੀਆਂ ਜਿਹੜੀਆਂ ਵੀ ਟਾਈਮ ਨੂੰ ਸਿੱਧਾ ਜਿਹੜਾ ਟਾਈਮ ਦੇ ਨਾਲ ਬਤੌਰ ਸਿੱਖ ਇੱਕ ਬਹੁਤ ਹਿੰਸਕ ਦੌਰ ਦੇ ਵਿੱਚ ਜਿਹੜਾ ਮੇਰਾ ਸਬਜੈਕਟਿਵ ਐਕਸਪੀਰੀਅੰਸ ਹੈ ਉਹਨੂੰ ਲੈਂਗੁਏਜ ਦੇ ਰਾਹੀਂ ਕਿਸ ਤਰੀਕੇ ਨਾਲ ਐਕਸਪ੍ਰੈਸ ਕੀਤਾ ਜਾ ਸਕਦਾ, ਇਹ ਇਹਨਾਂ ਕਵਿਤਾਵਾਂ ਦਾ ਥੀਮ ਹੈ। ਦੂਜਾ ਵੀ ਜਿਹੜੇ ਸਾਡੇ ਟਰੋਮਾਸ ਆ, ਸਾਡੇ 'ਤੇ ਵਾਇਲੈਂਸ ਹੋਈ, ਉਹ ਵਾਇਲੈਂਸ ਬਹੁਤ ਜ਼ਿਆਦਾ ਭਿਆਨਕ, ਨਿਰਦਈ ਅਤੇ ਹਿਊਮੀਲੀਏਟਿੰਗ ਸੀ। ਬਈ ਇੱਕ ਜੁਝਾਰੂ ਸਿੰਘ ਹੈ, ਉਹ ਪੁਲਿਸ ਨੂੰ ਲੱਭਦਾ ਨਹੀਂ, ਉਹ ਕਿਤੇ ਲੁਕਿਆ ਹੋਇਆ ਅੰਡਰਗਰਾਊਂਡ ਹੈ, ਆਪਦੇ ਕੰਮ ਕਰ ਰਿਹਾ। ਹੋ ਸਕਦਾ ਉਹ ਇੰਡੀਆ ਦੇ ਵਿੱਚ ਹੋਵੇ, ਹੋ ਸਕਦਾ ਕਿਤੇ ਬਾਹਰ ਹੀ ਹੋਵੇ। ਸੋ ਉਹਦੇ ਮਾਪਿਆਂ ਨੂੰ, ਉਹਦੇ ਦੋਸਤਾਂ ਨੂੰ ਅਤੇ ਰਿਸ਼ਤੇਦਾਰਾਂ ਨੂੰ ਉਹਦਾ ਕੋਈ ਅਤਾ ਪਤਾ ਹੈ ਨਹੀਂ ਵੀ ਉਹ ਕਿੱਥੇ ਰਹਿੰਦਾ ਜਾਂ ਨਹੀਂ ਰਹਿੰਦਾ, ਪਰ ਪੁਲਿਸ ਵਾਲੇ ਕਹਿੰਦੇ ਆ ਵੀ ਇਹਨਾਂ 'ਚੋਂ ਕਿਸੇ ਨੂੰ ਪਤਾ ਹੋਊਗਾ। ਸੋ ਉਹ ਸਾਰੇ ਉਹਦੇ ਦੋਸਤ ਮਿੱਤਰ ਰਿਸ਼ਤੇਦਾਰਾਂ ਨੂੰ ਲੈ ਜਾਂਦੇ ਆ, ਕਰੰਟ ਲਾਈ ਜਾਂਦੇ ਆ, ਕਿਸੇ ਦੇ ਪੱਟ 'ਚ ਚੀਰ ਪਾਇਆ, ਵਿੱਚ ਮਿਰਚਾਂ ਪਾਈਆਂ, ਉੱਤੋਂ ਬੰਨਤਾ, ਕਿਸੇ ਨੂੰ ਪੁੱਠਾ ਟੰਗਤਾ, ਹੇਠਾਂ ਅੱਗ ਬਾਲਤੀ, ਜੋ ਜੀ ਕਰਦਾ ਕਰੀ ਜਾਂਦੇ ਆ। ਸਾਡੇ ਵਾਸਤੇ ਕੋਈ ਕਾਨੂੰਨ ਹੀ ਨਹੀਂ, ਸਾਡੇ ਕੋਈ ਮਨੁੱਖੀ ਅਧਿਕਾਰ ਹੀ ਨਹੀਂ, ਪੁਲਿਸ ਦੀ ਕੋਈ ਲਿਮਿਟ ਹੀ ਨਹੀਂ। ਇੱਕ ਪੱਖ। ਦੂਜਾ ਪੱਖ, ਇੱਕ ਜੁਝਾਰੂ ਸਿੰਘ ਜਿਹੜਾ ਹਥਿਆਰਬੰਦ ਸੰਘਰਸ਼ ਦੇ ਵਿੱਚ ਉਹ ਫੜਿਆ ਜਾਂਦਾ, ਪੁਲਿਸ ਵਾਲੇ ਕਹਿੰਦੇ ਵੀ ਇਹ ਬੰਦਾ ਫੜਿਆ ਗਿਆ, ਇਹਦਾ ਇੱਕ ਨੈਟਵਰਕ ਹੈ ਅਤੇ ਇਹਨੂੰ ਟੋਰਚਰ ਕਰਕੇ ਉਹ ਸਾਰੇ ਨੈਟਵਰਕ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਕਢਵਾਈ ਜਾਵੇ ਇਹ ਤੋਂ। ਉਹ ਟੋਰਚਰ ਕਰਨਾ ਸ਼ੁਰੂ ਕਰ ਦਿੰਦੇ, ਉਹ ਨਹੀਂ ਮੰਨਦਾ, ਟੋਰਚਰ ਦੀਆਂ ਲਿਮਿਟਸ ਮੁੱਕ ਜਾਂਦੀਆਂ, ਉਹ ਨਹੀਂ ਬੋਲਦਾ। ਪੁਲਿਸ ਵਾਲੇ ਚੱਕ ਕੇ ਜਾ ਕੇ ਉਹਦੀਆਂ ਧੀਆਂ ਭੈਣਾਂ ਮਾਵਾਂ ਨੂੰ ਸਾਹਮਣੇ ਲਿਆ ਕੇ ਉਹਨਾਂ ਦੀ ਬੇਪਤੀ ਕਰਦੇ ਆ, ਹੁਣ ਬੋਲ। ਮਤਲਬ ਇਹ ਟਰੋਮਾ ਸਾਡੇ ਇਸ ਤੋਂ ਵੱਧ ਕੀ ਹੋ ਸਕਦਾ ਕਿਸੇ ਨਾਲ। ਇਹਨਾਂ ਟਰੋਮਾਸ ਨੂੰ ਇਰੇਜ਼ ਕੀਤਾ ਗਿਆ ਡਿਫਰੈਂਟ ਟੈਕਨੀਕਸ ਵਰਤ ਕੇ। ਉੱਧਰ ਮੈਂ ਮਾੜੇ ਮੋਟੇ ਹਵਾਲੇ ਦੇ ਦਿੰਦਾ, ਜਿਵੇਂ ਇਹ ਕਹਿ ਦੇਣਾ ਦੋਨੇ ਪਾਸਿਓਂ ਬਰਾਬਰ ਦੀ ਹਿੰਸਾ ਹੋਈ, ਮਤਲਬ ਪੰਜਾਬ ਦੇ ਵਿੱਚ 78 ਤੋਂ 95 ਦੌਰਾਨ ਜਿਹੜੇ ਲੋਕਾਂ ਨੂੰ ਹਿੰਦੂ ਹੋਣ ਕਰਕੇ ਮਾਰਿਆ ਗਿਆ, ਬੱਸਾਂ 'ਚੋਂ ਲਾਹ ਕੇ, ਟ੍ਰੇਨਾਂ 'ਚੋਂ ਜਾਂ ਕਿਤੋਂ ਹੋਰ, ਉਹਨਾਂ ਦੀ ਗਿਣਤੀ 450 ਬੱਸਾਂ ਬਣਦੀ ਹੈ। ਮੈਂ ਗਿਣੇ 375 ਬਣੇ, ਸਾਰੇ ਗੋਲੀਕਾਂਡ ਗਿਣੇ। ਮੈਂ 75 ਵਿੱਚ ਲਾ ਦਿੰਦਾ ਵੀ ਜੇ ਇੱਥੋਂ ਕੁਛ ਰਹਿ ਗਿਆ ਹੋਵੇ, 450 ਰੱਖ ਲਓ। ਦਿੱਲੀ 'ਚ 3 ਦਿਨਾਂ 'ਚ, ਇਕੱਲੇ ਦਿੱਲੀ ਸ਼ਹਿਰ 'ਚ 2800 ਬੰਦਾ ਸਰਕਾਰੀ ਅੰਕੜਿਆਂ ਮੁਤਾਬਕ ਮਾਰਿਆ ਗਿਆ, 20,000 ਸਾਰੇ ਇੰਡੀਆ 'ਚ 3 ਦਿਨਾਂ 'ਚ। ਸੋ 3 ਦਿਨਾਂ 'ਚ 20,000 ਬੰਦਾ, ਅਤੇ 17 ਸਾਲ 'ਚ 78 ਤੋਂ 95 ਤੱਕ 450 ਬੰਦਾ, ਅਤੇ ਖੱਬੇ ਪੱਖੀ ਧਿਰਾਂ ਕਹਿ ਰਹੀਆਂ ਦੋਨੇ ਪਾਸਿਓਂ ਇੱਕੋ ਜਿਹੀ ਵਾਇਲੈਂਸ ਹੋਈ। ਦੋਨੇ ਪਾਸਿਓਂ ਇੱਕੋ ਜਿਹੀ ਵਾਇਲੈਂਸ ਤਾਂ ਹੋਈ ਨਹੀਂ, ਵਾਇਲੈਂਸ ਦਾ ਮੈਗਨੀਚਿਊਡ ਹੈ ਜਿਹੜਾ, ਦੋਵਾਂ ਧਿਰਾਂ ਦਾ ਜਿਹੜਾ ਐਟੀਚਿਊਡ ਹੈ, ਜੇ ਪੰਜਾਬ ਦੇ ਸਿੱਖ ਜੁਝਾਰੂਆਂ ਦਾ ਐਟੀਚਿਊਡ ਹੁੰਦਾ ਵੀ ਹਿੰਦੂ ਹੀ ਮਾਰਨੇ ਆ, ਹਿੰਦੂਆਂ ਦੀ ਸਿਕਿਉਰਿਟੀ ਕੋਈ ਨਹੀਂ ਸੀ,
ਜੇ ਇੱਕ 5000 ਖਾੜਕੂ ਰਿਬੇਰੋ ਕਹਿੰਦਾ ਤੁਰਿਆ ਫਿਰਦਾ ਸੀ, ਜੇ ਇੱਕ ਖਾੜਕੂ ਰੋਜ਼ ਇੱਕ ਹਿੰਦੂ ਮਾਰਦਾ ਤਾਂ ਮਹੀਨੇ ਦੇ 1.5 ਲੱਖ ਬਣਦੇ ਸੀ। ਮਤਲਬ ਬਿਲਕੁਲ ਜਿਹੜੇ ਝੂਠੇ ਹਿਸਟੋਰੀਕਲ ਨੈਰੇਟਿਵਸ ਹੈ ਉਹ ਲੋਕਾਂ ਨੂੰ ਖਾਮ ਖਾ ਗਿਲਟ 'ਚ ਪਾ ਰਹੇ ਆ। ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਆਉਂਦੀ ਹੈ ਪੰਜਾਬ 'ਚ ਖਾੜਕੂਆਂ ਨੇ 35,000 ਹਿੰਦੂ ਮਾਰਤਾ। KPS ਗਿੱਲ ਨੇ ਆਪਣੀ ਕਿਤਾਬ 'ਚ ਲਿਖਿਆ ਪੰਜਾਬ 'ਚ ਹੋਣ ਵਾਲੇ ਕੁੱਲ ਕਤਲਾਂ ਦੀ ਗਿਣਤੀ 12,000 ਆ। KPS ਗਿੱਲ ਨੇ ਲਿਖਿਆ ਜਿਹੜੇ 12,000 ਬੰਦੇ ਮਰੇ ਉਹ 'ਚੋਂ 60% ਜਿਹੜੇ ਆ ਉਹ ਸਿੱਖ ਸੀ। ਸੋ ਕੁੱਲ ਕਤਲ 12,000, 60% ਸਿੱਖ ਅਤੇ 35,000 ਹਿੰਦੂ ਮਰ ਗਿਆ, ਇਹ ਕਿਹੜਾ ਮੈਥ ਹੈ? ਮਤਲਬ ਮੀਡੀਆ ਦੀਆਂ ਸ਼ੇਮਲੈਸ ਹੋਣ ਦੀਆਂ ਕੋਈ ਲਿਮਿਟਸ ਨਹੀਂ। ਸਾਨੂੰ ਕਿਸ ਕਿਸ ਤਰੀਕੇ ਨਾਲ ਕੋਰਨਰ ਕੀਤਾ ਜਾ ਰਿਹਾ, ਸਾਡੇ ਲਈ ਸਪੇਸ ਜਿਹੜੀ ਕਿਵੇਂ ਡਿਨਾਈ ਕੀਤੀ ਜਾ ਰਹੀ ਹੈ, ਉਹ ਟਰੋਮਾਸ ਜਿਹੜੇ ਹੈ ਉਹਨਾਂ ਨੂੰ ਜ਼ਬਾਨ ਕਿਵੇਂ ਦੇਣੀ ਹੈ? ਹਿਸਟਰੀ ਕੀ ਹੈ? ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਸਾਡੀ ਨਸਲਕੁਸ਼ੀ ਹੋਈ, ਬਾਅਦ 'ਚ ਹਥਿਆਰਬੰਦ ਸੰਘਰਸ਼ ਚੱਲਿਆ, ਨੌਜਵਾਨਾਂ 'ਤੇ ਤਸ਼ੱਦਦ ਹੋਇਆ, ਉਹਨਾਂ ਨੂੰ ਕੋਹ ਕੋਹ ਕੇ ਝੂਠੇ ਮੁਕਾਬਲਿਆਂ 'ਚ ਮਾਰਿਆ ਗਿਆ, ਅਨੇਕਾਂ ਮਾਵਾਂ ਦੇ ਪੁੱਤ ਜਿਹੜੇ ਆ ਉਹ ਮਾਰੇ ਗਏ, ਇਹ ਹਿਸਟਰੀ ਹੈ। ਪਰ ਜਦੋਂ ਉਹ ਪੁੱਤ ਮਾਰੇ ਜਾ ਰਹੇ ਸੀ ਉਸ ਵੇਲੇ ਉਹਨਾਂ ਮਾਵਾਂ ਦੇ ਦਿਲ 'ਤੇ ਕੀ ਬੀਤ ਰਹੀ ਸੀ, ਇਹ ਹਿਸਟਰੀ 'ਚ ਨਹੀਂ ਆਉਂਦਾ। ਇਹ ਹਿਸਟਰੀ ਦੀ ਕਿਸੇ ਕਿਤਾਬ 'ਚ ਨਹੀਂ, ਇਹ ਸਬਜੈਕਟ ਕਵਿਤਾ ਦਾ। ਸੋ ਇਸ ਲਈ ਕਵਿਤਾ, ਜੇ ਤੁਸੀਂ ਜਿਹੜਾ ਟਾਈਮ ਉਹ ਲੰਘ ਗਿਆ, ਉਹ ਟਾਈਮ ਦੇ ਅੰਦਰਲੀ ਜਿਹੜੀ ਵਾਇਲੈਂਸ ਹੈ ਉਹਦਾ ਐਕਸਪੀਰੀਅੰਸ ਹੈ, ਉਹਦੇ ਨਾਲ ਹਿਸਟਰੀ ਦੀ ਕਿਤਾਬ ਰਾਹੀਂ ਤੁਸੀਂ ਕਿਵੇਂ ਰਿਲੇਟ ਕਰੋਗੇ? ਅੰਦਰ ਜੋ ਕੁਛ ਵਾਪਰਿਆ ਉਹ ਇਕੱਲੀ ਇਕੱਲੀ ਇੰਸੀਡੈਂਟ ਦੇ ਤੱਤ ਸਾਰ ਨੂੰ ਤੁਹਾਨੂੰ ਪੋਇਟਰੀ ਜਾਂ ਫਿਕਸ਼ਨ ਜਾਂ ਕਿਸੇ ਤਰੀਕੇ ਨਾਲ ਉਹਨੂੰ ਜ਼ਬਾਨ ਦੇਣੀ ਪੈਣੀ ਹੈ। ਸੋ ਇਹ ਕਿਤਾਬ ਦਾ ਤੱਤ ਸਾਰ ਹੈ। ਮੈਂ ਕੁਛ ਟਾਈਮ ਬਾਰੇ ਅਤੇ ਕੁਛ ਜਿਹੜੇ ਸਾਡੇ 'ਤੇ ਵਾਇਲੈਂਸ ਹੋਈ ਉਹਦੇ ਟਰੋਮਾਸ ਉਹਨਾਂ ਬਾਰੇ, ਅਤੇ ਕੁਛ ਜਿਹੜਾ ਫਿਊਚਰ 'ਚ ਪੰਜਾਬ ਬਣਨ ਜਾ ਰਿਹਾ ਉਹਦੇ ਬਾਰੇ 5-7 ਬਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ, ਅਤੇ ਫਿਰ ਆਪਾਂ ਜਿਹੜਾ ਸਵਾਲਾਂ ਜਵਾਬਾਂ ਦਾ ਸੈਸ਼ਨ ਹੈ ਉਹਦੇ ਵੱਲ ਨੂੰ ਜਾਵਾਂਗੇ। ਕਾਲ ਟਾਈਮ, ਗਰਦਿਸ਼ ਦੇ ਵਿੱਚ ਚੰਨ ਸਤਾਰੇ, ਚੰਨ ਅਤੇ ਸਤਾਰੇ ਸਾਰੇ ਮੂਵਮੈਂਟ 'ਚ ਹੈ, ਘੁੰਮ ਰਹੇ ਲਗਾਤਾਰ। ਗਰਦਿਸ਼ ਦੇ ਵਿੱਚ ਚੰਨ ਸਤਾਰੇ, ਘੁੰਮ ਘੁੰਮ ਵਿਗਸੇ ਧਰਤੀ, ਦਿਵਸ ਰਾਤ ਜਿਉਂ ਆਵਣ ਜਾਣਾ ਕਾਲ ਦੀ ਲੀਲਾ ਵਰਤੀ। ਜੋ ਨਹੀਂ ਮਰਦੇ ਜੋ ਮਰ ਜਿਉਂਦੇ, ਵਾਟਾਂ ਸਾਂਭ ਸਦਾਏ, ਅਥਰੂ ਵਿੱਚੋਂ ਪੈੜਾਂ ਉਗਮਣ ਸੁਰਤਕਾਲ ਦੀ ਪਰਤੀ। ਜਿਹੜੇ ਕਿਸੇ ਜ਼ਿੰਦਗੀ ਨੂੰ ਜਿਉਣ ਦੇ ਜਿਹੜੇ ਸ਼ਿੱਦਤ ਭਰੇ ਐਕਸਪੀਰੀਅੰਸ ਆ ਉਹਨਾਂ ਦੇ ਵਿੱਚ ਬੀਤੇ ਟਾਈਮ ਦੀ ਗਲੋਰੀ ਪਈ ਆ ਜਿਹੜੀ ਨਵੇਂ ਟਾਈਮ 'ਚ ਰਿਵਾਈਵ ਹੋ ਜਾਂਦੀ ਹੈ। ਜਿਵੇਂ 18ਵੀਂ ਸਦੀ 'ਚ ਭਾਈ ਮਨੀ ਸਿੰਘ ਨੇ ਬੰਦ ਕਟਾਏ ਅਤੇ ਉਹ ਜਿਹੜੇ ਐਪੀਸੋਡ ਆ ਉਹ ਤਾਜ਼ੇ ਹੋ ਗਏ 1980s ਦੇ ਵਿੱਚ ਸਾਡੀਆਂ ਅੱਖਾਂ ਦੇ ਸਾਹਮਣੇ। ਕੱਲ੍ਹ ਬੀਤੇ ਦਿਉ ਨੇ ਸਾਂਭ ਜਵਾਲੀ, ਨਿਉ ਦੀ ਅਣਕਥ ਗਾਥਾ, ਚੇਤੇ ਦੀ ਥਰ ਥਰ ਮਨ ਮੌਲੇ, ਵਿਹੜੇ ਝੁਰਮਟ ਲਾਥਾ, ਇੱਕ ਇੱਕ ਪੈੜ ਚੋਂ ਮੁੜ ਮੁੜ ਜਾਗੇ ਧਮਕ ਸ਼ਹੀਦਾਂ ਵਾਲੀ, ਕੱਲ੍ਹ 'ਚ ਵਾਟਾਂ ਲੈ ਲੈ ਆਟਾਂ, ਉਮਲੇ ਮਨੂਆਂ ਫਾਥਾ। ਜਿਹੜੀਆਂ ਸਾਡੀਆਂ ਫਿਊਚਰ ਦੀਆਂ ਵਾਟਾਂ ਅਗਲੇ ਪੈਂਡੇ ਆ ਉਹ ਸਾਡੇ ਕੱਲ੍ਹ 'ਚ ਪਏ ਆ। ਇਸ ਟਾਈਮ ਦਾ ਉਸ ਟਾਈਮ ਦਾ ਕਨੈਕਸ਼ਨ ਅੱਜ। ਅੰਮ੍ਰਿਤ ਵੇਲਾ ਹੂਕ ਸੰਭੋਲੇ, ਖਾਬ ਸੰਜੋਈਏ ਤੜਕੇ, ਨੇਰ ਦੇ ਦਾਨਵ ਦਿਉਂ ਦੇ ਵੈਰੀ, ਲੈ ਕਨਸੋਆਂ ਭੜਕੇ, ਕੱਢ ਸਿਆੜ ਮੈਂ ਬੀਜ ਬੋ ਲਏ, ਸੰਝ ਦੀ ਲਾਲੀ ਪੀਵਾਂ, ਕਟਕ ਲੈ ਪਏ ਧੂੜਾਂ ਉੱਡੀਆਂ,
ਤੇਗ ਮਿਆਨੋਂ ਕਰਕੇ ਭਲਕ ਆਉਣ ਵਾਲਾ ਕੱਲ੍ਹ ਹਰਿਆ ਬੂਟਾ ਆਸ ਤੇਰੀ ਦਾ ਦੇ ਦੇ ਪਾਣੀ ਜੀਵਾਂ ਹਰਿਆ ਬੂਟਾ ਆਸ ਤੇਰੀ ਦਾ ਦੇ ਦੇ ਪਾਣੀ ਜੀਵਾਂ ਭਲਕੇ ਵੀ ਤੇਰੀ ਨਦਰੀ ਸਾਂਭਾਂ ਮੁੜ ਮੁੜ ਅੰਮ੍ਰਿਤ ਪੀਵਾਂ ਜਾਬਰ ਵਣ ਤੇ ਨਗਰ ਉਜਾੜਨ ਪਰ ਮਿੱਟੀ ਨਾ ਮਰਦੀ ਜਾਬਰ ਵਣ ਤੇ ਨਗਰ ਉਜਾੜਨ ਪਰ ਮਿੱਟੀ ਨਾ ਮਰਦੀ ਜਿੱਥੇ ਬਾਬੇ ਪੈੜਾਂ ਕਰੀਆਂ ਉਸ ਮਿੱਟੀ ਵਿੱਚ ਥੀਵਾਂ ਹੁਣ ਹੁਣੇ ਮੌਤ ਨੇ ਦਸਤਕ ਦਿੱਤੀ ਹੁਣੇ ਮੈਂ ਘਰ ਨੂੰ ਜਾਣਾ ਹੁਣੇ ਵਣਾਂ ਵਿੱਚ ਜੀਵਨ ਪੁੰਗਰੇ ਹੁਣੇ ਬਸੰਤ ਅਲਾਣਾ ਖੇਤ ਸਿਦਕ ਦਾ ਭੇਟ ਸੀਸ ਦੀ ਨਾ ਕੋਈ ਪਲਕ ਦੇ ਦਾਈਏ ਇਸੇ ਪਲ ਹੀ ਬੋਲ ਪਗਾਉਣੇ ਇਸੇ ਪਲ ਮਰ ਜਾਣਾ ਅਖੀਰਲੀ ਆ ਹੁਣ ਦੇ ਰਾਗ ਫਿਰ ਮੈਂ ਕੁਛ ਹੋਰ ਪੜ੍ਹਦਾ ਦੇਸਾਂ ਦੇ ਜੋ ਗੀਤ ਵਿਸਰ ਗਏ ਵਿੱਚ ਸੁਪਨਿਆਂ ਬੁਣਦੇ ਦੇਸਾਂ ਦੇ ਜੋ ਗੀਤ ਵਿਸਰ ਗਏ ਵਿੱਚ ਸੁਪਨਿਆਂ ਬੁਣਦੇ ਯਾਦਾਂ ਵਿੱਚੋਂ ਟੋਲ ਆਵਾਜ਼ਾਂ ਨੀਂਦ ਭਲੀ ਵਿੱਚ ਸੁਣਦੇ ਬੋਲਾਂ ਦੇ ਵਿੱਚ ਸੁੱਤਾ ਆਪਾ ਜਾਗ ਖਲੋਂਦਾ ਸਾਵੇਂ ਬੀਤੇ ਦੀ ਰਸ ਭਿੰਨੀ ਲੋ ਵਿੱਚ ਰਾਗ ਉਗਮਦੇ ਹੁਣਦੇ ਇਹ ਸੀ ਹੁਣ ਮੈਂ ਕੁਛ ਜਿਹੜੀਆਂ ਟਰੋਮੈਟਿਕ ਜਿਹੜੇ ਐਕਸਪੀਰੀਅੰਸ ਆ ਆਪਣੇ ਉਹਨਾਂ ਬਾਰੇ ਅਤੇ ਕੁਛ ਜਿਹੜਾ ਗਾਂਹ ਜਿੱਧਰ ਨੂੰ ਜਾ ਰਿਹਾ ਪੰਜਾਬ ਸੁਨੇਹਾ ਉਜੜੇ ਖੇਤੀ ਬਰਬਰ ਉੱਡੇ ਟਿੱਡੀ ਦਲ ਦੇ ਪਹਿਰੇ ਇੱਕ ਚਿੜੀ ਅੱਜ ਫੇਰਾ ਪਾਇਆ ਬਲਦੀ ਇਸ ਦੁਪਹਿਰੇ ਨਾ ਉਹ ਬੋਲੇ ਨਾ ਉਹ ਉੱਡੇ ਅੱਖੀਆਂ ਵਿੱਚ ਸੁਨੇਹਾ ਹਰਫ ਡਲਕ ਦੇ ਪੜ੍ਹਨ ਨੂੰ ਇੱਕ ਪਲ ਪਾਉਣ ਦੇ ਬੁੱਲੇ ਠਹਿਰੇ ਇੱਕ ਦੋ ਹੋਰ ਪੜ੍ਹਦਾ ਸੁੰਨੇ ਘਰ ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ ਜੰਗ ਦੇ ਮੈਦਾਨ 'ਚ ਚੁੱਲ੍ਹੇ ਮੂਹਰੇ ਬੈਠੀ ਮਾਤਾ ਤਵੇ 'ਤੇ ਰੋਟੀ ਪਾਵੇ ਸੁੰਨਾ ਵਿਹੜਾ ਜੱਗ ਓਪਰਾ ਦਿਲ ਪੁੱਤਰਾਂ ਦੇ ਹਾਵੇ ਅੱਖੀਆਂ ਬੂਹੇ ਹੇਠਾਂ ਵਿਛੀਆਂ ਪਰਛਾਵੇਂ ਦੀਆਂ ਬਿੜਕਾਂ ਆਸ ਉਡੀਕ ਦੇ ਥਲ ਵਿੱਚ ਸੁੱਕੀ ਪੱਤ ਵਿਸਰ ਗਏ ਸਾਵੇ ਬਸ ਇੱਕ ਦੋ ਹੋਰ ਪੜ੍ਹਦਾ ਮੈਂ ਫਿਰ ਆਪਾਂ ਸਮਾਪਤੀ ਕਰਦੇ ਹਾਂ ਉਸ ਤੋਂ ਬਾਅਦ ਜੋ ਵੀ ਤੁਹਾਡੇ ਸਵਾਲ ਜਾਂ ਹੋਣਗੇ ਜਿਹੜਾ ਫਿਊਚਰ ਨੂੰ ਪੰਜਾਬ ਜਿੱਧਰ ਨੂੰ ਜਾ ਰਿਹਾ ਬਦਕਿਸਮਤੀ ਨੂੰ ਤੈਂ ਕੀ ਦਰਦ ਨਾ ਆਇਆ ਇਹਦਾ ਸਿਰਲੇਖ ਆੜਾਂ ਵਿੱਚ ਤਰੇੜਾਂ ਪਈਆਂ ਪੱਟਾਂ ਖੰਗਰ ਹੋਈਆਂ ਪਾਣੀ ਲਹਿ ਗਿਆ ਵਿੱਚ ਪਤਾਲੀ ਨਦੀਆਂ ਰੋ ਰੋ ਮੋਈਆਂ ਇਸ ਥਲ ਵਿੱਚ ਕੋਈ ਮਾਰ ਜਕਾਰਾ ਬਾਬਰ ਵਾਣੀ ਗਾਵੋ ਬਾਬਾ ਹੁਣ ਇਸ ਧਰਤ 'ਤੇ ਕੂੰਜਾਂ ਆਣ ਕਦੇ ਨਾ ਰੋਈਆਂ ਬਹੁਤ ਮਿਹਰਬਾਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
हाँ जी हाँ जी आपका नाम दस दौ तो सवाल पूछो। हाँ जी पानी ठीक है कोई। हाँ जी सवाल थोड़ा। हाँ जी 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 देखो जी दो हिस्से साड़ी लाइफ दे पहला असी कमाई करते हैं आपदा जीवन चलाने हैं लोड़ां पूरियां करते हैं साड़ा घर है रोटी खानी जिहड़ा फूड है। सैकेंड है भी जिहड़ा असी लाइफ दे विच कोई सैलीब्रेशन लैके आने हैं साड़ियां सोशल गैदरिंग है वीकेंड पार्टीज़ है जन्मदिन है वैडिंग्स है उत्थे असी खास तरह के महंगे कपड़े गहने पाने हैं रेस्टोरेंटा जाने हैं फैमिली नाल दोस्तां नाल उत्थे चंगे जिहड़े वधिया भोजन है वह खाने हैं उस टाइम नूं इंजॉय करते हैं। ये दो पक्ष है। जिहड़ा दूजा पक्ष है वो पहला पक्ष साडी बॉडी दीआं लोड़ां जिउंदे रहण लई दूजा साडी जिहड़ी डिजायर है उदी फुलफिलमेंट। हुण किसी की डिजायर की फुलफिलमेंट किवें हुंदी है ये मैं नहीं दस सकदा ये हर इंडिविजुअल फैसला करूगा भी किहदी डिजायर की फुलफिलमेंट किहड़े तरीके नाल हुंदी है ते किहड़ी जगह ते हुंदी है। मैं ये कह रहा भी जिहड़ी ह्यूमन डिजायर आ उहदे च कोई सांझा सबलाइम एलीमेंट आ जिदे चों लोग अपने अंदरों कुछ इनवोक करना चाहते हैं। जिवें मान लो जिहड़े फाइनैंशियली वैल सैटल लोग आ वो लोड़ां पूरियां करन तो बाद पहनण खाण दे सोशलाइज करन दे टूरिज्म दे बाकी शौक भी पाल रहे हैं पर उहदे बावजूद उहनां चों किड्डी वड्डी परसेंटेज जिहड़ी है वो थैरेपी दे उत्ते आ। थैरेपी जिहड़ी है वह जिम वांगू एक फिजिकल वर्कआउट वांगू लाइफ का रूटीन हिस्सा बनती जा रही है तुहानू मेरे नाल ज़्यादा पता होगा इहदा। लोकां नू थैरेपी लैण दी की लोड़ है कुछ उहनां दे मन च जिहड़ा उहनां दी लाइफ च सीधा नहीं चल रहा जिहदे करके वह अपने अंदरलियां एंगजाइटीज़ नू डीपर लैवल ते एक्सप्लोर करके कोई राह बनाना चाहते हैं।
ਹੁਣ ਜੇ ਇਹਨੂੰ ਦੂਜੇ ਸ਼ਬਦਾਂ 'ਚ ਕਹਿਣਾ ਹੋਵੇ, ਅਸੀਂ ਸਿੱਖ ਹੋਈਏ, ਹਿੰਦੂ ਹੋਈਏ, ਮੁਸਲਿਮ ਹੋਈਏ, ਈਸਾਈ ਹੋਈਏ, ਜੋ ਮਰਜ਼ੀ ਹੋਈਏ, ਜਾਂ ਨਾਸਤਿਕ ਹੋਈਏ, ਸਾਡੇ ਅੰਦਰਲੀ ਸਾਡੇ ਅੰਦਰਲਾ ਸਫ਼ਰ ਤਾਂ ਕੋਈ ਨਾ ਕੋਈ ਹੈਗਾ ਹੀ ਹੈ ਨਾ। ਸੋ ਬਤੌਰ ਸਿੱਖ ਮੈਂ ਸਾਂਝਾ ਕਰ ਰਿਹਾ, ਬਤੌਰ ਸਿੱਖ ਜਿਹੜੀ ਮੇਰੀ ਕਨੈਕਟੀਵਿਟੀ ਆ ਉਹ ਲੈਂਗੁਏਜ ਦੇ ਨਾਲ ਆ ਜਿਹੜੀ ਗੁਰਬਾਣੀ ਅਤੇ ਸਿੱਖ ਟ੍ਰੈਡੀਸ਼ਨ ਦੇ ਵਿੱਚ ਗਰਾਊਂਡਡ ਆ, ਉਹ ਲੈਂਗੁਏਜ ਦੇ ਅੰਦਰਲੇ ਮਿਊਜ਼ਿਕ ਦੇ ਨਾਲ ਆ, ਉਹ ਲੈਂਗੁਏਜ ਦੀ ਰਿਵਾਈਵਲ ਦੇ ਲਿਟਰੇਚਰ ਦੇ ਵਿੱਚ ਮੈਂ ਤਿੰਨ ਮੇਜਰ ਤੁਹਾਡੇ ਨਾਲ ਐਗਜ਼ਾਮਪਲਸ ਸਾਂਝੀਆਂ ਕੀਤੀਆਂ, ਭਾਈ ਵੀਰ ਸਿੰਘ, ਪੂਰਨ ਸਿੰਘ, ਹਰਿੰਦਰ ਸਿੰਘ ਮਹਿਬੂਬ ਦੀ ਕਵਿਤਾ, ਅਤੇ ਮੇਰੀ ਆਪਦੀ ਵੀ ਇਹੀ ਕੋਸ਼ਿਸ਼ ਹੈ, ਜਿਹੜੀ ਲੈਂਗੁਏਜ ਹੈ ਉਹਦੇ ਅੰਦਰ ਪਏ ਜਿਹੜੇ ਅਨੁਭਵ ਆ ਉਹਨਾਂ ਦੇ ਵਿੱਚੋਂ ਆਪਣਾ ਆਪਾ, ਆਪਣਾ ਸਫ਼ਰ ਅਤੇ ਆਪਣੀ ਪਬਲਿਕ ਸਪੇਸ ਜਿਹੜੀ ਹੈ ਉਹ ਤਲਾਸ਼ ਕਰਨੀ ਹੈ। ਸੋ ਤੁਹਾਡੇ ਕੁਐਸਚਨ ਦਾ ਆਂਸਰ ਕਰਨ ਲਈ ਇਹ ਹੈਗਾ ਸਾਰਾ ਕੁਛ ਸਟ੍ਰਿਕਟਲੀ ਸਬਜੈਕਟਿਵ, ਅਤੇ ਮੈਂ ਸਬਜੈਕਟਿਵ ਨੂੰ ਨੈਗੇਟਿਵਲੀ ਨਹੀਂ ਲੈ ਰਿਹਾ। ਮੈਂ ਕਹਿੰਦਾ ਜਿਹੜੀਆਂ ਮਲਟੀਪਲ ਸਬਜੈਕਟਿਵਿਟੀਜ਼ ਆ ਉਹਨਾਂ ਨੂੰ ਆਪਣੇ ਆਪ ਨੂੰ ਐਕਸਪਲੋਰ ਕਰਨ ਦਾ ਮੌਕਾ ਮਿਲਣਾ ਚਾਹੀਦਾ। ਸਬਜੈਕਟਿਵਿਟੀ ਸਿੰਗੂਲਰ ਨਹੀਂ ਹੋ ਸਕਦੀ, ਹਮੇਸ਼ਾ ਹੀ ਮਲਟੀਪਲ ਆ। ਸੋ ਮਲਟੀਪਲ ਸਬਜੈਕਟਿਵਿਟੀਜ਼ ਤੋਂ ਭਾਵ ਇਹ ਹੈ ਜੇ ਕਿਸੇ ਦਾ ਨਮਾਜ਼ ਪੜ੍ਹਨ ਨੂੰ ਜੀ ਕਰਦਾ ਤਾਂ ਉਹਨੂੰ ਹੱਕ ਹੋਣਾ ਚਾਹੀਦਾ, ਮੇਰੇ ਘਰ ਆ ਕੇ ਨਾ ਪੜ੍ਹੇ, ਆਪਦੀ ਮਸੀਤ 'ਚ ਪੜ੍ਹ ਲਵੇ। ਜੇ ਕਿਸੇ ਦਾ ਯੋਗਾ ਕਰਨ ਨੂੰ ਜੀ ਕਰਦਾ ਉਹਨੂੰ ਹੱਕ ਹੋਣਾ ਚਾਹੀਦਾ, ਮੈਨੂੰ ਯੋਗਾ ਕਰਨ ਦੀ ਲੋੜ ਨਹੀਂ ਲੱਗਦੀ, ਗੁਰਬਾਣੀ ਦਾ ਪਾਠ ਕਰਨਾ, ਕੀਰਤਨ ਸੁਣਨਾ ਚੰਗਾ ਲੱਗਦਾ, ਇਹ ਮੇਰੀ ਸਬਜੈਕਟਿਵਿਟੀ ਹੈ, ਮੇਰੀ ਸਬਜੈਕਟਿਵ ਪ੍ਰੈਫਰੈਂਸ ਹੈ। ਸੋ ਸਾਡੀਆਂ ਜਿਹੜੀਆਂ ਲੈਂਗੁਏਜਸ ਹੈ ਉਹ ਸਾਡੇ ਸਬਕੌਂਸ਼ੀਅਸ ਦੇ ਵਿੱਚ ਪਈਆਂ, ਉਹਨਾਂ ਨਾਲ ਸਾਡੇ ਕਨੈਕਸ਼ਨਸ ਹੈ, ਜਦੋਂ ਉਹ ਰਿਵਾਈਵ ਹੁੰਦੀਆਂ ਟਾਈਮ ਦੇ ਪ੍ਰੋਸੈਸ ਨੇ ਇਨਵੇਡਿੰਗ ਜਿਹੜੀਆਂ ਫੋਰਸਿਸ ਹੈ ਕੋਲੋਨਾਈਜ਼ਰਸ ਵਗੈਰਾ ਉਹਨਾਂ ਨੇ ਜਿਹੜੀ ਪਬਲਿਕ ਸਪੇਸ ਸਾਡੀ ਹੁੰਦੀ ਸੀ ਉਹ ਸਾਥੋਂ ਖੋਹ ਕੇ ਉਹਨੂੰ ਟ੍ਰਾਂਸਫੋਰਮ ਕੀਤਾ ਆਪਦੇ ਹਿਸਾਬ ਨਾਲ, ਉਹ ਪਬਲਿਕ ਸਪੇਸ ਰੀਇਨਵੈਂਟ ਹੁੰਦੀ ਹੈ ਸਪੋਂਟੇਨੀਅਸਲੀ। ਪਰ ਉਹ ਪਬਲਿਕ ਸਪੇਸ ਕੀ ਹੈ, ਮੈਂ ਇਹ ਗੱਲ ਛੱਡਦਾ ਇੰਡੀਵਿਜੁਅਲਸ 'ਤੇ ਵੀ ਆਪੇ ਲੋਕ ਫੈਸਲਾ ਕਰਨ ਕਿਹੜੀ ਕਿੱਥੋਂ ਕਿਹਨੂੰ ਸ਼ਾਂਤੀ ਮਿਲਦੀ। ਮਤਲਬ ਮੈਂ ਫਾਰਮੂਲਾ ਨਹੀਂ ਦੇ ਸਕਦਾ ਵੀ ਆਹ ਕੰਮ ਕਰੋ ਅਤੇ ਸਾਰੀ ਦੁਨੀਆ ਨੂੰ ਸ਼ਾਂਤੀ ਮਿਲੂਗੀ, ਮੈਂ ਇਹਦੇ ਖਿਲਾਫ ਹਾਂ। ਸਾਰੀ ਦੁਨੀਆ ਦੀ ਲਾਈਫ ਉਹਨਾਂ ਦਾ ਪ੍ਰਾਈਵੇਟ ਬਿਜ਼ਨਸ ਹੈ, ਮੇਰੀ ਲਾਈਫ ਮੇਰਾ ਪ੍ਰਾਈਵੇਟ ਬਿਜ਼ਨਸ ਆ। ਸੋ ਮੈਂ ਲਿਖ ਕੇ ਜਿਹੜਾ ਮੇਰਾ ਅੰਦਰਲਾ ਸਫ਼ਰ ਹੈ, ਵਾਇਲੈਂਸ ਨਾਲ ਮੇਰਾ ਐਕਸਪੀਰੀਅੰਸ, ਏਲੀਅਨੇਸ਼ਨ ਨਾਲ ਮੇਰਾ ਐਕਸਪੀਰੀਅੰਸ, ਮਾਰਜਨਲਾਈਜੇਸ਼ਨ ਨਾਲ, ਐਗਜ਼ਾਇਲ ਨਾਲ, ਉਸ 'ਚ ਮੈਂ ਟਾਈਮ ਨਾਲ ਅਤੇ ਲੈਂਗੁਏਜ ਨਾਲ ਕਿਵੇਂ ਕਨੈਕਟ ਕਰ ਰਿਹਾ, ਉਹਦਾ ਐਸੈਂਸ਼ੀਅਲੀ ਲਿਟਰਲੀ ਸਬਜੈਕਟਿਵ ਐਕਸਪੀਰੀਅੰਸ ਮੈਂ ਸਾਂਝਾ ਕਰ ਰਿਹਾ, ਅਤੇ ਉਹਦੇ 'ਚੋਂ ਸ਼ਾਇਦ ਜਿਹੜੇ ਪਾਠਕ ਹੈ ਉਹ ਇਹਦੇ ਨਾਲ ਕਨੈਕਟ ਕਰਨ, ਸ਼ਾਇਦ ਕਿਸੇ ਪਾਠਕ ਨੂੰ ਲੱਗੇ ਵੀ ਉਹਨੂੰ ਆਪ ਨਵੀਂ ਕਵਿਤਾ ਲਿਖਣ ਦੀ ਲੋੜ ਹੈ, ਅਤੇ ਨਵੇਂ ਕਵੀ ਜਿਹੜੇ ਆ ਉਹ ਜੁਗਾਂ ਜੁਗਾਂ ਤੋਂ ਲਗਾਤਾਰ ਪੈਦਾ ਹੁੰਦੇ ਆ ਰਹੇ ਆ, ਅਤੇ ਹਰ ਕਵੀ ਦੀ ਜਿਹੜੀ ਆਪਣੀ ਰੀਡਰਸ਼ਿਪ ਵੀ ਹੁੰਦੀ ਹੈ। ਇਹ ਇੰਨਾ ਕਰ ਚਲੋ ਕੁਛ ਇੱਕ ਚੀਜ਼ਾਂ ਵਾਸਤੇ ਸਾਨੂੰ ਖੁੱਲ ਹੋਣੀ ਚਾਹੀਦੀ ਹੈ, ਪਰ
देखो मैं जदों पीएचडी करता सी ना यूके च ऑक्सफोर्ड च उत्थे मेरी जड़ा सोशल इंटरैक्शन है वो इंग्लिश स्पीकिंग लोगों नाल सी ते मैं इंग्लिश लिटरेरी मीटिंगां जांदा सी ते मैं इंग्लिश च पोएट्री लिखदा सी हुण छपाऊंगा भी पर वो होर कविता ये होर आ दोवां च कोई ना कोई रिश्ता हैगा पर मैनू लग्या मैनू पहला मेरी कविता पंजाबी छपाउणी चाहीदी है सो इहदे चों लैंग्वेज नाल कोई खास नाता बनता जां नहीं बनता ये पाठकां ने फैसला करना है जदों कोई कवि लिखता है कई बार उन्हां दे पिछे स्कूल्स ऑफ लिटरेचर खड़े हुंदे आ बहुत सारे नवें बंदे उन्हां नूं लिखदे आ कवि जिहड़े आ सदियों तक याद रखे जांदे आ साइट हुंदे आ पढ़े जांदे आ कई कवि आ जिहड़े उन्हां नूं लोक उन्हां दे जिउंदे जी भुल जांदे आ ये तो कविता दे अंदरले जोर ने निश्चित करना है वो एक लैंग्वेज नूं हाईलाइट करन दी जां उहदे अंदरले एक्सपीरियंस नूं हाईलाइट करन दी कैपेबिलिटी रखती है कि नहीं रखती अपना काम तो लिखना है जिहड़ियां डिफरेंट ओरिएंटेशनस है जिन्हां दा तुसीं जिक्र कीता उच मेरा विचार यह है भी जिहड़ियां कल्चरल फॉर्मेशनस है वो लॉ नाल नहीं होनियां चाहीदियां फ्रीडम देनी चाहिए लोगों को पर लॉ नाल नहीं कहना चाहिए लॉ बना के भी आ ठीक है तो आ गलत है आ राइट होने चाहिए आ नहीं होने चाहिए कल्चरल ओरिएंटेशन जड़ियाँ वह किसी बहुत सहज स्पोंटेनियस नॉन ओप्रेसिव एजुकेशनल नैटवर्कस है जोड़े उन्होंने राही होनिया चाहिए लिख खिच के नहीं भी आह बाउंड्रीज है ये रहोंगे तो ठीक है नहीं तो खंभे ना बन के पत्थर मारांगे ये गल गलत है हाँ जी नहीं मैं कहना हुंदा मैं कहना हमेशा हुंदा जेडे असी बहुत दुनिया भर के लोग क्लासिक्स पढ़ते हैं सदियों तो पढ़ते आ रहे हैं साड़ी मतलब ग्रीस नाल यूनान नाल कोई खास सांझ नहीं गी पर असी होमवर दे इलियड ते ओडिसी पढ़ते हैं दांते दी डिवाइन कॉमेडी पढ़ते हैं पर पॉलिटिकल करेक्टनेस सरडी वो की है वो बेसिकली कल्चरल नॉर्म्स नू थ्रू लॉ सोसाइटी दे उत्ते वायलेंटली इंपोज करन दी एक कोशिश है नहीं तो जिवें हुण आपां नू घरां दे विच्चों ही एक सिक्ख्या मिलदी है मान लो कि कोई बंदा अंगहीन है ਉਹਦੇ ਵਾਸਤੇ ਹਰ ਬੋਲੀ ਦੇ ਵਿੱਚ ਕੁਛ ਗਲਤ ਸ਼ਬਦ ਵੀ ਹੁੰਦੇ ਆ ਨਾ ਜਿਵੇਂ ਆਪਣੇ ਪੰਜਾਬੀ 'ਚ ਵੀ ਕੁਛ ਇਹੋ ਜਿਹੇ ਸ਼ਬਦ ਹੈਗੇ ਆ ਜਿਹੜੇ ਜੇ ਆਪਾਂ ਅਗਲੇ ਨੂੰ ਕਹੀਏ ਤਾਂ ਅਗਲਾ ਹਰਟ ਹੋਊਗਾ ਹੈ ਨਾ ਉਹ ਆਪਾਂ ਨੂੰ ਘਰਾਂ ਦੇ ਵਿੱਚ ਹੀ ਆਪਾਂ ਜਦੋਂ ਬੱਚੇ ਨੂੰ ਉਹਦੇ ਮਾਂ ਪਿਓ ਹੀ ਇਹ ਦੱਸਦੇ ਆ ਵੀ ਨਹੀਂ ਆਹ ਸ਼ਬਦ ਨਹੀਂ ਵਰਤੀਦਾ ਗਾ ਇਸ ਸੈਂਸ ਦੇ ਵਿੱਚ ਠੀਕ ਹੈ ਨਾ ਵੈਸਟ ਦੇ ਵਿੱਚ ਇਹ ਨਹੀਂ ਗਾ ਇਹਨਾਂ ਨੇ ਹਰ ਚੀਜ਼ ਨੂੰ ਲੋ ਕਾਨੂੰਨ ਬਣਾ ਦੇਣਾ ਵੀ ਜੇ ਆਹ ਹੀ ਕਰੋਗੇ ਤਾਂ ਸਜ਼ਾ ਮਿਲੂ ਠੀਕ ਹੈ ਨਾ ਵੀ ਇਸ ਕਰਕੇ ਨਹੀਂ ਆਪਾਂ ਕਿਸੇ ਦਾ ਦਿਲ ਨਹੀਂ ਦਿਖਾਉਣਾ ਕਿਉਂਕਿ ਦਿਲ ਦਿਖਾਉਣਾ ਮਾੜੀ ਗੱਲ ਹੈ ਇਹਨਾਂ ਨੇ ਇਹ ਬਣਾਤਾ ਵੀ ਇਸ ਕਰਕੇ ਤੁਸੀਂ ਕਿਸੇ ਦਾ ਦਿਲ ਨਹੀਂ ਦਿਖਾਉਣਾ ਕਿਉਂਕਿ ਜੇ ਤੁਸੀਂ ਦਿਲ ਦਿਖਾਓਗੇ ਤੁਹਾਨੂੰ ਉਸ ਗੱਲ ਦੀ ਸਜ਼ਾ ਮਿਲੂਗੀ ਜਿਹੜੀ ਉਹਦੀ ਫਾਊਂਡੇਸ਼ਨ ਹੈ ਗੱਲ ਦੀ ਉਹ ਹੈਗੀ ਰਿਲੀਜੀਅਸ ਜਿਹੜੀ ਸਾਰੀ ਸੈਮਟਿਕ ਟ੍ਰੈਡੀਸ਼ਨ ਹੈ ਉਹ ਓਲਡ ਟੈਸਟਾਮੈਂਟ ਤੋਂ ਚੱਲਦੀ ਹੈ ਅਤੇ ਓਲਡ ਟੈਸਟਾਮੈਂਟ ਦੇ ਵਿੱਚੋਂ ਜਿਹੜੀ ਟ੍ਰੈਡੀਸ਼ਨ ਨਿਕਲਦੀ ਉਹਦੇ ਜਿਹੜੇ ਮੂਸਾ ਦੇ ਕਾਨੂੰਨ ਆ ਮੋਜ਼ਸ ਦੇ ਲਾਅ ਉਹ ਸਾਰੇ ਦਾ ਫੰਡਾਮੈਂਟ ਸਾਰੇ ਗੱਲ ਦੀ ਫਾਊਂਡੇਸ਼ਨ ਹੈ ਉਹ ਅੱਗੇ ਦੀ ਅੱਗੇ ਕਿਸੇ ਨਾਲ ਰੂਪ ਜਿਹੜੀ ਸਾਰੀ ਅਬਰਾਹਮਿਕ ਟ੍ਰੈਡੀਸ਼ਨ ਹੈ ਉਹਨੂੰ ਰਿਫਾਈਨ ਉਹਨੂੰ ਰੀਡਿਫਾਈਨ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ ਸੋ ਜਿਹੜਾ ਇਹ ਵੈਸਟਰਨ ਅਸਟੈਬਲਿਸ਼ਮੈਂਟ ਹੈ ਉਹ ਜਿਹੜੀ ਅਬਰਾਹਮਿਕ ਰਿਲੀਜੀਅਸ ਕਨਵੈਨਸ਼ਨਸ ਹੈ ਉਹਨਾਂ ਦੇ ਵਿੱਚੋਂ ਨਿਕਲਦੀ ਹੈ ਜਿਹੜੀ ਫੋਰਸ ਆਫ ਲਾਅ ਇਹ ਲੈ ਕੇ ਆ ਰਹੇ ਹੈ ਉਹ ਇਹਨਾਂ ਦੇ ਆਪਣੇ ਰਿਲੀਜੀਅਸ ਫੰਡਾਮੈਂਟਲਿਜ਼ਮ ਦੇ ਵਿੱਚ ਗਰਾਊਂਡਡ ਹੈ ਬਣਾ ਕੇ ਉਹਨੂੰ ਪੇਸ਼ ਕਰ ਰਹੇ ਹੈ ਫੋਰਸ ਆਫ ਸੈਕੂਲਰ ਲਾਅ ਸੋ ਇਹ ਗੱਲ ਹੈ ਸਾਡੇ ਕੋਲ
ਕੌਨਸ਼ੀਅਸਨੈਸ ਪਰ ਤੁਸੀਂ ਗੱਲ ਕਰ ਰਹੇ ਹੋ ਕਿ ਸਾਡੀ ਜਿਹੜੀ ਜਨਮਾਂਤਰੂ ਮਾਂ ਭਾਸ਼ਾ ਹੁੰਦੀ ਹੈ ਮਾਂ ਬੋਲੀ ਉਹਦਾ ਉਹਨੂੰ ਇਵੋਕ ਕਰਨ ਦਾ ਪੋਟੈਂਸ਼ੀਅਲ ਹੁੰਦਾ ਹੈ ਮੈਂ ਕਿਉਂਕਿ ਐਡ ਕਰਨਾ ਚਾਹੁੰਦੀ ਸੀ ਕਿ ਇਹਦੇ ਲਈ ਰਿਸਰਚ ਐਵੀਡੈਂਸ ਆ ਗਿਆ ਹੈ ਕਿ ਜਿਹੜੇ ਬੱਚੇ ਇੱਕ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਅਡੋਪਟ ਹੋ ਜਾਂਦੇ ਨੇ ਉਹਨਾਂ ਦੇ ਵਿੱਚ ਆਪਣੀ ਮਾਂ ਬੋਲੀ ਵਾਸਤੇ ਲੈਂਗੁਏਜ ਸਟਰਕਚਰ ਰੇਂਜ ਹੁੰਦੇ ਨੇ ਹਾਂਜੀ ਨਹੀਂ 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 ਬਹੁਤ ਤੁਹਾਡੇ ਜਿਹੜੇ ਕੁਐਸਚਨ ਹੈ ਉਹ ਵੀ ਬਹੁਤ ਚੰਗੇ ਥੋਟ ਪ੍ਰੋਵੋਕਿੰਗ ਕੁਐਸਚਨਸ ਹੈ ਅਤੇ ਤੁਹਾਡਾ ਜਿਹੜਾ ਇਹ ਜਿਹੜੀ ਤੁਹਾਡੀ ਆਪਣੀ ਇੰਟਲੈਕਚੁਅਲ ਇਨਪੁੱਟ ਹੈ ਇਸ ਐਡੀਸ਼ਨ ਦੇ ਰਾਹੀਂ ਉਹਦੇ ਲਈ ਬਹੁਤ ਮਿਹਰਬਾਨੀ ਹਾਂਜੀ ਆਪਾਂ ਕੋਸ਼ਿਸ਼ ਕਰਾਂਗੇ ਨੈਕਸਟ ਮੀਟਿੰਗ ਦੇ ਵਿੱਚ ਇਹ ਇਸ਼ੂ ਹੋਰ ਐਕਸਪਲੋਰ ਕਰਾਂਗੇ ਹਾਂਜੀ ਦਿਓਲ ਸਾਹਿਬ ਕਵਿਤਾ ਦੇ ਰੂਪ ਵਿੱਚ ਪੇਸ਼ ਕੀਤਾ ਜਾਂ ਜੋ ਤੁਸੀਂ ਵਿਆਖਿਆ ਕੀਤੀ ਹੈ ਸਾਰੀ ਮੈਨੂੰ ਇਹ ਲੱਗਦਾ ਵੀ ਉਹ ਤੁਹਾਡਾ ਜਿਹੜਾ ਦ੍ਰਿਸ਼ਟੀਕੋਣ ਹੈ ਉਹ ਸਿੱਖ ਪੁਆਇੰਟ ਆਫ ਵਿਊ ਤੋਂ ਆ ਉਹਦੇ ਲਈ ਤੁਸੀਂ ਪੰਜਾਬੀ ਬੋਲੀ ਵਰਤ ਰਹੇ ਜਾਂ ਮੇਰੀ ਸਮਝ ਪਰ ਜਿਹੜਾ ਤੁਸੀਂ ਕਿਹਾ ਵੀ ਲੈਂਗੁਏਜ ਦੀ ਜਿੱਦਾਂ ਸਾਡੇ ਕੋਲ ਪੰਜਾਬ ਦੇ ਵਿੱਚ ਹੈ ਵੀ ਇੱਕ ਸਿੱਖਾਂ ਨੇ ਪੰਜਾਬੀ ਬੋਲੀ ਨੂੰ ਵਰਤਿਆ ਇੱਕ ਲਿਫਟ ਵਾਲੇ ਵਰਤ ਰਹੇ ਆ ਦਾਵਾ ਉਹ ਕਰ ਰਹੇ ਆ ਦੇਖਣ ਨੂੰ ਉਹ ਵੀ ਲੱਗਦਾ ਵੀ ਅਸੀਂ ਵੀ ਪੰਜਾਬੀ ਬੋਲੀ ਦੇ ਸਮਰਥਕ ਹਾਂ ਤੁਸੀਂ ਵੀ ਪੰਜਾਬੀ ਜਦੋਂ ਕੋਈ ਭਾਈ ਵੀਰ ਸਿੰਘ ਹੋਣਾ ਪਿੱਛੇ ਕੁਛ ਲੈਫਟ ਵਾਲਿਆਂ ਨੇ ਕੀਤੀ ਪਰ ਉਹਦੇ ਵਿੱਚ ਪੰਜਾਬ ਦਾ ਜਾਂ ਸਿੱਖਾਂ ਦਾ ਦ੍ਰਿਸ਼ਟੀਕੋਣ ਉਹ ਪੇਸ਼ ਕਰਦਾ ਜਾਂ ਨਹੀਂ ਪੇਸ਼ ਕਰਦਾ ਦੇਖੋ ਮੈਂ ਵੱਖਰੀ ਗੱਲ ਕਹਿ ਰਿਹਾ ਮੈਂ ਕਹਿੰਦਾ ਵੀ ਜਿਹੜੀ ਲੈਂਗੁਏਜ ਆ ਉਹ ਆਪਣੇ ਆਪ 'ਚ ਸਿੰਗੂਲਰ ਐਂਟੀਟੀ ਨਹੀਂ ਹੁੰਦੀ ਇੱਕ ਲੈਂਗੁਏਜ ਵਿੱਚ ਮਲਟੀਪਲ ਲੈਂਗੁਏਜਸ ਹੁੰਦੀਆਂ ਜਿਹੜੀ ਮੁਸਲਮਾਨ ਪੰਜਾਬੀ ਲਿਖਦੇ ਆ ਉਹ ਹੋਰ ਆ ਹਿੰਦੂ ਪੰਜਾਬੀ ਲਿਖਦੇ ਘੱਟ ਹੈ ਪਰ ਜਿਹੜੀ ਪੰਜਾਬ ਦੇ ਹਿੰਦੂ ਪੰਜਾਬੀ ਬੋਲਦੇ ਆ ਉਹ ਪੰਜਾਬ ਦੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਸਿੱਖਾਂ ਨਾਲੋਂ ਉਹ ਬਿਲਕੁਲ ਵੱਖਰੀ ਹੈ ਜਿਹੜੀ ਖੱਬੇ ਪੱਖੀ ਪੰਜਾਬੀ 'ਚ ਲਿਖਦੇ ਆ ਉਹ ਹੋਰ ਆ ਜਿਹ 'ਚ ਸਿੱਖ ਲਿਖਦੇ ਉਹ ਹੋਰ ਆ ਮੈਂ ਕਹਿੰਦਾ ਲੈਂਗੁਏਜ ਦੇ ਵਿਦ ਇਨ ਮਲਟੀਪਲ ਲੈਂਗੁਏਜਸ ਹੈ ਉਹਨਾਂ ਦੇ ਵਿੱਚੋਂ ਇੱਕ ਸਿੱਖ ਪੰਜਾਬੀ ਹੈ ਜਿਹਦੇ ਮੈਂ ਉਦਾਹਰਨਾਂ ਦੇ ਕੇ ਕਵਿਤਾ ਦੀਆਂ ਅਤੇ ਉਹਨੂੰ ਮੈਂ ਐਲੈਬੋਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਪੁਆਇੰਟ ਮੈਂ ਇਹ ਬਣਾਇਆ ਵੀ ਜਿਹੜੀ ਉਹ ਸਪੈਸੀਫਿਕਲੀ ਸਿੱਖ ਲੈਂਗੁਏਜ ਦੀ ਰਿਵਾਈਵਲ ਦੇ ਨਾਲ ਸਿੱਖ ਪਬਲਿਕ ਸਪੇਸ ਰਿਵਾਈਵ ਹੋਈ ਆ ਟਾਈਮ ਦੇ ਜਿਹੜੇ ਏਲੀਅਨੇਟਿੰਗ ਪ੍ਰੋਸੈਸਿਸ ਸੀਗੇ ਉਹ ਜਿਹੜੇ ਆ ਉਹ ਸਬਵਰਟ ਹੋਏ ਆ ਅਤੇ ਸਾਡੀ ਕਲਚਰਲ ਸਪੇਸ ਜਿਹੜੀ ਆ ਉਹ ਰੀਇਨਵੈਂਟ ਹੋਈ ਆ ਵਾਇਆ ਲੈਂਗੁਏਜ ਇਹ ਮੇਰੀ ਗੱਲ ਸੀ ਹਾਂਜੀ ਜੀ ਮੈਂ ਉਹ ਥੋੜ੍ਹਾ ਗਾਂ ਹੋਰ ਤੋਰਨਾ ਚਾਹੁੰਦਾ ਕਿਉਂਕਿ ਜੋ ਸਾਡੇ ਮੂਹਰੇ ਪ੍ਰੈਕਟਿਸ ਚੱਲ ਰਹੀ ਆ ਮੰਨ ਲਓ ਅਸੀਂ ਇੱਥੇ ਵੀ ਰਹਿੰਦੇ ਹਾਂ ਹੁਣ ਇੱਥੇ ਵੀ ਕੁਛ ਸੰਸਥਾਵਾਂ ਬਣੀਆਂ ਵੀ ਪੰਜਾਬੀ ਲੈਂਗੁਏਜ ਦੇ ਨਾਂ ਦੇ ਉੱਤੇ ਵੀ ਸਾਡੇ ਪਿੰਡ ਵਿੱਚ ਹੋ ਰਿਹਾ ਮੇਰਾ ਕਹਿਣਾ ਮਤਲਬ ਜਿਹੜਾ ਤੁਸੀਂ ਪੱਖ ਰੱਖਣਾ ਪੰਜਾਬ ਦਾ ਜਾਂ ਕਿਉਂਕਿ ਓਬਵੀਅਸਲੀ ਆਪਾਂ ਜਿਸ ਖਿੱਤੇ ਵਿੱਚ ਰਹਿੰਦੇ ਹਾਂ ਉਹ ਭਾਵੇਂ ਸਿੱਖਾਂ ਦਾ ਹੋਵੇ ਖਿੱਤਾ ਜਾਂ ਉਹ ਇੱਥੇ ਨੇਟਵਾਂ ਦਾ ਹੋਵੇ ਜਾਂ ਕਿਸੇ ਦਾ ਵੀ ਹੋਵੇ ਬੋਲੀ ਨੇ ਉਹਨੂੰ ਮੂਹਰੇ ਲੈ ਕੇ ਆਉਣਾ ਪਰ ਜਿਹੜਾ ਸਾਡਾ ਪੱਖ ਰੱਖਿਆ ਜਾ ਰਿਹਾ ਉਸ ਪੰਜਾਬ ਦਾ ਠੀਕ ਹੈ ਸਿੱਖਾਂ ਨੇ ਆਪਾਂ ਕਿਸੇ ਦਾ ਵੀ ਰੱਖ ਰਹੇ ਹਾਂ ਲੈਂਗੁਏਜ ਦੇ ਰਾਹੀਂ ਮਤਲਬ ਉਹ ਜਿਹੜਾ ਲਿਫਟ ਵਾਲੇ ਜਦੋਂ ਅਸੀਂ ਇੱਥੇ ਉਹਨਾਂ ਨੂੰ ਦੇਖਦੇ ਹਾਂ ਜਦੋਂ ਇੱਥੇ ਯੂ ਜੀ ਸੀ ਦੇ ਵਿੱਚ ਚੇਅਰ ਸਟਾਫ ਕੀਤੇ ਜਾਂ ਉੱਥੇ ਦੁਨੀਆਂ ਦੇ ਵਿੱਚ ਜਾਂ ਉਹਨਾਂ ਦੇ ਕਾਲਜਾਂ ਦੇ ਉੱਤੇ ਪੰਜਾਬ ਦੇ ਵਿੱਚ ਜਿਹੜਾ ਹੈ ਉੱਥੇ ਉਹ ਪੰਜਾਬ ਦਾ ਪੱਖ ਤਾਂ ਪੇਸ਼ ਨਹੀਂ ਹੋ ਰਿਹਾ ਨਾ ਉਹ ਕਵਿਤਾ ਦੇ ਵਿੱਚ ਪੇਸ਼ ਹੋ ਰਿਹਾ ਉਹਨਾਂ ਵੱਲੋਂ ਨਾ ਉਹ ਮਤਲਬ ਸਿਧਾਂਤਕ ਪੱਖ ਸਾਡਾ ਪੇਸ਼ ਕੀਤਾ ਰਿਹਾ ਜਿਹੜੀ ਉਹਨਾਂ ਦੀ ਵਿਅਸਤ ਦੀ ਸਮੱਸਿਆ ਆ ਮਤਲਬ ਉਹਨਾਂ ਦੇ ਮੂਹਰੇ ਧਰਮ ਦੀ ਮਤਲਬ ਉਹਨੂੰ ਸਾਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਜਦੋਂ ਵੀ ਜੇ ਹਿੰਦੂਇਜ਼ਮ ਦੇ ਕੋਲ ਉਹਨਾਂ ਕੋਲ ਮਨੁਸਿਮਰਤੀ ਆ ਜਾਂ ਇਸਲਾਮ ਕੋਲ ਸ਼ਰੀਆ ਆ ਜਾਂ ਇਹਨਾਂ ਕੋਲ ਚਰਚ ਦੀਆਂ ਸਮੱਸਿਆਵਾਂ ਜਾਂ ਮੈਜੋਰਟੀ ਲੈਫਟ ਕੋਲ ਚਰਚ ਦੀ ਹੀ ਪ੍ਰੈਕਟਿਸ ਆ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਾਡੇ ਦੇ ਉੱਤੇ ਸਾਡੇ ਸਿਧਾਂਤਾਂ ਤੇ ਥੋਪ ਕੇ ਮੰਨ ਲਓ ਸਾਨੂੰ ਵੀ ਉਸ ਕੈਟਾਗਰੀ ਵਿੱਚ ਧੱਕ ਕੇ ਵੀ ਮੰਨ ਲਓ ਹਾਂਜੀ ਹਾਂਜੀ ਵਿਆਖਿਆ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਨਹੀਂ ਆਪਾਂ ਸ਼ੁਰੂ ਚ ਇੱਕ ਨੈਰੇਟਰ ਉਹ ਫਿਰ ਦਿੰਦੇ ਆ ਆਪਾਂ ਸ਼ੁਰੂ ਚ ਗੱਲ ਕਰ ਲਈ ਸੀ ਇਹ ਗੱਲ ਕਰਕੇ ਆਪਾਂ ਗੱਲ ਗਾਂ ਇਉਂ ਤੋਰੀ ਸੀ ਵੀ ਸਰਫੇਸ ਲੈਵਲ ਦੀ ਰਿਐਲਿਟੀ ਇਹ ਹੈ ਪਰ ਗੱਲ ਇੰਨੀ ਸਿੱਧੀ ਨਹੀਂ ਜਿਹੜੇ ਪ੍ਰੋਸੈਸਿਸ ਹੈ ਉਹ ਸੂਖਮ ਪੱਧਰ 'ਤੇ ਚੱਲ ਰਹੇ ਆ ਖੱਬੇ ਪੱਖੀ ਕਹਿੰਦੇ ਆ ਪੰਜਾਬ ਦੇ ਪਰੰਪਰਕ ਛੰਦਾਂ ਦੇ ਵਿੱਚ ਨਿਹਿਤ ਸੰਗੀਤ ਤੋਂ ਆਪਣੇ ਆਪ ਨੂੰ ਤੋੜੋ ਅਤੇ ਸੰਗੀਤ ਵਿਹੂਣੀ ਕਵਿਤਾ ਲਿਖੋ ਜਿਹੜਾ ਸਿੱਖ ਹੈ ਉਹਨੂੰ ਬੋਲੀ ਦੇ ਅੰਦਰ ਪਿਆ ਸੰਗੀਤ ਵਾਰ ਵਾਰ ਧੂਪ ਆ ਰਿਹਾ ਉਹ ਉਸੇ 'ਚ ਲਿਖ ਰਿਹਾ ਮੈਂ ਤਾਂ ਪੁਆਇੰਟ ਇਹ ਬਣਾ ਰਿਹਾ ਸੀ ਆ ਤਾਂ ਹਿਸਟੋਰੀਕਲ ਗੱਲਾਂ ਹੋ ਗਈਆਂ ਆਪਾਂ ਕਰ ਲਈਆਂ ਅਤੇ ਆਪਾਂ ਸਹਿਮਤ ਵੀ ਹਾਂ ਮੈਂ ਤਾਂ ਗੱਲ ਇਹ ਕਰ ਰਿਹਾ ਸੀ ਵੀ ਜਿਹੜੇ ਆ ਸਰਫੇਸ ਲੈਵਲ ਦੀਆਂ ਗੱਲਾਂ ਇੱਥੋਂ ਤੱਕ ਗੱਲ ਸੀਮਤ ਨਹੀਂ
ਜਿਹੜੇ ਪ੍ਰੋਸੈਸਿਸ ਹੈ ਲਿਟਰੇਰੀ ਫੋਰਮੇਸ਼ਨਸ ਦੇ ਅਤੇ ਉਸ ਤੋਂ ਬਾਅਦ ਕਲਚਰਲ ਫੋਰਮੇਸ਼ਨਸ ਦੇ, ਉਹ ਬਹੁਤ ਸੂਖਮ ਲੈਵਲ 'ਤੇ ਓਪਰੇਟ ਕਰ ਰਹੇ ਸੀ। ਬਈ ਮੈਂ 15-16 ਸਾਲ ਦੀ ਉਮਰ 'ਚ ਲਿਖ ਰਿਹਾ ਅਤੇ 16 ਸਾਲ ਦੀ ਉਮਰ 'ਚ ਮੈਨੂੰ ਕੋਈ ਬਹੁਤ ਜ਼ਿਆਦਾ ਸਮਝ ਤਾਂ ਹੈ ਨਹੀਂ, ਪਰ ਮੇਰੇ ਅੰਦਰ ਕੋਈ ਗੱਲਬਾਤ ਆ ਬਈ ਆਹ ਗੱਲ ਮੈਨੂੰ ਚੰਗੀ ਲੱਗਦੀ ਹੈ, ਮੇਰੇ ਦਿਲ ਨੂੰ ਅਪੀਲ ਕਰਦੀ ਹੈ ਉਹ ਗੱਲ। ਜਿਹੜੀ ਅਪੀਲ ਹੈ ਉਹਨੂੰ ਮੈਂ ਕਹਿ ਰਿਹਾ ਮੇਰੇ ਅਨਕੌਂਸ਼ੀਅਸ ਦਾ, ਮੇਰੇ ਸਬਕੌਂਸ਼ੀਅਸ ਦਾ ਕਨੈਕਸ਼ਨ ਆ ਉਹਦੇ ਨਾਲ, ਜਿਹਨੂੰ ਮੈਂ ਥਿਓਰੈਟੀਕਲੀ ਆਰਟੀਕੁਲੇਟ ਕਰਨ ਦੀ ਸਮਰੱਥਾ 'ਚ ਨਹੀਂ ਸੀ ਉਸ ਵੇਲੇ, ਪਰ ਮੈਂ ਉਹਨੂੰ ਪਰਸੂ ਕਰਨ ਦੀ ਪ੍ਰੇਰਨਾ ਮੇਰੇ ਅੰਦਰ ਸੀ, ਇਹ ਆਪਾਂ ਗੱਲ ਕਰ ਰਹੇ ਸੀ। ਹਾਂਜੀ, ਹਾਂਜੀ, ਅਜੇ ਸਿੰਘ ਬੋਲੀ ਦਾ ਹੀ ਜਮਾ ਫਰਕ ਪੈ ਗਿਆ ਜੇ ਆਪਾਂ ਪੁਰਾਣੇ ਪੰਜਾਬ ਦੀ ਬੋਲੀ ਦੇਖੀਏ ਤੇ ਹੁਣ ਦੀ ਜਨਰੇਸ਼ਨ ਦੀ ਕਾਫੀ ਵਿੱਚ ਫਰਕ ਲੱਗਦਾ ਮੈਨੂੰ ਤੇ ਉਹ ਹੁਣ ਜਿਵੇਂ ਤੁਸੀਂ ਗੱਲ ਕਰੀ ਆ ਬਈ ਲਹਾ ਜਿਹੜੀ ਪੋਇਟਰੀ ਆ ਪੋਇਟਰੀ ਦੇ ਵਿੱਚ ਹੁਣ ਕਈ ਬਾਹਲੀ ਵਾਰ ਸ਼ਬਦ ਜਿਵੇਂ ਨਵੀਂ ਜਨਰੇਸ਼ਨ ਨੂੰ ਜੇ ਉਹ ਉੱਦਾਂ ਦੇ ਨਹੀਂ ਹੈਗੇ ਜਿਹੜੇ ਉਹਨਾਂ ਨੂੰ ਟੁੰਬਦੇ ਨਹੀਂ ਆ ਹੋਰ ਉੱਦਾਂ ਦੀ ਉਹਨਾਂ ਨੂੰ ਹਿੱਟ ਨਹੀਂ ਹੋਵੇ ਕਰਦੇ ਵੀ ਉਹ ਫਿਰ ਜਿਹੜਾ ਅਨਕੋਨਸ਼ੀਅਸ ਦਾ ਜਾਂ ਦੁਆਰੇ ਲੈਂਗੁਏਜ ਦਾ ਰਿਵਾਈਵਲ ਆ ਬਈ ਉਹਦਾ ਫਿਰ ਕਿਵੇਂ ਮਤਲਬ ਉਹ ਕਿਵੇਂ ਹੋਊਗਾ। ਦੇਖੋ ਗੱਲ ਇਹ ਹੈ ਲਿਟਰੇਚਰ ਦੀਆਂ ਗੱਲਾਂ ਕਰਨੀਆਂ, ਇਹਦੇ ਅੰਦਰਲੇ ਸੂਖਮ ਅਨੁਭਵ ਨਾਲ ਜੁੜਨਾ, ਇਹਦੇ ਅੰਦਰਲੇ ਆਤਮਕ ਸਫ਼ਰ ਨਾਲ ਜੁੜਨਾ ਜ਼ਰੂਰੀ ਹੈ, ਚੰਗੀ ਗੱਲ ਹੈ, ਪਰ ਆਪਾਂ ਇਹਨੂੰ ਆਈਦਰ ਔਰ ਨਹੀਂ ਬਣਾਇਆ ਵੀ ਲਿਟਰੇਚਰ ਦੀ ਗੱਲ ਕਰੋ ਅਤੇ ਪੋਲੀਟਿਕਸ ਦੀ ਨਾ ਕਰੋ। ਆਪਾਂ ਕਹਿੰਦੇ ਹਾਂ ਜਿਹੜੀ ਪਬਲਿਕ ਸਪੇਸ ਹੈ, ਦਿਸਦਾ ਸੰਸਾਰ ਹੈ, ਟੈਂਪਰੈਲਿਟੀ ਹੈ ਦਿਸਦੇ ਸੰਸਾਰ ਦੀ, ਉਹਦੇ ਵਿੱਚ ਹੀ ਸਾਰਾ ਕੁਛ ਹੈ। ਜਿਹੜੀ ਸਪੇਸ ਦੀ ਟੈਂਪਰੈਲਿਟੀ ਹੈ, ਸਥੂਲ ਆ ਜਿਹੜਾ ਜਗਤ, ਉਹਦੇ ਵਿੱਚ ਹੀ ਅਕਾਲ ਪੁਰਖ ਹੈ, ਉਹਦੇ 'ਚ ਹੀ ਕਰਤਾ, ਉਹ ਸਾਰਾ ਕੁਛ ਹੀ ਉਹਦੇ ਵਿੱਚ ਹੈ। ਸਥੂਲ ਸ਼ੰਕਰ ਦੇ ਅਦਵੈਤ ਵਾਂਗੂ ਮਾਇਆ ਨਹੀਂ ਗਾ, ਜੀ ਤੋਂ ਡਿਸਗਸਟਡ ਹੋਣ ਦੀ ਲੋੜ ਹੈ, ਜੀ ਤੋਂ ਟਰਾਂਸੈਂਡ ਕਰਨ ਦੀ ਲੋੜ ਹੈ, ਇੱਥੇ ਹੀ ਹੈ ਸਾਰਾ ਕੁਛ। ਸੋ ਜਿਹੜੀ ਪੋਲੀਟਿਕਸ ਹੈ ਉਹ ਕੋਈ ਵਰਜਿਤ ਜਾਂ ਇਨਫੀਰੀਅਰ ਟੋਪਿਕ ਨਹੀਂ, ਜਿਹੜਾ ਪੋਲੀਟੀਕਲ ਹੈ ਉਹਦੇ ਨਾਲ ਇੰਗੇਜ ਕਰਨਾ ਉਹਦੀ ਪੂਰੀ ਸਿਗਨੀਫਿਕੈਂਸ ਹੈ। ਅਤੇ ਸਿੱਖਾਂ ਨੂੰ ਆਪਦੀ ਡਿਸਟਿੰਕਟ ਪੋਲੀਟੀਕਲ ਸਪੇਸ ਇੰਡੀਪੈਂਡੈਂਟ ਸੋਵਰਨ ਸਟੇਟ ਦੇ ਰੂਪ 'ਚ ਚਾਹੀਦੀ ਹੈ। ਸਪੇਸ ਹੋਊਗੀ ਅਤੇ ਜਿਹੜੀ ਲੈਂਗੁਏਜ ਹੈ ਉਹਦੇ ਜਿਹੜੇ ਗੁਆਚ ਰਹੇ ਰੂਪ ਹੈ ਉਹ ਦੁਬਾਰਾ ਫਲਰਿਸ਼ ਹੋਣਗੇ, ਦੁਬਾਰਾ ਸਾਹਮਣੇ ਆਉਣਗੇ। ਲੈਂਗੁਏਜ ਮਰਦੀ ਥੋੜ੍ਹੋ ਆ, ਲੈਂਗੁਏਜ ਤਾਂ ਹੁਣ ਔਨ ਸਲੋਟ ਹੈ ਮੀਡੀਆ ਦਾ, ਲਗਾਤਾਰ ਹਿੰਦੀ ਮੀਡੀਆ ਜਿਹੜਾ ਉਹ ਪੰਜਾਬ 'ਚ ਚੱਲੀ ਜਾਂਦਾ ਦਿਨ ਰਾਤ, ਅਤੇ ਉਹਨੇ ਲੋਕਾਂ ਦੇ ਅੰਦਰੋਂ ਸ਼ਬਦ ਬਦਲਤੇ। ਹੁਣ ਮੈਂ ਕਦੇ ਨਹੀਂ ਸੁਣਿਆ ਕਿਸੇ ਨੂੰ ਕਹਿੰਦਾ ਮੈਂ ਇਹ ਕਰ ਨਹੀਂ ਪਾਊਂਗਾ, ਜਾਂ ਤਾਂ ਲੋਕ ਕਹਿੰਦੇ ਸੀ ਮੈਂ ਇਹ ਕਰ ਨਹੀਂ ਸਕਦਾ, ਜਾਂ ਲੋਕ ਕਹਿੰਦੇ ਸੀ ਮੈਥੋਂ ਨਹੀਂ ਇਹ ਹੋਣਾ ਜਾਂ ਮੇਰੇ ਵੱਸ ਦੀ ਗੱਲ ਨਹੀਂ, ਪਾਇਆ ਮੈਂ ਜਾ ਨਹੀਂ ਪਾਇਆ, ਮੈਂ ਕਰ ਨਹੀਂ ਪਾ, ਇਹ ਤਾਂ ਹੁਣ ਹਰ ਬੰਦਾ ਬੋਲਦਾ। ਅਸੀਂ ਨਸ਼ੇੜੀ ਸ਼ਬਦ ਕਦੇ ਨਹੀਂ ਸੁਣਿਆ, ਪੰਜਾਬੀ ਦਾ ਸ਼ਬਦ ਨਸ਼ਈ ਹੁੰਦਾ ਸੀ। ਜੇ ਪੋਲੀਟੀਕਲ ਸਪੇਸ ਤੁਹਾਡੀ ਆਪਦੀ ਹੈ ਉੱਥੇ ਹੋਰ ਲੈਂਗੁਏਜ ਵਾਲਿਆਂ ਦੇ ਟੀਵੀ ਚੈਨਲ ਕਿਵੇਂ ਚੱਲਣਗੇ, ਹਿੰਦੀ ਦੇ ਨਿਊਜ਼ ਚੈਨਲ ਕਿਵੇਂ ਚੱਲਣਗੇ ਜਿਹੜੇ ਦਿਨ ਰਾਤ ਲੋਕਾਂ ਦੇ ਸਿਰਾਂ 'ਤੇ ਲੈਂਗੁਏਜ ਉਲੱਦ ਉਲੱਦ ਕੇ ਉਹਨਾਂ ਦੇ ਮਤਲਬ ਅੰਦਰਲੇ ਗ੍ਰਾਮਰ ਦੇ ਸਟਰਕਚਰ ਜਿਹੜੇ ਆ ਉਹ ਬਦਲਣਗੇ। ਸੋ ਸਾਰਾ ਕੁਛ ਹੀ ਆ, ਜਿਹੜੀਆਂ ਲਿਟਰੇਚਰ ਦੀਆਂ ਮੀਟਿੰਗਸ ਹੈ ਇਸ ਤਰ੍ਹਾਂ ਦੀਆਂ ਫਿਲੋਸੋਫੀਕਲ ਜਾਂ ਲਿਟਰੇਰੀ ਕਨਵਰਸੇਸ਼ਨਸ ਵਾਸਤੇ, ਉਹ ਜੇ ਫੋਕਸਡ ਰਹਿਣ ਉਹ ਚੰਗੀ ਗੱਲ ਹੈ, ਉਹਦੇ ਨਾਲ ਡਿਸਕਸ਼ਨ ਦੀ ਕੁਆਲਿਟੀ ਵਧੀਆ ਬਣਦੀ ਹੈ। ਪਰ ਪੋਲੀਟਿਕਸ ਜਿਹੜੀ ਹੈ ਉਹ ਵਰਜਿਤ ਏਰੀਆ ਨਹੀਂ ਹੋ ਸਕਦਾ, ਉਹਨੂੰ ਉਹਦੀ ਸਿਗਨੀਫਿਕੈਂਸ ਨੂੰ ਐਗਰੈਸਿਵਲੀ ਅਸਰਟ ਕਰਨ ਦੀ ਲੋੜ ਹੈ। ਪੋਲੀਟੀਕਲ ਦੀ ਗੱਲ ਇੱਕ ਕਵੀ ਆਸਤੇ ਪੋਲੀਟੀਕਲ ਜਿਹੜਾ
ਉਹਦੀ ਗੱਲ ਕਰਨੀ ਕਵੀ ਦਾ ਹੱਕ ਹੈ ਇਹ। ਕਵੀ ਨੂੰ ਇਹ ਨਹੀਂ ਕਿਹਾ ਜਾ ਸਕਦਾ ਜਾ ਕੇ ਆਪਦੇ ਗੀਤ ਗਾ ਪੋਲੀਟਿਕਸ ਦੀ ਗੱਲ ਨਾ ਕਰ, ਪੋਲੀਟਿਕਸ ਦੀ ਗੱਲ ਕਰਨੀ ਮਾੜੀ ਹੈ ਜਾਂ ਕੁਛ ਹੈ, ਇਸ ਤਰ੍ਹਾਂ ਦੀ ਗੱਲ। ਗੁਰਪ੍ਰੀਤ ਸਿੰਘ ਸੋਤਾ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ, ਦੇਖੋ ਲਿਖਤ ਦੇ ਕਈ ਪੱਖ ਆ। ਇੱਕ ਪੱਖ ਇਹ ਹੈ ਕਿ ਔਖਾ ਲਿਖਣਾ ਸੌਖਾ ਅਤੇ ਸਰਲ ਲਿਖਣਾ ਔਖਾ, ਇਹ ਪੱਖ ਜਿਹੜਾ ਸਾਡੇ ਤੋਂ ਜ਼ਿਆਦਾ ਸਾਧਨਾ ਦੀ ਮੰਗ ਕਰਦਾ, ਜਿਹੜੀ ਕਿ ਮੈਂ ਇਹ 'ਚ ਵੀ ਕੋਸ਼ਿਸ਼ ਕੀਤੀ ਹੈ ਇਹਨੂੰ ਵੱਧ ਤੋਂ ਵੱਧ ਸਿੰਪਲ ਲੈਂਗੁਏਜ 'ਚ ਲਿਖਣ ਦੀ। ਮੈਂ ਔਖੇ ਸ਼ਬਦ ਨਹੀਂ ਵਰਤਦਾ, ਮੈਂ ਸ਼ਬਦਾਵਲੀ, ਮੈਂ ਸੈਂਟੈਂਸ ਵੀ ਲੰਮੇ ਨਹੀਂ ਵਰਤਦਾ, ਛੋਟੇ ਸੈਂਟੈਂਸ ਸਿੰਪਲ ਤਰੀਕੇ ਨਾਲ ਹਰ ਗੱਲ ਸਾਦੇ ਨੂੰ ਸਾਦੇ ਤਰੀਕੇ ਨਾਲ ਕਹਿਣ ਦੀ ਕੋਸ਼ਿਸ਼ ਕਰਦਾ, ਇਹ ਕੀ ਪੱਖ ਹੈ। ਦੂਜਾ ਇਹ ਹੈ ਵੀ ਜਿਹੜਾ ਟਾਈਮ ਦਾ ਕੋਨਸੈਪਟ ਹੈ ਫਿਲੋਸਫੀ ਦੇ ਵਿੱਚ, ਉਹ ਤੁਸੀਂ ਕਿਸੇ ਇੱਥੇ ਵੈਸਟਰਨ ਯੂਨੀਵਰਸਿਟੀ ਦੇ ਪ੍ਰੋਫੈਸਰ ਦੀ ਟਾਈਮ 'ਤੇ ਕਿਤਾਬ ਲੈ ਪੜ੍ਹ ਕੇ ਕੋਈ ਕਿਤਾਬ ਚੱਕ ਲਓ, ਉਹਦੇ 'ਚ ਕਿਸੇ ਨਾ ਕਿਸੇ ਰੂਪ 'ਚ ਸ਼ੁਰੂ 'ਚ ਲਿਖਿਆ ਹੀ ਹੁੰਦਾ ਵੀ ਟਾਈਮ ਦੀ ਇੱਕ ਡੈਫੀਨੇਸ਼ਨ ਬਣਾਉਣੀ, ਇੱਕ ਸਮਝ ਬਣਾਉਣੀ ਬਹੁਤ ਔਖੀ ਆ, ਇਹਨੂੰ ਐਕਸਪਲੇਨ ਕਰ ਸਕਣਾ ਵੀ ਬਹੁਤ ਔਖਾ, ਇਹ ਕੰਪਲੈਕਸ ਇਸ਼ੂਜ਼ ਆ, ਇਹਦੀ ਕੰਪਲੈਕਸਿਟੀਜ਼ ਬਹੁਤ ਜ਼ਿਆਦਾ। ਜਦੋਂ ਤੁਸੀਂ ਲੈਂਗੁਏਜ ਦੇ ਅੰਦਰਲੇ ਨੈੱਟਵਰਕ ਓਪਰੇਟ ਕਿਵੇਂ ਕਰਦੇ ਆ, ਉਹਨਾਂ ਦਾ ਟਾਈਮ ਨਾਲ ਅਤੇ ਲਿਟਰੇਚਰ ਨਾਲ ਨਾਤਾ ਕੀ ਹੈ, ਸਾਡੇ ਅੰਦਰਲੇ ਸਫ਼ਰ ਨਾਲ ਕੀ ਨਾਤਾ, ਸਾਡੀ ਬਾਹਰੀ ਜਿਹੜੀ ਪਬਲਿਕ ਸਪੇਸ ਹੈ ਜਿੱਥੇ ਅਸੀਂ ਰਹਿੰਦੇ ਹਾਂ ਸਾਡੇ ਆਲਾ ਦੁਆਲਾ, ਉਹਦੇ ਨਾਲ ਕੀ ਨਾਤਾ। ਜੋ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਸੂਖਮ ਏਰੀਆਜ਼ ਹੈ ਉਹਨਾਂ ਦੀ ਵਿਆਖਿਆ ਕਰਨੀ ਹੈ ਅਤੇ ਉਹ ਜਿਹੜੇ ਸੂਖਮ ਟੋਪਿਕ ਹੈ ਉਹ ਤੁਹਾਡੇ ਵਿੱਚ ਆਉਣੇ ਹੀ ਆਉਣੇ ਆ। ਜਿਵੇਂ ਹੁਣ ਫਿਲੋਸਫੀ ਦੀ ਕਿਤਾਬ ਲਿਖਣ ਦਾ ਮਤਲਬ ਇਹ ਨਹੀਂ ਵੀ ਅਖਬਾਰ ਜਿਹੜੇ ਆ ਉਹ ਯੂਜ਼ਲੈਸ ਹੋ ਗਏ ਅਤੇ ਅਖਬਾਰ ਸਾਰੇ ਬੰਦ ਕਰ ਦਿਓ। ਫਿਲੋਸਫਰ ਵੀ ਅਖਬਾਰ ਪੜ੍ਹਦੇ ਆ, ਅਖਬਾਰਾਂ ਵਿਚਲੇ ਲੇਖ ਵੀ ਪੜ੍ਹਦੇ ਆ। ਸੋ ਅਖਬਾਰੀ ਲੇਖ ਦੀ ਆਪਣੀ ਲੋੜ ਅਤੇ ਅਹਿਮੀਅਤ ਹੈ ਜਿਹੜੀ ਰੱਦ ਨਹੀਂ ਕੀਤੀ ਜਾ ਸਕਦੀ, ਪਰ ਸਾਰਾ ਕੁਛ ਅਖਬਾਰੀ ਲੇਖ ਵਰਗਾ ਨਹੀਂ ਹੋ ਸਕਦਾ। ਜਿਹੜਾ ਪੜ੍ਹਨ ਲਿਖਣ ਦੇ ਮਾਮਲੇ 'ਚ ਜਿਹੜਾ ਪਾਠਕ ਹੈ ਉਹਨੂੰ ਸੰਘਰਸ਼ ਕਰਨ ਦੀ ਲੋੜ ਹੈ। ਜਿਵੇਂ ਹੁਣ ਮੰਨ ਲਓ ਮਾਊਂਟ ਐਵਰੈਸਟ ਹੈ, ਮੈਂ ਉੱਤੇ ਚੜ੍ਹ ਨਹੀਂ ਸਕਦਾ, ਕੁਛ ਬੰਦੇ ਚੜ੍ਹ ਸਕਦੇ ਆ, ਪਰ ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਤਾਂ ਚੜ੍ਹ ਨਹੀਂ ਸਕਦਾ, ਇਹਨੂੰ ਨਿਊਕਲੀਅਰ ਬੰਬ ਲਾ ਕੇ ਉਡਾ ਦਿਓ, ਨੀਵੀਂ ਕਰ ਦਿਓ, ਠੀਕ ਹੈ ਨਾ। ਸੋ ਉਹ ਦੋਨੇ ਪਾਸੇ ਹੀ ਜਿਹੜੀ ਕੋਸ਼ਿਸ਼ ਹੈ। ਹਾਂ ਦੇਖੋ ਜਿਹੜੀ ਬੋਲੀ ਜਦੋਂ ਕੋਈ ਮਰਦੀ ਹੈ ਉਹ ਹੌਲੀ ਹੌਲੀ ਮਰਦੀ ਸਦੀਆਂ 'ਚ, ਅਤੇ ਉਹਦੇ ਮਰਨ ਦੀ ਇੱਕ ਨਿਸ਼ਾਨੀ ਇਹ ਹੁੰਦੀ ਹੈ ਵੀ ਉਹਦੇ 'ਚੋਂ ਸ਼ਬਦ ਕਿਰਨੇ ਸ਼ੁਰੂ ਹੋ ਜਾਂਦੇ ਆ, ਘਟੀ ਜਾਂਦੇ ਆ,
ਜਿਵੇਂ ਦੋ ਤਰ੍ਹਾਂ ਦੀਆਂ ਬੋਲੀਆਂ, ਇੱਕ ਸ਼ਬਦ ਵੱਧਦੇ ਆ, ਇੱਕ 'ਚ ਘੱਟਦੇ ਆ। ਜਿਹੜੇ ਘੱਟਦੇ ਆ ਜਿਹਦੇ 'ਚ ਉਹ ਮਰ ਰਹੀ ਹੈ, ਜਿਹਦੇ 'ਚ ਵੱਧਦੇ ਆ ਉਹ ਹੋਰ ਵਧੀਆ ਬਣ ਰਹੀ ਹੈ। ਜਿਵੇਂ ਜਿਹੜੀ ਆਕਸਫੋਰਡ ਇੰਗਲਿਸ਼ ਡਿਕਸ਼ਨਰੀ ਆ ਉਹ ਹਰ ਸਾਲ ਅਪਡੇਟ ਕਰਦੇ ਆ, ਅਤੇ ਉਹਦੇ 'ਚ ਹਰ ਸਾਲ ਉਹ ਨਵੇਂ ਸ਼ਬਦ ਐਡ ਕਰਦੇ। ਜਿਵੇਂ ਹੁਣ ਸੈਲਫੀ ਸ਼ਬਦ ਆ ਜਿਹੜਾ ਨਵਾਂ ਬਣਿਆ ਇੰਗਲਿਸ਼, 20 ਸਾਲ ਪਹਿਲਾਂ ਹੈ ਨਹੀਂ ਸੀਗਾ। ਸੋ ਇਹੋ ਜਿਹੇ ਉਹ ਸ਼ਬਦ ਐਡ ਕਰ ਲੈਂਦੇ ਆ ਨਵੇਂ। ਜਿਹੜੀ ਪੰਜਾਬੀ ਹੈ ਇਹਦੀ ਰਾਜਨੀਤਿਕ ਸਥਿਤੀ ਕਰਕੇ ਇਹ ਮਰ ਰਹੀ ਹੈ। ਮੈਂ ਨਹੀਂ ਕਹਿੰਦਾ ਵੀ ਮਰ ਜੂਗੀ ਸੱਚੀ, ਪਰ ਮਰ ਜ਼ਰੂਰ, ਘੱਟ ਰਹੀ ਹੈ ਦਿਨੋ ਦਿਨ, ਕਿਉਂਕਿ ਸ਼ਬਦ ਕਿਰੀ ਜਾਂਦੇ ਆ, ਭੁੱਲੀ ਜਾਂਦੇ। ਜਿਹੜੀ ਮਹਿਬੂਬ ਸਾਹਿਬ ਦੀ ਕਵਿਤਾ ਹੈ ਜਾਂ ਕੋਈ ਵੀ ਕਵਿਤਾ ਜਿਹੜੀ, ਉਹ ਅੱਜ ਤੋਂ 100 ਸਾਲ ਪਹਿਲਾਂ ਕਿਸੇ ਪੁਰਾਣੇ ਬਜ਼ੁਰਗ ਨੂੰ ਓਨੀ ਉਪਰੀ ਨਹੀਂ ਲੱਗਦੀ ਜਿੰਨੀ ਸਾਨੂੰ ਲੱਗਦੀ ਹੈ। ਕਿਉਂ? ਕਿਉਂਕਿ ਸਾਡੇ ਚੇਤੇ 'ਚ ਉਹ ਸ਼ਬਦ ਵਿਸਰ ਗਏ। ਹੁਣ ਉਹਦੇ 'ਚ ਕਸੂਰ ਕਿਹਦਾ? ਹੁਣ ਤੇ ਲਿਖਣ ਵਾਲੇ ਦਾ ਨਹੀਂ ਗਾ। ਜੇ ਲਿਖਣ ਵਾਲੇ 'ਤੇ ਆਪਾਂ ਇਹ ਡਿਮਾਂਡ ਲਾ ਦਈਏ ਵੀ ਤੂੰ ਆਹ ਸ਼ਬਦ ਨਾ ਵਰਤ, ਉਹ ਸ਼ਬਦ ਹੀ ਸਦਾ ਵਾਸਤੇ ਵਾਚਣ, ਠੀਕ ਹੈ ਨਾ। ਹੁਣ ਜਿਵੇਂ ਮੰਗੂ ਸ਼ਬਦ ਹੈ ਮਹਿਬੂਬ ਸਾਹਿਬ ਦੀ ਕਵਿਤਾ 'ਚ ਆਉਂਦਾ, ਮੰਗੂ ਸ਼ਬਦ। ਹੁਣ ਮੰਗੂ ਹੁੰਦਾ ਕੀ ਹੈ? ਮੱਝਾਂ ਦਾ ਵੱਧ, ਗਾਵਾਂ ਦਾ ਪੰਗ। ਹੁਣ ਪੁਰਾਣੇ ਬਜ਼ੁਰਗ ਨੂੰ ਤਾਂ ਪਤਾ ਮੰਗੂ ਕੀ ਹੈ, ਸਾਨੂੰ ਨਹੀਂ ਪਤਾ। ਸੋ ਆਪਾਂ ਉਹਨਾਂ ਨੂੰ ਇਹ ਥੋੜ੍ਹੀ ਕਿ ਕਵੀ ਨੂੰ ਕਹਿ ਸਕਦੇ ਹਾਂ ਵੀ ਭਾਈ ਮੈਂ ਤਾਂ ਮੰਗੂ ਕਦੇ ਸੁਣਿਆ ਨਹੀਂ ਅਤੇ ਤੂੰ ਮੰਗੂ ਸ਼ਬਦ ਹੀ ਨਾ ਵਰਤ। ਸਗੋਂ ਆਪਾਂ ਨੂੰ ਕਵੀ ਦਾ ਧੰਨਵਾਦ ਕਰਨਾ ਚਾਹੀਦਾ ਵੀ ਉਹਨੇ ਮੰਗੂ ਸ਼ਬਦ ਸਾਂਭਤਾ। ਹਜ਼ਾਰਾਂ ਨੌਜਵਾਨ ਅੱਜ ਪੜ੍ਹਦੇ ਆ ਕਵਿਤਾ, ਉਹਨਾਂ ਦੇ ਸਾਹਮਣੇ ਮੰਗੂ ਸ਼ਬਦ ਆਉਂਦਾ, ਉਹ ਲੱਭ ਲੈਂਦੇ ਆ, ਗੂਗਲ ਕਰ ਲੈਂਦੇ ਆ, ਆ ਜਾਂਦਾ ਉਹਦੇ 'ਚ, ਠੀਕ ਹੈ ਨਾ। ਉਹ ਸ਼ਬਦ ਦੁਬਾਰਾ ਰਿਵਾਈਵ ਹੋ ਗਿਆ, ਇਹਦਾ ਮਤਲਬ ਇਹ ਹੈ। ਸੋ ਜਿਹੜੀ ਕਵਿਤਾ ਉਹ ਕਾਲ ਦੇ ਅਗੇਂਸਟ, ਜਿਹੜੀ ਬੋਲੀ ਦੀ ਮੌਤ ਹੋ ਰਹੀ ਹੈ ਉਹਦੇ ਅਗੇਂਸਟ ਲੜਾਈ ਹੈ। ਉਹ ਉਹਨਾਂ ਸ਼ਬਦਾਂ ਨੂੰ ਜਿਉਂਦੇ ਰੱਖਣ ਦੀ ਲੜਾਈ ਹੈ ਬਈ ਇਹਨਾਂ ਨੂੰ ਅਸੀਂ ਮਰਨ ਨਹੀਂ ਦੇਣਾ। ਉਹਦੇ 'ਚ ਆਏ ਆ ਵੀ ਜਿਹੜੇ ਸਰੋਤੇ ਆ ਜਿਹੜੇ, ਉਹ ਅੱਜ ਕੱਲ੍ਹ ਹੋ ਗਈ ਵੀ ਜਦੋਂ ਕਿਸੇ ਬੁਲਾਰੇ ਨੂੰ ਸੁਣਨਾ ਉਹ ਪੈਸਿਵ ਐਕਟੀਵਿਟੀ ਬਣ ਗਈ। ਜਿਵੇਂ ਆਪਾਂ ਫਿਲਮ ਮੇਨੇ ਆ, ਆਪਾਂ ਐਂਟਰਟੇਨਮੈਂਟ ਕਰਨ 'ਤੇ ਜ਼ੋਰ ਨਹੀਂ ਲਾਉਣਾ ਪੈਂਦਾ, ਠੀਕ ਹੈ ਨਾ, ਪੈਸਿਵ ਐਕਟੀਵਿਟੀ ਆ। ਪਰ ਪਹਿਲਾਂ ਇਹ ਨਹੀਂ ਸੀ, ਪੁਰਾਤਨ ਵੇਲਿਆਂ ਦੇ ਵਿੱਚ ਜਿਹੜਾ ਆਪਣੇ ਹੁਣ ਜਿਵੇਂ ਮੰਨ ਲਓ ਕੀਰਤਨ ਪਰੰਪਰਾ, ਕੀਰਤਨ ਸਰਵਣ ਕਰਨਾ ਜਿਹੜਾ, ਉਹ ਸਰਵਣ ਕਰਨਾ ਵੀ ਇੱਕ ਐਕਟੀਵਿਟੀ ਹੈ, ਠੀਕ ਹੈ ਨਾ, ਕਿਉਂਕਿ ਉਹਦੇ ਵਾਸਤੇ ਵੀ ਧਿਆਨ ਫੋਕਸ ਕਰਨਾ ਪੈਂਦਾ। ਅਤੇ ਮੇਰੇ ਖਿਆਲ ਦੇ ਵਿੱਚ ਉਹ ਜਿਹੜੀ ਆਪਾਂ ਸੁਣਨਾ ਜਿਹੜਾ ਉਹ ਵੀ ਇੱਕ ਕਿਸਮ ਦੀ ਐਕਟੀਵਿਟੀ ਹੈ, ਉਹਨੂੰ ਥੋੜ੍ਹਾ ਜਿਹਾ ਭੁੱਲ ਗਏ ਹੈ। ਮੈਨੂੰ ਲੱਗਦਾ ਵੀ ਜੇ ਆਪਾਂ ਆਪਦੀਆਂ ਜਿਹੜੀਆਂ ਮੈਂਟਲ ਫੈਕਲਟੀਜ਼ ਨੂੰ ਫੋਕਸ ਕਰਕੇ ਉਹਦੇ 'ਤੇ ਥੋੜ੍ਹੇ ਧਿਆਨ ਦੇਈਏ, ਇਹ ਨਾ ਇੱਕ ਜਿਮ ਵਰਗਾ ਹੀ ਕੰਮ ਹੈ। ਜਿਵੇਂ ਜਿਵੇਂ ਆਪਾਂ ਵੱਧ ਉਹਨੂੰ ਉੱਤੇ ਭਾਰ ਪਾਈ ਜਾਂਦੇ ਹਾਂ ਉਹ ਤਕੜਾ ਹੋਈ ਜਾਂਦਾ ਮਨ ਜਿਹੜਾ ਆਪਣਾ। ਸੋ ਮੈਨੂੰ ਲੱਗਦਾ ਵੀ ਸਗੋਂ ਔਖੀਆਂ ਕਿਤਾਬਾਂ ਜਿਹੜੀਆਂ ਉਹ ਆਪਾਂ ਨੂੰ ਜ਼ਿਆਦਾ ਉਹਨਾਂ 'ਤੇ ਧਿਆਨ ਦੇਣਾ ਚਾਹੀਦਾ, ਉਹਦੇ ਨਾਲ ਮਨ ਆਪਣਾ ਸ਼ਕਤੀਸ਼ਾਲੀ ਬਣ ਜਾਂਦਾ, ਬਾਅਦ 'ਚ ਫਿਰ ਉਹੀ ਕਿਤਾਬ ਸੌਖੀ ਬਣ ਜਾਂਦੀ। ਜਿਵੇਂ ਅੱਜ ਜੇ 20 ਕਿਲੋ ਭਾਰ ਚੱਕਦੇ ਹਾਂ ਮਹੀਨੇ ਨੂੰ, ਉਹੀ 20 ਕਿਲੋ ਭਾਰ ਤੁਹਾਨੂੰ ਜਿਮ 'ਚ ਲੱਗਣਾ ਜੀ, ਇਹ ਤਾਂ ਕੁਛ ਵੀ ਨਹੀਂ। ਜਿਵੇਂ ਇੱਕ ਪੱਖ ਹੋਰ ਹੈ ਇਹਦਾ, ਇੱਕ ਤਾਂ ਹੋ ਗਿਆ ਵੀ ਔਖੀ ਸ਼ਬਦਾਵਲੀ ਜਿਹੜੀ ਉਹਦੇ ਕਰਕੇ ਕਵਿਤਾ ਸਮਝਣੀ ਮੁਸ਼ਕਲ ਹੋ ਜਾਂਦੀ ਹੈ। ਇੱਕ ਸ਼ਬਦਾਵਲੀ ਤੋਂ ਵੱਖਰਾ ਜਿਹੜਾ ਕਵੀ ਹੈ ਉਹ ਗੱਲ ਕਿਸੇ ਤਰੀਕੇ ਨਾਲ ਕਹਿਣੀ ਚਾਹੁੰਦਾ। ਜਿਵੇਂ 47 ਦੇ ਵਿੱਚ ਵੰਡ ਹੋਈ ਅਤੇ ਮਹਿਬੂਬ ਸਾਹਿਬ ਦਾ ਪਿੰਡ ਨਨਕਾਣਾ ਸਾਹਿਬ ਤੋਂ 10 ਕੁ ਮੀਲ 'ਤੇ ਸੀਗਾ ਚੱਕ 233, ਅਤੇ ਉੱਥੋਂ ਕਈ ਪਿੰਡ ਇਕੱਠੇ ਹੋ ਕੇ 72 ਪਿੰਡਾਂ ਦਾ ਕਾਫਲਾ ਉਹ ਤੁਰਿਆ। ਸਫ਼ਰ ਸੀਗਾ ਸਾਰਾ 160 ਕਿਲੋਮੀਟਰ ਦਾ ਅਤੇ ਮਹੀਨੇ ਲੱਗੇ ਉਹਨਾਂ ਨੂੰ 2 ਤੋਂ ਉੱਤੇ। ਹੁਣ 160 ਕਿਲੋਮੀਟਰ 'ਤੇ ਗੱਡਿਆਂ 'ਤੇ ਆਉਣ ਨੂੰ 2 ਮਹੀਨੇ ਕਿਉਂ ਲੱਗਣਗੇ ਜੇ ਆਲੇ ਦੁਆਲੇ ਹਮਲੇ ਹੋ ਰਹੇ ਆ? ਹਮਲੇ ਕੌਣ ਕਰ ਰਹੇ ਆ? ਨੇੜੇ ਤੇੜੇ ਦੇ ਪਿੰਡਾਂ 'ਚ ਵਸਣ ਵਾਲੇ ਲੋਕ। ਹੁਣ ਜਿਹੜਾ ਕਵੀ ਹੈ ਉਹਨੂੰ ਦੁੱਖ ਕਿਹੜੀ ਗੱਲ ਦਾ ਵੀ ਜਿਹੜਾ ਚੰਗਾ ਟਾਈਮ ਬਿਤਾਇਆ ਇਹਨਾਂ ਨਾਲ ਉਹ ਸਵਾਹ ਹੋ ਗਿਆ, ਅਤੇ ਜਿਹੜੀ ਦੋਸਤੀ ਸੀ ਉਹ ਵੀ ਭਸਮ ਹੋਈ ਖੜੀ ਆ ਕਰੂਪ। ਹੁਣ ਇਸ ਐਕਸਪੀਰੀਅੰਸ ਨੂੰ ਬਿਆਨ ਕਰਨ ਲਈ ਉਹਨਾਂ ਨੇ 2 ਲਾਈਨਾਂ ਲਿਖੀਆਂ। ਚੰਨ ਦੇ ਹੇਠ ਵਰੇ ਕੁਰਲਾਵਣ ਡਰਵਰ ਵਾਂਗ ਵਿਰਾਨੇ, ਜਲੀਆਂ ਮੁੱਢੀਆਂ ਵਾਂਗ ਖੜ੍ਹੇ ਨੇ ਮੁੱਢ ਕਦੀਮ ਯਰਾਨੇ। ਜਿਹੜੀ ਸਾਡੀ ਉੱਥੋਂ ਦੇ ਰਹਿਣ ਵਾਲੇ ਲੋਕਾਂ ਨਾਲ ਦੋਸਤੀ ਸੀ ਉਹ ਕਿਸੇ ਦਰਖਤ ਦੀ ਜਲੀ ਮੁੱਢੀ ਵਾਂਗੂ ਖੜ੍ਹੀ ਹੈ, ਹੈਗੀ ਵੀ ਹੈ ਅਤੇ ਕਾਹਦੀ ਹੈਗੀ ਹੈ? ਡਰਵਰ ਹੁੰਦਾ ਡਰਨਾ, ਜਿਹੜਾ ਖੇਤਾਂ 'ਚ ਡੱਗਿਆ ਗੱਡਿਆ ਹੁੰਦਾ। ਚੰਨ ਦੇ ਹੇਠ ਵਰੇ ਕੁਰਲਾਵਣ ਡਰਵਰ ਵਾਂਗ ਵਿਰਾਨੇ, ਇੱਕ ਡਰਨੇ ਵਾਂਗੂ ਜਿਹੜਾ ਬੇਜਾਨ ਹੈ ਜਿਹ 'ਚ ਕੁਛ ਨਹੀਂ ਗਾ, ਉਹ ਵਿਰਾਨਗੀ ਟਾਈਮ 'ਚ ਆ ਗਈ, ਸਾਲਾਂ ਦੇ ਵਿੱਚ ਆ ਗਈ, ਬੀਤਿਆ ਜਿਹੜਾ। ਜਲੀਆਂ ਮੁੱਢੀਆਂ ਵਾਂਗ ਖੜ੍ਹੇ ਨੇ ਮੁੱਢ ਕਦੀਮ ਗਿਰਾਨੇ। ਹੁਣ ਇਹ ਜਿਹੜਾ ਹਿਸਟੋਰੀਕਲ ਕੋਂਟੈਕਸਟ ਅਤੇ ਕਵੀ ਦੀਆਂ ਰਮਜ਼ ਦੇਣ ਦਾ ਸਟਾਈਲ ਹੈ ਜਿਹੜਾ,
ਉਹਨੂੰ ਸਮਝਣ ਲਈ ਕਵਿਤਾ ਦੇ ਨਾਲ ਪਾਠਕ ਦਾ ਇੱਕ ਸਫ਼ਰ ਚਾਹੀਦਾ। ਹਰ ਪਾਠਕ ਨੂੰ ਹਰ ਲਾਈਨ ਹਰ ਵੇਲੇ ਸਮਝ ਨਹੀਂ ਆਉਂਦੀ, ਵਾਰ ਵਾਰ ਪੜ੍ਹਨ ਸਲੋ ਪੜ੍ਹਨ ਹੌਲੀ ਹੌਲੀ ਉਹ ਚੀਜ਼ਾਂ ਆਈ ਜਾਂਦੀਆਂ। ਸੋ ਇਹ ਬੇਸਿਕਲੀ ਇਹ ਸੱਭਿਆਚਾਰ ਹੈ, ਜਿਹੜਾ ਪੜ੍ਹਨ ਲਿਖਣ ਦਾ ਸੱਭਿਆਚਾਰ ਹੈ ਉਹ ਸਾਡੇ ਰੋਜ਼ਮਰਾ ਦੀ ਲਾਈਫ ਦਾ ਹਿੱਸਾ ਚਾਹੀਦਾ। ਜਿਵੇਂ ਹੁਣ ਆਪਣਾ ਸੱਭਿਆਚਾਰ ਸੀ ਵੀ ਗੁਰਦੁਆਰਿਆਂ 'ਚ ਸੂਰਜ ਪ੍ਰਕਾਸ਼ ਦੀ ਕਥਾ ਹੁੰਦੀ ਸੀ, ਹੁਣ ਭਾਈ ਸੰਤੋਖ ਸਿੰਘ ਇੰਨੇ ਜ਼ਿਆਦਾ ਮਹਾਨ ਕਵੀ ਹੋਏ ਆ ਵੀ ਉਹਨਾਂ ਵਰਗੇ ਮਹਾਨ ਕਵੀ ਪੂਰੀ ਹਿਊਮਨ ਹਿਸਟਰੀ 'ਚੋਂ ਸ਼ਾਇਦ ਹੀ ਹੋਰ ਲੱਭਣ। ਉਹਨਾਂ ਦੇ ਮਹਾਂਕਾਵ 'ਚ ਇਤਿਹਾਸਕ ਜਿਹੜੀਆਂ ਗੱਲਾਂ ਕੁਛ ਉਹ ਗਲਤ ਹੋ ਸਕਦੀਆਂ, ਆਪਾਂ ਉਹਨਾਂ ਨੂੰ ਕੋਈ ਸਹੀ ਵੀ ਨਹੀਂ ਪਾਉਂਦੇ, ਪਰ ਕਵਿਤਾ ਦਾ ਲੈਵਲ ਹੈ ਉਹਦੇ ਬਾਰੇ ਤਾਂ ਕੋਈ ਦੋਹਰਾਵਾਂ ਹੀ ਨਹੀਂ। ਅਤੇ ਸਿੱਖ ਗੁਰਦੁਆਰਿਆਂ 'ਚ ਜਿਹੜੇ ਮਤਲਬ ਟ੍ਰੇਨਡ ਗਿਆਨੀ ਹੁੰਦੇ ਸੀ, ਭਾਸ਼ਾ ਵੀ ਜਾਣਦੇ ਸੀ, ਅੰਦਰਲੀਆਂ ਰਮਜ਼ਾਂ ਸਮਝਦੇ ਸੀ, ਇੱਕ ਬੰਦਾ ਸੂਰਜ ਪ੍ਰਕਾਸ਼ ਦੀ ਇੱਕ ਤੁੱਕ ਪੜ੍ਹ ਰਿਹਾ ਅਤੇ ਗਿਆਨੀ ਜਿਹੜੇ ਆ ਉਹ ਉਹਨੂੰ ਉਹਦੀ ਲਗਾਤਾਰ ਵਿਆਖਿਆ ਕਰ ਰਹੇ ਆ, ਅਤੇ ਉੱਚ ਕੋਟੀ ਦੇ ਸਾਹਿਤ ਨਾਲ ਗੁਰਦੁਆਰੇ 'ਚ ਬਹਿ ਕੇ ਜਿਹੜੀਆਂ ਸੰਗਤਾਂ ਉਹਨਾਂ ਦਾ ਹੋ ਰਿਹਾ। ਜਦੋਂ ਟਾਈਮ ਬਦਲ ਗਿਆ ਉਦੋਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਾਹਿਤਕ ਮਹਿਫਲਾਂ ਉਹ ਬਾਹਰ ਪਬਲਿਕ ਸਪੇਸ 'ਚ ਵੀ ਚਾਹੀਦੀਆਂ। ਹੁਣ ਆਪਣੇ ਤਾਂ ਇਹ ਹੋ ਗਿਆ ਵੀ ਜਦੋਂ ਗੁਰਦੁਆਰੇ ਜਾਂਦੇ ਹਾਂ ਤਾਂ ਸਾਡਾ ਗੁਰਬਾਣੀ ਨਾਲ ਵਾਹ ਹੈ, ਕਥਾ ਸੁਣ ਸਕਦੇ ਹਾਂ, ਕੋਈ ਚੰਗੀ ਚੀਜ਼ ਸੁਣਦੇ ਹਾਂ। ਜੇ ਬਾਹਰ ਜਾਂਦੇ ਹਾਂ ਤਾਂ ਐਬਸਰਡ ਮਿਊਜ਼ਿਕ ਅਤੇ ਐਬਸਰਡ ਪੋਇਟਰੀ ਉਹਦੇ 'ਚ ਗਾਈ ਜਾਂਦੀ ਹੈ, ਗੀਤਾਂ ਦੇ ਬੋਲ ਵੀ ਭੈੜੇ ਆ, ਉਹਨਾਂ ਨੂੰ ਗਾਉਣ ਦਾ ਤਰੀਕਾ ਵੀ ਬੇਸੁਰਾ। ਇੱਕ ਗੱਲ ਮੈਂ ਐਡ ਕਰਨੀ ਚਾਹੁੰਦਾ, ਤੁਸੀਂ ਕਿਸੇ 20 ਸਾਲ ਦੇ ਮੁੰਡੇ ਕੁੜੀ ਨੂੰ ਸਿੱਧੂ ਮੂਸੇ ਵਾਲੇ ਦੇ ਗੀਤਾਂ ਦੇ ਵਿੱਚੋਂ ਸ਼ਬਦ ਕੱਢ ਕੇ ਜਿਹੜਾ ਥੋੜ੍ਹਾ ਜਿਹਾ ਅਨਯੂਜ ਹੋਊਗਾ ਮਤਲਬ ਪੁੱਛ ਲਿਓ, ਇਲਮ ਦਾ ਮਤਲਬ ਪੁੱਛ ਲਿਓ, ਪਤਾ ਨਹੀਂ ਕੀ ਹੈ ਵੀ 20 ਸਾਲ ਦੇ ਪੰਜਾਬੀ ਮੁੰਡੇ ਕੁੜੀ ਨੂੰ ਸਿੱਧੂ ਮੂਸੇ ਵਾਲੇ ਦੇ ਗੀਤ ਨਹੀਂ ਸਮਝ ਆ ਰਹੇ, ਉਹਦੇ 'ਚ ਇਹੋ ਜਿਹੇ ਸ਼ੇਠ ਸ਼ਬਦ ਵਰਤੇ ਨੇ ਹੈ, ਅਤੇ ਫਿਰ ਕਵੀ ਅਤੇ ਕਵਿਤਾ ਤਾਂ ਗੱਲ ਹੀ ਵੱਡੀ ਹੈ। ਸੋ ਗੱਲ ਕੀ ਹੈ ਵੀ ਉਜਾੜਾ ਹੋ ਹੀ ਜਾਵਾ ਗਿਆ, ਸ਼ਬਦ ਕਹਿ ਰਹੀ ਹੈ ਇੰਨੇ ਕੇ। ਹਾਂਜੀ ਹਾਂਜੀ ਵਤਨਦੀਪ ਸਿੰਘ, ਠੀਕ ਹੈ। ਜਦੋਂ ਮੈਂ ਇਹਦਾ ਮੈਨੂਸਕ੍ਰਿਪਟ ਤਿਆਰ ਕਰ ਰਿਹਾ ਸੀ ਨਾ, ਪਹਿਲੀ ਪਲਾਨ ਇਹ ਸੀ ਵੀ ਜਿਹੜੀ ਗਲੋਸਰੀ ਹੈ ਉਹ ਇੰਗਲਿਸ਼ ਅਤੇ ਪੰਜਾਬੀ ਦੋਵਾਂ ਲੈਂਗੁਏਜਸ ਵਿੱਚ ਦੇ ਦਿਆਂ। ਹੁਣ ਇੱਥੇ ਜਿਹੜੀ ਲਾਈਫ ਆ ਆਪਣੀ ਉਹ ਇੰਨੀ ਡਿਮਾਂਡਿੰਗ ਅਤੇ ਕੰਜ਼ਿਊਮਿੰਗ ਆ ਵੀ ਕੰਮ ਧੰਦੇ 'ਚੋਂ ਬੰਦੇ ਨੂੰ ਟਾਈਮ ਮਸਾ ਨਿਕਲਦਾ। ਸੋ ਫਿਰ ਮੈਂ ਸੋਚਿਆ ਵੀ ਪਹਿਲਾ ਐਡੀਸ਼ਨ ਜਿਹੜਾ ਕੱਢ ਦਈਏ, ਪਰ ਮੈਂ ਸੋਚ ਰਿਹਾ ਵੀ ਜਿਹੜੇ ਔਖੇ ਸ਼ਬਦਾਂ ਦੇ ਅਰਥ ਆ ਉਹ ਪੰਜਾਬੀ ਅਤੇ ਇੰਗਲਿਸ਼ ਦੋਵਾਂ ਲੈਂਗੁਏਜ 'ਚ ਮਗਰਲੇ ਪਾਸੇ ਆ ਜਾਣ, ਅਤੇ ਇਹ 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 ਹਾਂ ਆਪਾਂ ਅਗਲੇ ਐਡੀਸ਼ਨ 'ਚ ਕਰ ਦਿਆਂਗੇ ਗਾਂ ਨੂੰ ਵੀਰ। ਹਾਂ ਹਾਂਜੀ ਹਾਂਜੀ, ਮੇਰਾ ਸਵਾਲ ਇਹ ਹੈ ਕਿ ਤੁਸੀਂ ਕਵਿਤਾ ਦੇ ਵਿੱਚ ਹੀ ਬੋਲਿਆ ਕਿ ਆਪਣੇ ਭਵਿੱਖ ਦੀਆਂ ਜਿਹੜੀਆਂ ਵਾਟਾਂ ਉਹ ਆਪਾਂ ਨੂੰ ਆਪਣੇ ਕੱਲ੍ਹ 'ਚੋਂ ਮਿਲਣਗੀਆਂ। ਹਾਂਜੀ ਹਾਂਜੀ, ਲੈਫਟ ਵੀ ਇਹ ਬਹੁਤ ਸਵਾਲ ਕਰਦੀ ਰਹਿੰਦੀ ਹੈ ਕਿ ਜਦੋਂ ਤੁਸੀਂ ਭਵਿੱਖ ਸਿੱਖ ਕੌਮ ਦੇ ਭਵਿੱਖ ਜਾਂ ਪੰਜਾਬ ਦੇ ਭਵਿੱਖ ਬਾਰੇ ਗੱਲ ਕਰਦੇ ਹੋ ਤੁਸੀਂ ਹਮੇਸ਼ਾ ਅਤੀਤ ਹੀ ਚੱਕ ਲਿਆਉਂਦੇ ਹੋ ਕਿ ਸਾਡਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸੀ, ਕਿਉਂਕਿ ਹੁਣ ਉਹ ਕਹਿੰਦੇ ਨੇ ਕਿ ਵੀ ਜ਼ਮਾਨਾ ਬਦਲ ਗਿਆ। ਤੋ ਸਾਡੇ ਵੀ ਨੌਜਵਾਨ ਪੀੜ੍ਹੀ ਦੇ ਦਿਮਾਗ ਵਿੱਚ ਵੀ ਇੱਦਾਂ ਹੁੰਦਾ ਕਿ ਵੀ ਹੁਣ ਦੇ ਕੰਟੈਕਸਟ ਦੇ ਵਿੱਚ
ਜਿੱਥੇ ਕਿ ਮਰਦ ਔਰਤ ਵਿੱਚ ਝਗੜੇ ਸ਼ੁਰੂ ਹੋ ਰਹੇ ਨੇ, ਰਾਈਟ, ਫੈਮਿਨਿਜ਼ਮ ਆ ਰਿਹਾ ਹੈ, ਟਰਾਂਸ ਆਪਣਾ ਕਮਿਊਨਿਟੀ ਆ ਰਹੀ ਆ, ਰਾਈਟ, ਕਾਲੇ ਗੋਰਿਆਂ ਵਿੱਚ ਝਗੜੇ ਚੱਲ ਰਹੇ ਨੇ, ਦੁਨੀਆਂ ਵਿੱਚ ਇੰਨੀ ਟੈਕਨੋਲੋਜੀ ਦਾ ਯੁੱਗ ਆ ਗਿਆ ਹੈਗਾ, ਉੱਥੇ ਹਲੇਮੀ ਰਾਜ ਆਉਣਾ ਜਾਂ ਬੇਗਮਪੁਰ ਦੀ ਸਥਾਪਨੀ ਕੀ ਪੋਸੀਬਲ ਹੈ? ਜੇ ਹੈ ਵੀ ਤਾਂ ਉਹਦਾ ਆਪਾਂ ਆਪਦੇ ਪਾਸਟ ਵਿੱਚੋਂ ਕਿੱਦਾਂ ਸੇਧ ਲੈ ਸਕਦੇ ਹਾਂ, ਕਿਉਂਕਿ ਇੰਨੇ ਆਪਣੇ ਕੈਪੀਟਲਿਜ਼ਮ ਦੇ ਵਿੱਚ ਕੀ ਉਹ ਆਪਾਂ ਨੂੰ ਬਰਦਾਸ਼ਤ ਕਰਨਗੇ? ਆਪਾਂ ਨੂੰ ਉਹ ਆਪਣੀ ਪੋਲੀਟੀਕਲ ਸਪੇਸ ਦੇਣਗੇ ਵੀ? ਜੇ ਲਵਾਂਗੇ ਤਾਂ ਕਿੱਦਾਂ ਲਵਾਂਗੇ? ਦੇਖੋ, ਜਿਹੜਾ ਤਾਂ ਆਪਣਾ, ਮੈਂ ਥੋੜ੍ਹਾ ਜਿਹਾ ਮੈਨੂੰ ਵਿਸਰ ਗਿਆ ਤੁਹਾਡਾ ਸਵਾਲ, ਤੁਸੀਂ ਕਿੱਥੋਂ ਸ਼ੁਰੂ ਕੀਤੀ ਸੀ ਗੱਲ? ਓਕੇ ਓਕੇ, ਸਮਝ ਗਿਆ। ਦੇਖੋ, ਮਾਰਕਸਿਸਟ ਕਹਿ ਰਹੇ ਆ ਖਾਲਿਸਤਾਨ ਦੀ ਰੂਪ ਰੇਖਾ ਕੀ ਹੋਊਗੀ, ਇਹਦਾ ਇਕਨੋਮਿਕ ਢਾਂਚਾ ਕੀ ਹੋਊਗਾ, ਸਾਨੂੰ ਦੱਸੋ, ਤੁਹਾਡੇ ਕੋਲ ਕੋਈ ਪ੍ਰੋਗਰਾਮ ਹੈਗਾ? ਅਸੀਂ ਬਣਾ ਸਕਦੇ ਹਾਂ, ਪਰ ਜੇ ਅਸੀਂ ਬਣਾਵਾਂਗੇ, ਅਸੀਂ ਉਹਦੇ ਮੂਹਰੇ ਇਹ ਲਿਖਾਂਗੇ ਵੀ ਇਹ ਆਰਜ਼ੀ ਹੈ, ਫਾਈਨਲ ਨਹੀਂ। ਕਿਉਂਕਿ ਮਾਰਕਸਿਸਟਾਂ ਦੀ ਕਮਿਟਮੈਂਟ ਹੈਗੀ ਹੈ ਰੈਵੋਲਿਊਸ਼ਨ ਤੋਂ ਬਾਅਦ ਸਪੈਸੀਫਿਕ ਕਾਇੰਡ ਦੀ ਜਿਹੜੀ ਪੋਲੀਟੀਕਲ ਇਕੋਨਮੀ ਹੈ ਉਹਦੇ ਨਾਲ। ਸਾਡੀ ਕਿਸੇ ਪੋਲੀਟੀਕਲ ਇਕੋਨਮੀ ਨਾਲ ਕਮਿਟਮੈਂਟ ਨਹੀਂ ਗੀ, ਸਾਡੀ ਤਾਂ ਨਿਆਂਕਾਰੀ ਢਾਂਚਾ ਜਿਹੜਾ ਉਹ ਸਥਾਪਿਤ ਕਰਨ ਦਾ ਕਮਿਟਮੈਂਟ ਹੈ। ਨਿਆਂਕਾਰੀ ਢਾਂਚਾ ਸਥਾਪਿਤ ਕਰਨ ਲਈ ਇਹ ਰਿਕੁਆਇਰਮੈਂਟ ਹੈ ਕਿ ਪੋਲੀਟੀਕਲ ਇਕੋਨਮੀ ਨੂੰ ਕੰਟੀਨਿਊਸਲੀ ਓਵਰਹੌਲ ਕੀਤਾ ਜਾਵੇ। ਤੁਸੀਂ ਲਾਅ ਬਣਾ ਤੇ, ਟੈਕਸੇਸ਼ਨ ਦੇ ਪੈਟਰਨ ਬਣਾ ਤੇ, ਜ਼ਿਆਦਾ ਇਨਕਮ 'ਤੇ ਜ਼ਿਆਦਾ ਟੈਕਸ ਲੱਗਣਗੇ, ਘੱਟ 'ਤੇ ਘੱਟ ਲੱਗਣਗੇ, ਪਬਲਿਕ ਅਤੇ ਪ੍ਰਾਈਵੇਟ ਦਾ ਕੋਈ ਕੰਬੀਨੇਸ਼ਨ ਬਣਾ ਲਿਆ ਵੀ ਪਬਲਿਕ ਚਾਹੀਦਾ ਤਾਂ ਕਿ ਪ੍ਰਾਈਵੇਟ ਕੈਪੀਟਲਿਜ਼ਮ ਲੋਕਾਂ ਨੂੰ ਐਕਸਪਲੋਇਟ ਨਾ ਕਰੇ, ਪ੍ਰਾਈਵੇਟ ਚਾਹੀਦਾ ਤਾਂ ਕਿ ਕੰਪੀਟੀਸ਼ਨ ਹੋਵੇ, ਗਰੋਥ ਹੋਵੇ, ਮੁਲਕ ਦੀ ਇਕੋਨਮੀ ਜਿਹੜੀ ਉਹ ਸਰਵਾਈਵ ਕਰੇ, ਕ੍ਰੈਸ਼ ਨਾ ਕਰੇ। ਤੁਸੀਂ ਬੈਲੈਂਸ ਬਣਾ ਲਿਆ, ਉਹਦੇ 'ਚ ਲੋਕ ਲੂਪ ਹੋਰ ਲੱਭ ਲੈਣਗੇ, ਉਹਨੂੰ ਐਕਸਪਲੋਇਟ ਕਰਨਗੇ, ਫਿਰ ਤੁਸੀਂ ਉਹਨੂੰ ਫਿਰ ਰੀਡਿਫਾਈਨ ਕਰੋਗੇ। ਕੰਟੀਨਿਊਸਲੀ ਤੁਹਾਨੂੰ ਨਦੀਨ ਨਾਸ਼ਕ ਵਾਲਾ ਕੰਮ ਕਰਨਾ ਪੈਣਾ। ਸੋ ਪਾਸ ਦੇ ਵਿੱਚੋਂ ਸਾਨੂੰ ਇਹ ਮਿਲਦਾ ਕਿ ਕੋਈ ਵੀ ਪੋਲੀਟੀਕਲ ਇਕੋਨਮੀ ਦਾ ਵੈਲ ਡਿਫਾਈਨਡ ਮਾਡਲ ਨਾ ਹੋਣ ਦੇ ਬਾਵਜੂਦ 1716 'ਚ ਬਾਬਾ ਬੰਦਾ 1710 'ਚ ਬਾਬਾ ਬੰਦਾ ਸਿੰਘ ਬਹਾਦਰ ਨੇ ਜਾਗੀਰਦਾਰਾਂ ਤੋਂ ਜ਼ਮੀਨਾਂ ਖੋਹ ਕੇ ਮੁਜ਼ਾਰਿਆਂ 'ਚ ਵੰਡਤੀਆਂ। ਬੀਤੇ ਦੇ ਵਿੱਚ ਜਿਹੜਾ ਇਹ ਨਿਆਂਕਾਰੀ ਮਾਇੰਡ ਵਾਲਾ, ਨਿਆਂਕਾਰੀ ਐਟੀਚਿਊਡ ਵਾਲਾ ਹਿਊਮਨ ਬੀਂਗ ਹੈ, ਸਬਜੈਕਟਿਵਿਟੀ ਹੈ, ਉਹ ਪਈ ਹੈ। ਜੇ ਉਹ ਸੱਚੀ ਸੁੱਚੀ ਸਬਜੈਕਟਿਵਿਟੀ ਹੈ ਜਿਹਦੇ 'ਚ ਬੰਦਾ ਇਹ ਕਹਿੰਦਾ ਵੀ ਮੈਂ ਗੁਰੂ ਮਹਾਰਾਜ ਅੱਗੇ ਜਵਾਬ ਦੇ ਹਾਂ, ਅਤੇ ਉਹ ਹਰ ਜਗ੍ਹਾ ਹਾਜ਼ਰ ਨਾਜ਼ਰ ਹੈ, ਅਤੇ ਆਪਦੇ ਧਰਮ 'ਚ ਸੱਚਾ ਹੋਣ ਲਈ ਮੈਨੂੰ ਧਰਤੀ 'ਤੇ ਇੱਕ ਨਿਆਂਕਾਰੀ ਢਾਂਚਾ ਸਥਾਪਿਤ ਕਰਨ ਦੀ ਲੋੜ ਹੈ, ਬੰਦੇ ਦੀ ਅੰਦਰਲੀ ਪਰਸਨਲ ਲੋੜ ਹੈ, ਉਹਦੇ ਆਤਮਕ ਸਫ਼ਰ ਦਾ ਹਿੱਸਾ ਹੈ। ਜੇ ਇਹ ਨਹੀਂ ਹੋਊਗਾ, ਫਿਰ ਜਦੋਂ ਰਸ਼ੀਆ ਸੋਵੀਅਤ ਯੂਨੀਅਨ ਕਲੈਪਸ ਹੋਇਆ, ਉਦੋਂ ਕਮਿਊਨਿਸਟ ਸਕਾਲਰ ਕਹਿ ਰਹੇ ਸੀ ਥਾਂ ਥਾਂ 'ਤੇ ਵੀ ਅਸੀਂ ਪੋਲੀਟੀਕਲ ਢਾਂਚਾ ਪੈਦਾ ਕਰ ਲਿਆ, ਪਰ ਅਸੀਂ ਬੰਦਾ ਨਹੀਂ ਪੈਦਾ ਕਰ ਸਕੇ ਜਿਹੜਾ ਰੈਵੋਲਿਊਸ਼ਨ ਦੇ ਹਾਣ ਦਾ ਹੋਵੇ। ਹੁਣ ਬੰਦਾ ਕਾਨੂੰਨ ਨਾਲ ਪੈਦਾ ਨਹੀਂ ਕੀਤਾ ਜਾ ਸਕਦਾ, ਬੰਦਾ ਅੰਦਰਲੀ ਸਪਿਰਚੁਅਲ ਟਰਾਂਸਫਾਰਮੇਸ਼ਨ ਦੇ ਨਾਲ ਹੀ ਪੈਦਾ ਹੋਊਗਾ, ਉਹ ਸਾਡੇ ਕੱਲ੍ਹ 'ਚ ਪਈ ਹੈ। ਇਸ ਲਈ ਕੱਲ੍ਹ ਦੇ ਵਿੱਚੋਂ ਭਵਿੱਖ ਦੇ ਜਿਹੜੇ ਰਾਹ ਹੈ ਉਹ ਸਾਹਮਣੇ ਆਉਣਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਦੇਖੋ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਜਿਹੜੀ ਓਫੀਸ਼ੀਅਲ ਲੈਂਗੁਏਜ ਆ ਉਹ ਫਾਰਸੀ ਸੀ। ਫਾਰਸੀ ਜਿਹੜੀ ਹੈ ਉਸ ਵੇਲੇ ਸਿਰਫ ਮੁਗਲਾਂ ਦੀ ਜਾਂ ਇਰਾਨ ਦੀ ਜਾਂ ਅਫਗਾਨਿਸਤਾਨ ਦੀ ਲੈਂਗੁਏਜ ਨਹੀਂ ਸੀ। ਅੰਗਰੇਜ਼ ਅਤੇ ਸਾਰਾ ਯੂਰਪ ਆ ਜਿਹੜਾ ਉਹ ਫਾਰਸੀ ਜਾਣਦੇ ਸੀ। ਜਿਹੜੇ ਬ੍ਰਿਟਿਸ਼ ਟਰੈਵਲ ਅਕਾਊਂਟਸ ਹੈ, ਜਿਹੜੇ ਉਹ ਟਰੈਵਲਰਸ ਆਏ ਆ, ਉਹਨਾਂ ਨੇ ਜਿਹੜੇ ਫਾਰਸੀ ਲੈਂਗੁਏਜ ਦੇ ਇੰਟਰਪ੍ਰੇਟਰਸ ਹੈ ਉਹਨਾਂ ਰਾਹੀਂ ਸਿੱਖਾਂ ਨਾਲ ਗੱਲ ਕੀਤੀ ਹੈ। ਪੰਜਾਬ 'ਚ ਫਾਰਸੀ ਬੋਲਣ ਵਾਲੇ ਪੰਜਾਬੀ ਵੀ ਜਾਣਦੇ ਸੀ ਅਤੇ ਅੰਗਰੇਜ਼ ਫਾਰਸੀ ਸਮਝਦੇ ਸੀ। ਸੋ ਅੰਗਰੇਜ਼ਾਂ ਦੀ ਗੱਲ ਸੁਣ ਕੇ ਉਹ
ਉਹਨੂੰ ਪੰਜਾਬੀ ਟਰਾਂਸਲੇਟ ਕਰਦੇ ਸੀ ਅਤੇ ਸਿੱਖਾਂ ਦੀ ਪੰਜਾਬੀ 'ਚ ਗੱਲ ਸੁਣ ਕੇ ਉਹ ਅੰਗਰੇਜ਼ ਵਾਸਤੇ ਉਹਨੂੰ ਫਾਰਸੀ 'ਚ ਟਰਾਂਸਲੇਟ ਕਰਦੇ ਸੀ। ਇਹ ਇਸ ਤਰ੍ਹਾਂ ਮਤਲਬ। ਪਰ ਜਿਹੜੇ ਪੋਏਟ ਸੀ ਜਿਵੇਂ ਹਾਸ਼ਮ ਸ਼ਾਹ, ਪੰਜਾਬੀ ਦੇ ਬਹੁਤ ਵੱਡੇ ਪੋਏਟ ਆ, ਉਹਨਾਂ ਨੂੰ ਸਿੱਖ ਰਾਜ ਨੇ ਬਹੁਤ ਵੱਡੀਆਂ ਸਹੂਲਤਾਂ ਦਿੱਤੀਆਂ ਅਤੇ ਪੋਇਟਰੀ ਫਲਰਿਸ਼ ਹੋਈ। ਪੰਜਾਬ ਦੇ ਵਿੱਚ ਪੁਰਾਣੇ ਲਿਟਰੇਰੀ ਅਤੇ ਇੰਟਲੈਕਚੁਅਲ ਸੈਂਟਰ ਸੀ, ਕੁਛ ਸ਼ਹਿਰ, ਸ਼ਹਿਰਾਂ ਦੇ ਕਲਚਰ ਸੀ। ਉਹਨਾਂ 'ਚੋਂ ਇੱਕ ਸ਼ਹਿਰ ਸੀ ਸਿਆਲਕੋਟ। ਜੀ ਡਬਲਿਊ ਲਾਈਟਨਰ ਨੇ ਹਿਸਟਰੀ ਆਫ ਇੰਡੀਜਨਸ ਐਜੂਕੇਸ਼ਨ ਪੰਜਾਬ ਦੇ ਵਿੱਚ ਲਿਖਿਆ ਵੀ ਜਿਹੜੇ ਸਿਆਲਕੋਟ ਸ਼ਹਿਰ ਦੇ ਵਿੱਚ ਟੀਚਰ ਕੰਮ ਕਰਦੇ ਸੀ ਉਹਨਾਂ ਦੀ ਤਨਖਾਹ ਸਿੱਖ ਰਾਜ ਦੇ ਵਿੱਚ ਬਾਕੀ ਸ਼ਹਿਰਾਂ ਨਾਲੋਂ ਜ਼ਿਆਦਾ ਹੁੰਦੀ ਸੀ, ਕਿਉਂਕਿ ਸਿਆਲਕੋਟ ਪੁਰਾਣਾ ਲਿਟਰੇਰੀ ਅਤੇ ਇੰਟਲੈਕਚੁਅਲ ਸੈਂਟਰ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਹੈ ਉਹਨੂੰ, ਉਹਦੀ ਜਿਹੜੀ ਇੰਟਲੈਕਚੁਅਲ ਗਲੋਰੀ ਹੈ ਉਹਨੂੰ ਉਹ ਬਰਕਰਾਰ ਰੱਖਣਾ ਚਾਹੁੰਦੇ ਸੀ। ਸੋ ਪੰਜਾਬ ਦੇ ਵਿੱਚ ਜਿਹੜੀ ਐਜੂਕੇਸ਼ਨ ਆ ਉਹ ਬਹੁਤ ਜ਼ਿਆਦਾ ਐਡਵਾਂਸ ਸੀ। ਕਾਇਦਾ ਸੀ ਜਿਹੜਾ ਪੰਜਾਬੀ ਦਾ, ਉਹ ਸਿੱਖ ਰਾਜ ਦਾ ਮਹਾਰਾਜਾ ਰਣਜੀਤ ਸਿੰਘ ਦਾ ਹੁਕਮ ਹੁੰਦਾ ਸੀ ਕਿ ਪਿੰਡਾਂ ਦੇ ਨੰਬਰਦਾਰਾਂ ਦੀ ਡਿਊਟੀ ਹੋਊਗੀ ਕਿ ਉਹ ਕਾਇਦੇ ਦੀਆਂ ਕਾਪੀਆਂ ਛਪਾ ਕੇ ਹਰ ਘਰ 'ਚ ਇੱਕ ਇੱਕ ਕਾਪੀ ਜਿਹੜੀ ਹੈ ਉਹ ਪਹੁੰਚਾਉਣੀ ਹੈ, ਅਤੇ ਉਹ ਪਹੁੰਚਾਈ ਜਾਂਦੀ ਸੀ। ਅਤੇ ਇਹ ਇੰਸਟਰਕਸ਼ਨਸ ਹੁੰਦੀਆਂ ਸੀ ਵੀ ਜਿਹੜੀਆਂ ਬੱਚੀਆਂ ਘਰਾਂ ਦੇ ਵਿੱਚ ਉਹ ਸਾਰੀਆਂ ਨੂੰ ਉਹ ਕਾਇਦਾ ਪੜ੍ਹਾਉਣਾ। ਅਤੇ ਸਿੱਖ ਰਾਜ ਦੇ ਵਿੱਚ ਹਰ ਜਿਹੜੀ ਬੱਚੀ ਆ ਉਹ ਲਿਟਰੇਟ ਸੀ, ਬੀਬੀਆਂ ਇਲੀਟਰੇਟ ਨਹੀਂ ਸੀ ਹੁੰਦੀਆਂ। ਲਾਹੌਰ ਸ਼ਹਿਰ ਦੇ ਵਿੱਚ 18 ਸਕੂਲ ਸੀ, ਟੀਚਰ ਟ੍ਰੇਨਿੰਗ ਇੰਸਟੀਚਿਊਟਸ ਇਕੱਲੀਆਂ ਬੀਬੀਆਂ ਦੇ। ਸੋ ਉਸ ਵੇਲੇ ਇਹ 1859 ਤੋਂ ਪਹਿਲਾਂ ਦੀਆਂ ਗੱਲਾਂ, 1839 ਤੋਂ ਪਹਿਲਾਂ ਦੀਆਂ ਗੱਲਾਂ ਕਹਿ ਲਓ, ਬਾਅਦ 'ਚ ਤਾਂ ਖਾਨਾ ਜੰਗੀ ਚੱਲੀ ਹੈ। ਆਕਸਫੋਰਡ 'ਚ ਜਿਹੜਾ ਬੀਬੀਆਂ ਦਾ ਪਹਿਲਾ ਕੋਲਜ ਹੈ, ਕੋਲਜ ਤੋਂ ਘੱਟ ਹੁੰਦਾ ਹਾਲ, ਲੇਡੀ ਮਾਰਗਰੇਟ ਹਾਲ, ਉਹ 1879 'ਚ ਬਣਿਆ ਅਤੇ ਪਹਿਲੇ ਸਾਲ 18 ਕੁੜੀਆਂ ਸੀ ਉਹਦੇ 'ਚ। ਸਾਡੇ 1839 ਤੋਂ ਪਹਿਲਾਂ ਇਕੱਲੇ ਲਾਹੌਰ ਸ਼ਹਿਰ 'ਚ 18 ਟੀਚਰ ਟ੍ਰੇਨਿੰਗ ਇੰਸਟੀਚਿਊਟ ਸੀ ਬੀਬੀਆਂ ਵਾਸਤੇ। ਸੋ ਲੈਂਗੁਏਜ ਅਤੇ ਹੋਰ ਕਿਸਮ ਦੀਆਂ ਜਿਹੜੀਆਂ ਜਿਹੜੀ ਐਜੂਕੇਸ਼ਨ ਹੈ ਸਾਰੇ ਤਰ੍ਹਾਂ ਦੀ, ਉਹ ਬਹੁਤ ਐਡਵਾਂਸ ਸੀ ਜਿਵੇਂ ਬਾਕੀ ਏਰੀਆਜ਼ ਦੇ ਵਿੱਚ ਜਿਹੜੀ ਵਿੱਦਿਆ ਉਹ ਚੰਗੇ ਪੱਧਰ 'ਤੇ ਦਿੱਤੀ ਗਈ ਸਿੱਖ ਰਾਜ ਦੇ ਵਿੱਚ, ਉਸੇ ਤਰ੍ਹਾਂ ਪੰਜਾਬੀ ਵੀ ਜਿਹੜੀ ਹੈ ਉਹ ਬਚੀ ਹੈ। ਇੱਕ ਗੱਲ ਮੈਂ ਹੋਰ ਐਡ ਕਰ ਰਹੀ ਇਹਦੇ 'ਚ, ਜਿਹੜੀ ਓਫੀਸ਼ੀਅਲ ਲੈਂਗੁਏਜ ਜਿਵੇਂ ਅੱਜ ਕੱਲ੍ਹ ਇੱਕ ਕੰਟਰੀ ਦੀ ਓਫੀਸ਼ੀਅਲ ਲੈਂਗੁਏਜ ਹੁੰਦੀ ਹੈ ਜਿਵੇਂ ਕੈਨੇਡਾ ਦੇ ਵਿੱਚ ਇੰਗਲਿਸ਼ ਅਤੇ ਫਰੈਂਚ, ਉਵੇਂ ਓਫੀਸ਼ੀਅਲ ਲੈਂਗੁਏਜ ਨਹੀਂ ਸੀ ਫਾਰਸੀ। ਮਹਾਰਾਜਾ ਰਣਜੀਤ ਸਿੰਘ ਰਾਜ 'ਚ ਬਹੁਤ ਵੱਡਾ ਭੁਲੇਖ ਹੈ, ਐਡਮਿਨਿਸਟ੍ਰੇਟਿਵ ਲੈਂਗੁਏਜ ਫਾਰਸੀ ਸੀ। ਕਿਉਂ ਐਡਮਿਨਿਸਟ੍ਰੇਟਿਵ ਲੈਂਗੁਏਜ ਫਾਰਸੀ ਸੀ? ਕਿਉਂਕਿ ਐਡਮਿਨਿਸਟ੍ਰੇਸ਼ਨ ਦੀ ਟਰਮੀਨੋਲੋਜੀ ਵੱਖਰੀ ਹੁੰਦੀ ਹੈ ਅਤੇ ਐਡਮਿਨਿਸਟ੍ਰੇਸ਼ਨ ਦੀ ਟਰਮੀਨੋਲੋਜੀ ਉਸੇ ਬੋਲੀ ਦੇ ਵਿੱਚ ਪੈਦਾ ਹੁੰਦੀ ਹੈ ਜਿਹੜੀ ਬੋਲੀ ਦੇ ਵਿੱਚ ਇੰਪਾਇਰ ਕਿਤੇ ਪੈਦਾ ਹੋਇਆ। ਜਿਹੜਾ ਫਾਰਸੀ ਐਰਾਨ ਆ, ਜਿਹੜਾ ਦੁਨੀਆ ਦੇ ਵਿੱਚ ਜਿਹੜੇ ਸਭ ਤੋਂ ਪਹਿਲਾਂ ਇੰਪਾਇਰ ਬਣੇ 3-4 ਹਜ਼ਾਰ ਸਾਲ ਪਹਿਲਾਂ, ਉਹ ਪਹਿਲੇ ਇੰਪਾਇਰ ਦੇ ਵਿੱਚੋਂ ਇੱਕ ਇੰਪਾਇਰ ਫਾਰਸੀ ਸੀ, ਇਰਾਨੀ। ਉਹਨਾਂ ਕੋਲ ਟਰਮੀਨੋਲੋਜੀ ਡਿਵੈਲਪ ਹੋਈ ਵੀ ਸੀ। ਸੋ ਪੰਜਾਬੀ, ਕਿਉਂਕਿ ਪੰਜਾਬੀਆਂ ਦਾ ਰਾਜ ਰਿਹਾ ਹੀ ਨਹੀਂ ਗਾ, ਜਿਹੜੀ ਹੁਣ ਅੱਜ ਕੱਲ੍ਹ ਜਿਹੜੀ ਆਪਾਂ ਪੰਜਾਬੀ ਬੋਲਦੇ ਹਾਂ ਇਹਦੀ ਜੜ੍ਹ ਜਿਹੜੀ 1000 ਸਾਲ ਪੁਰਾਣੀ ਹੈ, ਅਤੇ ਉਦੋਂ ਬਾਅਦ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ, ਬਾਬਾ ਬੰਦਾ ਸਿੰਘ ਬਹਾਦਰ ਵੇਲੇ ਥੋੜ੍ਹਾ ਚੱਲ ਰਿਹਾ, ਆਪਦਾ ਰਾਜ ਰਿਹਾ ਹੀ ਨਹੀਂ। ਉਹ ਟਰਮੀਨੋਲੋਜੀ ਕਦੋਂ ਡਿਵੈਲਪ ਹੋਣੀ ਸੀ? ਸੋ ਜਦੋਂ ਤਾਂ ਟਰਮੀਨੋਲੋਜੀ ਨਹੀਂ ਡਿਵੈਲਪ ਹੋਈ ਜੇ, ਫਿਰ ਤੁਹਾਨੂੰ ਉਹ ਲੈਂਗੁਏਜ ਆ ਜਿਹੜੀ ਸਿਰਫ ਐਡਮਿਨਿਸਟ੍ਰੇਸ਼ਨ ਦੇ ਕੰਮ ਵਾਸਤੇ ਉਨੀ ਕੁ ਵਰਤਣੀ ਪੈਣੀ ਹੈ। ਜਿਵੇਂ ਅੱਜ ਕੱਲ੍ਹ ਆਪਾਂ ਜਿਹੜੀ ਟੈਕਨੋਲੋਜੀ ਹੈ, ਟੈਕਨੋਲੋਜੀ ਵਾਲੀ ਟਰਮੀਨੋਲੋਜੀ ਕਿਸੇ ਲੈਂਗੁਏਜ ਕੋਲ ਵੀ ਨਹੀਂ ਇੰਗਲਿਸ਼ ਤੋਂ ਬਿਨਾਂ, ਅਤੇ ਉਹ ਸਾਰੇ ਇੰਗਲਿਸ਼ ਵਾਲੀ ਵਰਤਦੇ ਆ, ਠੀਕ ਹੈ ਨਾ। ਜਰਮਨ ਦੇ ਵਿੱਚ ਵੀ ਕੰਪਿਊਟਰ ਨੂੰ ਕੰਪਿਊਟਰ ਕਹਿੰਦੇ ਆ, ਜਰਮਨ ਸ਼ਬਦ ਨਹੀਂ ਗਿਆ ਉਹਦੇ ਵਾਸਤੇ। ਸੋ ਮੇਨ ਕਾਰਨ ਇਹ ਸੀ, ਜਿਹੜੀ ਦਰਬਾਰ ਦੇ ਵਿੱਚ ਬੋਲੀ ਜਾਂਦੀ ਸੀ, ਦਰਬਾਰ ਦੇ ਵਿੱਚ ਜਦੋਂ ਕਾਰਵਾਈ ਹੁੰਦੀ ਸੀ ਉਹ ਪੰਜਾਬੀ ਬੋਲੀ ਜਾਂਦੀ ਸੀ, ਦਰਬਾਰ 'ਚ ਨਹੀਂ ਸੀ ਫਾਰਸੀ ਬੋਲੀ ਜਾਂਦੀ। ਲਵਪ੍ਰੀਤ, ਹਾਂਜੀ ਲਵਪ੍ਰੀਤ। ਸਿੱਖਾਂ ਦਾ ਰਿਲੇਸ਼ਨ ਹੋ ਗਿਆ
ਲਾਈਕ ਨਵਾਂ ਰਿਲੇਸ਼ਨ ਬਿਲਡ ਹੋਊਗਾ ਜਾਂ ਜਿਵੇਂ ਹੁਣ ਨੈਸ਼ਨਲ ਆ ਬਹੁਤ ਜ਼ਿਆਦਾ ਇਹਨਾਂ ਦਾ ਰਾਈਟ ਆਪਾਂ ਜਿਵੇਂ ਤੁਸੀਂ ਟਾਈਮ ਦੀ ਗੱਲ ਕੀਤੀ ਹੋਈਆਂ ਡਿਫਰੈਂਟ ਡਿਫਰੈਂਟ ਐਕਸਪਲੇਨੇਸ਼ਨਸ ਆ ਉਦਾਂ ਹੀ ਸਾਇੰਸ ਸਾਡੇ ਲਈ ਰੀਡਿਫਾਈਨ ਹੋਊਗੀ ਸਾਰੀ ਦੇਖੋ ਜਿਹੜਾ ਇਹ ਕੰਮ ਚੱਲਿਆ ਇਹ ਚੱਲਿਆ ਅੰਗਰੇਜ਼ਾਂ ਦੇ ਆਉਣ ਦੇ ਨਾਲ ਅਤੇ ਇਹਨੂੰ ਉਦੋਂ ਹੀ ਕਨਫਰੰਟ ਕੀਤਾ ਭਾਈ ਵੀਰ ਸਿੰਘ ਨੇ ਜਿਹੜੇ ਭਾਈ ਵੀਰ ਸਿੰਘ ਨੇ ਚਮਤਕਾਰ ਲਿਖਿਆ ਗੁਰੂ ਨਾਨਕ ਚਮਤਕਾਰ ਅਸ਼ਟਗੁਰ ਚਮਤਕਾਰ ਕਲਗੀਧਰ ਚਮਤਕਾਰ ਉਹਨਾਂ ਦੇ ਵਿੱਚ ਜਿਹੜੀ ਲੈਂਗੁਏਜ ਆ ਗੁਰੂ ਸਾਹਿਬ ਦੀਆਂ ਜੀਵਨੀਆਂ ਨੂੰ ਬਿਆਨ ਕਰਨ ਵਾਲੀ ਉਹ ਬੁਨਿਆਦੀ ਤੌਰ 'ਤੇ ਕਾਵਿਕ ਹੈ ਅਤੇ ਉਹਦੇ 'ਚ ਜਿਹੜਾ ਸਿੱਖ ਰਿਲੀਜੀਅਸ ਲਿਵਿੰਗ ਦਾ ਐਕਸਪੀਰੀਅੰਸ ਹੈ ਉਹਦੇ ਵਿੱਚ ਸ਼ਾਮਿਲ ਹੈ ਸੋ ਉਹ ਇੰਡੀਜਨਸ ਈਡੀਅਮ ਦੇ ਵਿੱਚ ਸਾਡੀ ਜਿਹੜੀ ਹਿਸਟਰੀ ਹੈ ਉਹਨੂੰ ਨਰੇਟ ਕਰ ਰਹੇ ਆ ਪ੍ਰੋਫੈਸਰ ਪੂਰਨ ਸਿੰਘ ਨੇ ਜਿਹੜੇ ਇੱਕ ਕਲੇਮ ਸੀ ਸੈਂਟੀਫਿਕ ਰੈਸ਼ਨੈਲਿਟੀ ਦੇ ਈਵਨ ਹਿਸਟੋਰੀਓਗ੍ਰਾਫੀ ਨਾਲ ਸੰਬੰਧਿਤ ਉਹ ਸਾਰੇ ਚੈਲੇਂਜ ਕੀਤੇ ਅਰਲੀ 20th ਸੈਂਚਰੀ ਦੇ ਵਿੱਚ ਮਤਲਬ ਪਹਿਲੇ ਡੈਕਡ ਦੇ ਵਿੱਚ ਹੀ 1907 ਦੀ ਕਿਤਾਬ ਆ ਉਹਨਾਂ ਦੀ ਇੱਕ ਨਵੇਂ ਪਾਤਸ਼ਾਹ ਬਾਰੇ ਅਤੇ ਉਹਦੇ 'ਚ ਉਹਨਾਂ ਨੇ ਲਿਖਿਆ ਸਾਫ ਵੀ ਹਿਸਟਰੀ ਜਿਹੜੀ ਆ ਉਹਨੂੰ ਸਮਝਣ ਦੀ ਲੋੜ ਹੈ ਜਿਹੜੀ ਸਿੱਖਾਂ ਦੀ ਹਿਸਟਰੀ ਹੈ ਉਹ ਘਟਨਾਵਾਂ ਦਾ ਇਤਿਹਾਸ ਨਹੀਂ ਸਿੱਖਾਂ ਦੀ ਹਿਸਟਰੀ ਉਹ ਗੱਲਾਂ ਦਾ ਇਤਿਹਾਸ ਹੈ ਜਿਹੜੀਆਂ ਉਹਨਾਂ ਦੇ ਅੰਦਰ ਵਾਪਰੀਆਂ ਜਿਹੜੀਆਂ ਅੰਦਰਲੀਆਂ ਟਰਾਂਸਫੋਰਮੇਸ਼ਨਸ ਹੋਈਆਂ ਸੋ ਇਹ ਮਤਲਬ ਉਸ ਤੋਂ ਬਾਅਦ ਹਰਿੰਦਰ ਸਿੰਘ ਮਹਿਬੂਬ ਜੀ ਨੇ ਜਿਹੜਾ ਮਤਲਬ ਸਹਿਜ ਰਚੋ ਖਾਲਸਾ ਦੇ ਵਿੱਚ ਹਿਸਟੋਰੀਓਗ੍ਰਾਫੀ ਨੂੰ ਚੈਲੇਂਜ ਕੀਤਾ ਜਿਹੜੀ ਰਿਲੀਜਨ ਬਾਰੇ ਰੈਸ਼ਨਲ ਅਪਰੋਚ ਹੈ ਉਹਨੂੰ ਚੈਲੇਂਜ ਕੀਤਾ ਸਿੱਖਾਂ ਨੇ ਬਹੁਤ ਇਫੈਕਟਿਵਲੀ ਇਸ ਸਾਰੇ ਕਾਸੇ ਨੂੰ ਚੈਲੇਂਜ ਕੀਤਾ ਪਰ ਇਸ ਖੇਤਰ 'ਚ ਹੋਰ ਕੰਮ ਕਰਨਾ ਜਿਹੜਾ ਉਹਦੀ ਲੋੜ ਹੈ ਮਤਲਬ ਇਹ ਹੈ ਵੀ ਸਿੰਘ ਸਭਾ ਦੀ ਸਿੱਖੀ ਦੀ ਇੰਟਰਪ੍ਰੀਟੇਸ਼ਨ ਤੋਂ ਬਾਅਦ ਪ੍ਰੋਫੈਸਰ ਸਾਹਿਬ ਸਿੰਘ ਦੀ ਗੁਰਬਾਣੀ ਦੀ ਵਿਆਖਿਆ ਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਦੇ ਰੂਪ 'ਚ ਉਸ ਤੋਂ ਬਾਅਦ ਮਿਸ਼ਨਰੀ ਆਏ ਹੁਣ ਜਿਹੜੇ ਮਿਸ਼ਨਰੀ ਹੈ ਉਹਨਾਂ ਦਾ ਦਾਅਵਾ ਹੈ ਕਿ ਸਾਨੂੰ ਗੁਰਮਤਿ ਦੀ ਸੋਝੀ ਆ ਚੁੱਕੀ ਹੈ ਹੁਣ ਜਿਹੜਾ ਕਾਰਜ ਬਚਿਆ ਉਹ ਸਿਰਫ ਇਹਨੂੰ ਪ੍ਰਚਾਰਨ ਦਾ ਬਚਿਆ ਜਿਹੜਾ ਪਹਿਲਾ ਕਲੇਮ ਹੈ ਉਹ ਫੰਡਾਮੈਂਟਲੀ ਗਲਤ ਹੈ ਸੋਝੀ ਕਿੱਥੋਂ ਆ ਗਈ ਉੱਧਰ ਲਗਾਤਾਰ ਐਕਸਪਲੋਰ ਕਰਨ ਦੀ ਲੋੜ ਹੈ ਤੁਹਾਨੂੰ ਤੁਹਾਡੇ ਕੋਲ ਇੱਕ ਸਬਜੈਕਟਿਵ ਅੰਡਰਸਟੈਂਡਿੰਗ ਸਬਜੈਕਟਿਵ ਐਕਸਪੀਰੀਅੰਸ ਆ ਗਿਆ ਤੁਸੀਂ ਉਹ ਸ਼ੇਅਰ ਕਰ ਸਕਦੇ ਹਾਂ ਪਰ ਉਹ 'ਚ ਬਹੁਤ ਕੁਛ ਜਿਹੜਾ ਹੈ ਉਹ ਰਹਿ ਜਾਂਦਾ ਜਿਹੜਾ ਬੰਦੇ ਤੋਂ ਨਹੀਂ ਫੜਿਆ ਜਾਂਦਾ ਸੋ ਉਹਨੂੰ ਖੁੱਲ੍ਹਾ ਰੱਖ ਕੇ ਜਿਹੜੇ ਪੁਰਾਣੇ ਵਿਆਖਿਆਕਾਰ ਸੀ ਗੁਰਬਾਣੀ ਦੇ ਸੰਪਰਦਾਈ ਉਹ ਚਾਰ ਚਾਰ ਪੰਜ ਪੰਜ ਸੱਤ ਸੱਤ ਵਿਆਖਿਆਵਾਂ ਇੱਕ ਤੁੱਕ ਦੀਆਂ ਕਰ ਦਿੰਦੇ ਸੀ ਅਤੇ ਕਹਿ ਦਿੰਦੇ ਸੀ ਵੀ ਆਹ ਆਹ ਮੇਰੇ ਅਰਥ ਸਮਝ 'ਚ ਆਏ ਹੈ ਪਰ ਮੈਨੂੰ ਪਤਾ ਨਹੀਂ ਵੀ ਇਹ ਸਹੀ ਹੈ ਕਿ ਨਹੀਂ ਸ਼ਾਇਦ ਨਹੀਂ ਸਹੀ ਜਦੋਂ ਇਹ ਆਈਡੀਆ ਆ ਗਿਆ ਵੀ ਇੱਕ ਗੁਰਬਾਣੀ ਦੀ ਤੁੱਕ ਦੇ ਇੱਕ ਅਰਥ ਹੈ ਅਸਲ 'ਚ ਮਤਲਬ ਇਹ ਸੀ ਵੀ ਜਿਹੜੇ ਅਰਥ ਪ੍ਰੋਫੈਸਰ ਸਾਹਿਬ ਸਿੰਘ ਦੀ ਸਮਝ 'ਚ ਆਏ ਉਹੀ ਅਰਥ ਫਾਈਨਲ ਹੈ ਹੋਰ ਕਿਸੇ ਦੀ ਸਮਝ ਪ੍ਰੋਫੈਸਰ ਸਾਹਿਬ ਸਿੰਘ ਤੋਂ ਡੂੰਘੀ ਜਾਂ ਵਧੀਆ ਹੋ ਨਹੀਂ ਸਕਦੀ ਇਹਦੀ ਕੋਈ ਪੋਸੀਬਿਲਿਟੀ ਨਹੀਂ ਇਹ ਗੱਲ ਹੋਈ ਸੋ ਜਿਹੜਾ ਪਹਿਲੀ ਸਿੱਖ ਫਿਲੋਸਫੀ ਦੀ ਕਿਤਾਬ ਪੰਜਾਬੀ 'ਚ ਜੇ ਕਿਸੇ ਨੇ ਲਿਖੀ ਹੈ ਤਾਂ ਉਹ ਮਹਿਬੂਬ ਸਾਹਿਬ ਦੀ ਸਹਿਜ ਰਚੋ ਖਾਲਸਾ ਸੋ ਫਿਲੋਸਫੀ ਦੀ ਇੱਕ ਕਿਤਾਬ ਲਿਖ ਕੇ ਤਾਂ ਕਿਸੇ ਕੌਮ ਦਾ ਗੁਜ਼ਾਰਾ ਹੋ ਨਹੀਂ ਸਕਦਾ ਬਹੁਤ ਸਾਰੇ ਫਿਲੋਸਫਰਾਂ ਨੂੰ ਬਹੁਤ ਸਾਰੀਆਂ ਕਿਤਾਬਾਂ ਲਿਖਣੀਆਂ ਚਾਹੀਦੀਆਂ ਸੋ ਇਸ ਦਿਸ਼ਾ 'ਚ ਜਿਹੜੀਆਂ ਨਵੀਆਂ ਪੀੜ੍ਹੀਆਂ ਉਹ ਅੱਛਾ ਹਾਂਜੀ ਹਾਂਜੀ ਇੱਥੋਂ ਫਿਰ ਪਿੱਛੇ ਜਾਂਦੇ ਹਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਚਪਨ ਤੋਂ ਲੈ ਕੇ ਇਹ ਚੀਜ਼ ਦੇਖੀ ਆ ਜੇ ਹਾਂ ਤੁਸੀਂ ਉਹਨੂੰ ਬਹੁਤ ਨੈਗੇਟਿਵ ਨਾਲ ਲੈ ਜਾਓ ਮੈਂ ਤੁਹਾਨੂੰ ਪਹਿਲੇ ਮਾਰ ਨਹੀਂ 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 ਤੇ ਵੀ ਜਿੰਨਾ ਚਿਰ ਜਿੱਥੇ ਕਿਤੇ ਅੰਗਰੇਜ਼ੀ ਨਹੀਂ ਬੋਲੀ ਜਾਂਦੀ ਉੱਥੇ ਉਸ ਨੂੰ ਵਧੀਆ ਨਹੀਂ ਸਮਝਿਆ ਜਾਂਦਾ ਉਦਾਹਰਣ ਦੇ ਤੌਰ ਤੇ ਹਨਾ ਮੈਂ ਹੁਣ ਬਹੁਤ ਸ਼ਬਦ ਆਪਣੇ ਆਪ ਸੋਚ ਕੇ ਬੋਲ ਰਿਹਾ ਹਾਂ ਅੱਜ ਦੇ ਇਸ ਆਪਣੀ ਜਿਹੜੇ ਇਕੱਠ ਹੈ ਨਾ ਇਹਦੇ ਵਿੱਚ ਅਸੀਂ 25-30% ਅੰਗਰੇਜ਼ੀ ਬੋਲ ਰਹੇ ਜ਼ਿਆਦਾ ਤੋਂ ਸਾਡੇ ਜ਼ਿਆਦਾ ਵੀ ਬੋਲਦੇ ਤੁਹਾਡੇ ਵਿਦਵਾਨ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਵੀ ਆਪਾਂ ਕੋਸ਼ਿਸ਼ ਕਰੀਏ ਜਿਹੜੀ ਨਵੀਂ ਪੀੜ੍ਹੀ ਆਪਣੀ
ਇਹਨੂੰ ਇੱਕ ਤਾਂ ਜਿਹੜੇ ਇਦੋਂ ਤੋਂ ਪਹਿਲਾਂ ਸਵਾਲ ਆਏ ਸੀ ਕਿ ਮਹਿੰਗੀ ਭਾਸ਼ਾ ਦੀ ਇਹ ਵੀ ਸਾਡੇ ਵਿਦਵਾਨਾਂ 'ਚ ਇੱਕ ਹੈਗਾ ਮਸਲਾ ਜਿੰਨੇ ਵੀ ਵਿਦਵਾਨ ਪੜ੍ਹੇ ਆ ਉਹ ਵੀ ਕਈ ਵਾਰ ਉਹਨਾਂ ਨੂੰ ਪੜ੍ਹਨਾ ਪੈਂਦਾ ਤਾਂ ਸਮਝ ਆਉਂਦੇ ਆ ਇੱਕ ਤਾਂ ਸਮੇਂ ਦੀ ਜਿਹੜੀ ਤੁਸੀਂ ਗੱਲ ਕੀਤੀ ਆ ਦੂਜੀ ਉਹਦੇ 'ਚ ਮਸਲਾ ਹੋ ਜਾਂਦਾ ਵੀ ਵੱਖ ਵੱਖ ਇਲਾਕਿਆਂ ਦਾ ਚੱਕਰ ਪੈ ਜਾਂਦਾ ਤੀਜੀ ਤੇ ਉਹ ਸਾਡੇ ਤੱਕ ਇਹ ਹੈਗੀ ਆ ਪੰਜਾਬੀ ਸਿਸਟਮ ਦੇ ਵਿੱਚ ਬਈ ਜਿੰਨਾ ਦੇ ਮਹਿੰਗੇ ਸ਼ਬਦ ਨਹੀਂ ਵਰਤਦੇ ਸਾਨੂੰ ਵਿਦਵਾਨ ਨਹੀਂ ਮੰਨਿਆ ਤੁਹਾਡੇ ਲਈ ਨਹੀਂ ਮੈਂ ਇਹ ਆਮ ਵੀ ਇਹਨੂੰ ਗਲਤ ਨਾ ਲੈ ਜਾਓ ਨਹੀਂ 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 ਇਹਦੇ ਵਿੱਚੋਂ ਨਿਕਲ ਕੇ ਕੀ ਅਸੀਂ ਤੁਰ ਸਕਦੇ ਹਾਂ ਜੇ ਪੰਜਾਬੀ ਭਾਸ਼ਾ ਦਾ ਜਿਵੇਂ ਗੁਰੂ ਸਾਹਿਬ ਨੇ ਬਾਣੀ ਦੀ ਰਚਨਾ ਕੀਤੀ ਆ ਨਾ ਉਹਨਾਂ ਨੇ ਪਹਿਲਾਂ ਸੰਸਕ੍ਰਿਤ 'ਚ ਸਾਰਾ ਸੀ ਉਹਨਾਂ ਨੇ ਲੋਕਾਂ ਦੀ ਭਾਸ਼ਾ 'ਚ ਸਾਡਾ ਮਸਲਾ ਤਾਂ ਗਿਆਨ ਦੇਣਾ ਉਸ ਸੱਭਿਆਚਾਰ ਨੂੰ ਬਚਾਉਣਾ ਤੇ ਜਿਵੇਂ ਇੱਕ ਤੁਹਾਡਾ ਹੋਰ ਉਹਦੇ ਉੱਤੇ ਮੈਂ ਇੱਕ ਗੱਲ ਕਰੂੰਗਾ ਜਿਹੜੀ ਤੁਸੀਂ ਕਹੀ ਸੀ ਜੇ ਹੁਣ ਅਸੀਂ ਆਪਣੇ ਸੱਭਿਆਚਾਰ ਨੂੰ ਬਚਾਉਣਾ ਸਾਨੂੰ ਉਹਦੇ ਲਈ ਖੜਨਾ ਵੀ ਪੈਣਾ ਵੀ ਜਿਵੇਂ ਤੁਸੀਂ ਕਿਹਾ ਵੀ ਆਪਾਂ ਉਹਨੂੰ ਛੱਡ ਦਿੰਦੇ ਹਾਂ ਖੁੱਲਾ ਵੀ ਕੋਈ ਉਹਦੇ ਕੀ ਭਾਵ ਲੈਂਦਾ ਕੀ ਨਹੀਂ ਲੈਂਦਾ ਹਨਾ ਪਰ ਵਿਦਵਾਨਾਂ ਨੂੰ ਕਹਿਣਾ ਪੈਣਾ ਵੀ ਆਹ ਜਿਹੜਾ ਵਾ ਸਾਡਾ ਸੱਭਿਆਚਾਰ ਆਹ ਨਹੀਂ ਹੈ ਆਹ ਸਾਡਾ ਸੱਭਿਆਚਾਰ ਆ ਐਟਲੀਸਟ ਕਿਤੇ ਨਾ ਕਿਤੇ ਸਾਨੂੰ ਖੜ ਕੇ ਉੱਥੇ ਜਿਵੇਂ ਕਹਿੰਦੇ ਵੀ ਖੜਨਾ ਹੀ ਪੈਣਾ ਹਾਂਜੀ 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 ਦੇਖੋ ਬਹੁਤ ਮਿਹਰਬਾਨੀ ਗੱਲ ਇਹ ਹੈ ਡੋਜ਼ ਸਹਿੰਦੀ ਸਹਿੰਦੀ ਦੇਣੀ ਪੈਂਦੀ ਹੈ ਸ਼ੁਰੂ ਕੀਤਾ ਸੀ ਵੀ ਖਾਲਸ ਪੰਜਾਬੀ ਬੋਲੀ ਜਾਵੇ ਉਹਦੇ ਨਾਲ ਸਰੋਤਿਆਂ ਨਾਲ ਰਾਬਤਾ ਟੁੱਟ ਜਾਂਦਾ ਸੀ ਜਮ੍ਹਾਂ ਹੀ ਫਿਰ ਹੁਣ ਜਿਹੜੀ ਭਾਸ਼ਾ ਆਉਂਦੀ ਹੈ ਉਹ ਸਰੋਤਿਆਂ ਦੇ ਮੂੰਹ ਵੱਲ ਵੇਖ ਕੇ ਭਾਸ਼ਾ ਬਣਦੀ ਹੈ ਵੀ ਕਿੰਨੀ ਕੁ ਗੱਲ ਜਿਹੜੀ ਹੈ ਉਹ ਕਮਿਊਨੀਕੇਟ ਹੋ ਰਹੀ ਹੈ ਕਿੰਨੀ ਕੁ ਨਹੀਂ ਹੋ ਰਹੀ ਜਿਹੜੀ ਆਈਡੀਅਲ ਇਹੀ ਹੈ ਕਿ ਗੱਲ ਕਰਦੇ ਹਾਂ ਅਤੇ ਪੰਜਾਬੀ ਬੋਲੀਏ ਪਰ ਚਾਰ ਕੁ ਦਿਨ ਪਹਿਲਾਂ ਮੈਨੂੰ ਭੁੱਲ ਗਿਆ ਕਿਹੜੀ ਸੀ ਮੈਂ ਇੱਕ ਪੋਸਟ ਪਾਈ ਫੇਸਬੁੱਕ 'ਤੇ ਅਤੇ ਉਹ ਪੰਜਾਬੀ 'ਚ ਸੀ ਨਾ ਮੈਂ ਹਾਂ ਇੰਟਰਵਿਊ ਪਾਈ ਆਪਦੀ ਵੀਡੀਓ ਰੈੱਡ ਐਫ ਐਮ ਨਾਲ ਅਤੇ ਉਹ ਪੰਜਾਬੀ 'ਚ ਸੀ ਅਤੇ ਉਹ ਇੰਟਰਵਿਊ 'ਚ ਮੈਂ ਪੰਜਾਬੀ ਸ਼ਬਦਾਵਲੀ ਵਰਤਣ ਦੀ ਕੋਸ਼ਿਸ਼ ਕੀਤੀ ਅਤੇ ਥੱਲੇ ਕਿਸੇ ਬੰਦੇ ਦੀ ਟਿੱਪਣੀ ਆ ਗਈ ਵੀ ਤੁਸੀਂ ਜਿਹੜੀ ਇਹ ਇੰਟਰਵਿਊ ਦਿੱਤੀ ਹੈ ਅਤੇ ਇਹਦੇ 'ਚ ਹਿੰਦੀ ਦੇ ਸ਼ਬਦ ਕਿਉਂ ਵਰਤ ਰਹੇ ਹਾਂ ਸ਼ਬਦ ਉਹ ਪੰਜਾਬੀ ਦੇ ਸੀ ਪਰ ਉਹ ਬੰਦਾ ਜਿਹੜਾ ਉਹਨੂੰ ਉਹਨਾਂ ਸ਼ਬਦਾਂ ਬਾਰੇ ਪਤਾ ਨਹੀਂ ਸੀ ਸੋ ਮੈਂ ਉਹਨੂੰ ਕਿਹਾ ਨਹੀਂ ਜੀ ਮੈਂ ਹਿੰਦੀ ਦੇ ਸ਼ਬਦ ਨਹੀਂ ਵਰਤੇ ਇਹ ਪੰਜਾਬੀ ਦੇ ਹੀ ਹੈ ਪਰ ਜਦੋਂ ਬਹੁਤ ਸਾਰੀਆਂ ਜਿਹੜੀਆਂ ਜਿਹੜੇ ਬਹੁਤ ਸਾਰੇ ਐਕਸਪ੍ਰੈਸ਼ਨ ਆ ਨਾ ਲੈਂਗੁਏਜ ਦੇ ਜਦੋਂ ਉਹ ਅਸੀਂ ਵਰਤਦੇ ਹਾਂ ਪੰਜਾਬੀ ਦੇ ਵਿੱਚ ਉਹ ਗੱਲ ਜ਼ਿਆਦਾ ਔਖੀ ਹੋ ਜਾਂਦੀ ਹੈ ਉਹ ਸ਼ਬਦ ਆ ਜਾਂਦੇ ਜਿਹੜੇ ਲੋਕਾਂ ਨੇ ਸੁਣੇ ਨਹੀਂ ਹੁੰਦੇ ਸੋ ਆਪਾਂ ਕੋਈ ਇਤਰਾਜ਼ ਨਹੀਂ ਕਰਦਾ ਅੰਗਰੇਜ਼ੀ ਸਾਰਿਆਂ ਨੂੰ ਸਮਝ ਆਉਂਦੇ ਆ ਅੰਗਰੇਜ਼ੀ ਸਮਝ ਆਉਂਦੇ ਆ ਮਜਬੂਰੀ 'ਚ ਵਰਤਣੇ ਪੈਂਦੇ ਆ ਅੰਗਰੇਜ਼ੀ ਸ਼ਬਦ ਹੁਣ ਸਾਡਾ ਉਹ ਸਹਿਜ ਜਿਹਾ ਬਣ ਗਿਆ 150 ਸਾਲ ਦਾ ਜਿਹੜਾ ਇਤਿਹਾਸ ਹੈ ਲੋਕਾਂ ਦਾ ਵੈਸਟਰਨ ਸਕੂਲਾਂ 'ਚ ਪੜ੍ਹਨ ਦਾ ਅੰਗਰੇਜ਼ੀ ਸਕੂਲਾਂ 'ਚ ਪੜ੍ਹਨ ਦਾ ਇੱਥੇ ਦੋ ਤਿੰਨ ਜਨਰੇਸ਼ਨਾਂ ਬਣ ਗਈਆਂ ਜਿਨ੍ਹਾਂ ਦੀ ਨੇਟਿਵ ਲੈਂਗੁਏਜ ਇੰਗਲਿਸ਼ ਹੈ ਉਹ ਸਾਰੇ ਕਾਸੇ ਨੂੰ ਰਲਾ ਕੇ ਜਿਹੜੀ ਆਡੀਅੰਸ ਨਾਲ ਤੁਸੀਂ ਗੱਲ ਕਰ ਰਹੇ ਹਾਂ ਉਹਨਾਂ ਦੇ ਹਿਸਾਬ ਨਾਲ ਮੌਕੇ 'ਤੇ ਢਾਲ ਲਈਦੀ ਜਦੋਂ ਮੈਂ ਲਿਖਦਾ ਹੁਣ ਆਹ ਸਾਰੀ ਭੂਮਿਕਾ ਦੇ ਵਿੱਚ ਦੋ ਸ਼ਬਦ ਇੰਗਲਿਸ਼ ਦੇ ਆਏ ਆ ਸੈਮਿਓਟਿਕ ਸਿੰਬੋਲਿਕ ਉਹ ਵੀ ਮੈਂ ਟਰਾਂਸਲੇਟ ਕਰਤੇ ਪਰ ਉਹ ਟਰਾਂਸਲੇਟ ਜਿਹੜੀ ਸੀ ਲੱਖਣੀ ਵਗੈਰਾ ਉਹਦੀ ਕਿਸੇ ਨੂੰ ਕੋਈ ਸੈਂਸ ਹੀ ਨਹੀਂ ਸੀ ਬਣਨੀ ਹੈ ਕੀ ਹੈ ਉਦੋਂ ਫਿਲੋਸੋਫੀਕਲ ਕਨਸੈਪਟ ਤੁਸੀਂ ਪਹਿਲੀ ਵਾਰੀ ਇੰਗਲਿਸ਼ 'ਚੋਂ ਪੰਜਾਬੀ 'ਚ ਟਰਾਂਸਲੇਟ ਕਰ ਰਹੇ ਹਾਂ ਤੁਸੀਂ ਬ੍ਰੈਕਟ 'ਚ ਨਹੀਂ ਦਿੰਦੇ ਕੋਈ ਸੈਂਸ ਬਣ ਨਹੀਂ ਸਕਦੀ ਸੋ ਬੈਲੈਂਸ ਜਿਹਾ ਕਰਨ ਦੀ ਕੋਸ਼ਿਸ਼ ਕਰੀ ਦੀ ਹੈ ਪਰ ਕੋਈ ਨਾ ਕੋਈ ਦਿਨ ਆਊਗਾ ਜਦੋਂ ਸਰੋਤਿਆਂ ਅਤੇ ਬੁਲਾਰਿਆਂ ਦੇ ਵਿੱਚ ਜਿਹੜਾ ਬੋਲੀ ਦਾ ਇੰਨਾ ਕੁ ਵਧੀਆ ਤਾਲਮੇਲ ਬਣ ਜੂਗਾ ਵੀ ਨਾ ਕਿਸੇ ਨੂੰ ਬੋਲਣ 'ਚ ਮੁਸ਼ਕਲ ਪੇਸ਼ ਆਊਗੀ ਅਤੇ ਨਾ ਕਿਸੇ ਨੂੰ ਸੁਣਨ 'ਚ ਆਪਾਂ ਉਸ ਪਾਸੇ ਲਿਖ ਕੇ ਕੰਮ ਕਰ ਰਹੇ ਹਾਂ ਜਿਹੜੀ ਪੁਰਾਣੀ ਲੈਂਗੁਏਜ ਆਉਂਦੇ ਨਹੀਂ ਜਦੋਂ ਬੋਲੀ ਦਾ ਉਦੋਂ ਅੰਗਰੇਜ਼ੀ ਦੇ ਮਨੋਂ ਮਨੀ ਲਿਆਉਣੇ ਪੈਂਦੇ ਆ ਕਿਉਂਕਿ ਅੰਗਰੇਜ਼ੀ ਦੇ ਸ਼ਬਦਾਂ ਨਾਲ ਲੋਕੀ ਜ਼ਿਆਦਾ ਕਨੈਕਟ ਕਰਦੇ ਆ ਅਤੇ ਕੋਈ ਬੰਦਾ ਇਹ ਕੰਪਲੇਂਟ ਨਹੀਂ ਕਰਦਾ ਬਈ ਅੰਗਰੇਜ਼ੀ ਦਾ ਆਹ ਸ਼ਬਦ ਮੈਨੂੰ ਸਮਝ ਨਹੀਂ ਆਇਆ ਪੰਜਾਬੀ ਦੇ ਸ਼ਬਦਾਂ 'ਤੇ ਕੰਪਲੇਂਟ ਹੁੰਦੀ ਹਾਂਜੀ ਆਪਣੇ ਕੋਲ ਮਿੰਟ ਥੋੜ੍ਹੇ ਰਹਿ ਗਏ ਪਿੱਛੋਂ ਆਪਣਾ ਗੁਰਪ੍ਰੀਤ ਸਿੰਘ ਸੋਤਾ ਸਾਹਿਬ ਦਾ ਵੀ ਸੀ ਹਾਂਜੀ ਸੁਖਮਨ ਓਕੇ ਹਾਂ ਸਹੀ ਫਤਿਹ
ਮਿਹਰਬਾਨੀ ਮਿਹਰਬਾਨੀ। ਗੁਰਬਾਣੀ ਦਾ ਪਾਠ ਵੱਧ ਤੋਂ ਵੱਧ, ਕੀਰਤਨ ਸੁਣਨਾ ਵੱਧ ਤੋਂ ਵੱਧ, ਜੇ ਹੋ ਸਕੇ ਤਾਂ ਸੰਥਿਆ ਲਓ, ਗੁਰਬਾਣੀ ਦੇ ਵੱਖੋ ਵੱਖਰੇ ਟੀਕੇ ਲੈ ਕੇ, ਇੱਕ ਸ਼ਬਦ ਦੀਆਂ ਵੱਖੋ ਵੱਖਰੀਆਂ ਵਿਆਖਿਆਵਾਂ, ਜਿਹੜੀ ਚੰਗੀ ਕਵਿਤਾ ਲਿਖੀ ਗਈ ਹੈ ਉਹ ਪੜ੍ਹਨੀ ਚਾਹੀਦੀ ਹੈ, ਕਿਸੇ ਲੈਵਲ 'ਤੇ ਹਿਸਟਰੀ ਨਾਲ ਵੀ ਕਨੈਕਟ ਕਰਨਾ ਚਾਹੀਦਾ। ਮੈਂ ਤਾਂ ਪੜ੍ਹਦਾ ਰੈਂਡਮ, ਅੱਜ ਫਿਲੋਸਫੀ ਦੀ ਕਿਤਾਬ ਪੜ੍ਹ ਰਿਹਾ, ਕੱਲ੍ਹ ਨੂੰ ਹਿਸਟਰੀ ਦੀ, ਪਰਸੋਂ ਕੋਈ ਕਰੰਟ ਇਸ਼ੂਜ਼ ਦੇ ਉੱਤੇ। ਸੋ ਮੈਨੂੰ ਲੱਗਦਾ ਜਿਹੜੀ ਪੜ੍ਹਾਈ ਆ ਉਹਦਾ ਰੈਂਡਮ ਹੋਣਾ ਜ਼ਰੂਰੀ ਆ, ਅਗਰ ਦੁਗੜਾ ਕੰਮ ਕਦੇ ਕੋਈ ਕਦੇ ਕੋਈ, ਕਿਉਂਕਿ ਉਹ ਸਾਰੀਆਂ ਚੀਜ਼ਾਂ ਇੱਕ ਦੂਜੇ ਨੂੰ ਸਮਝਣ ਦੇ ਵਿੱਚ ਸਹਾਈ ਹੁੰਦੀਆਂ। ਸੋ ਇਹ ਜਿਹੜਾ ਸਾਰੀ ਗੱਲ ਨਾਲ ਜੁੜੇ ਰਹਿਣਾ, ਇੱਥੇ ਰਹਿ ਕੇ ਉਹਦਾ ਵਧੀਆ ਤਰੀਕਾ ਵੱਖੋ ਵੱਖਰੇ ਵਿਸ਼ਿਆਂ 'ਤੇ ਪੜ੍ਹਨਾ ਹੀ ਹੈ। ਅਤੇ ਮਤਲਬ ਪੰਜਾਬ ਦੇ ਪੰਛੀਆਂ ਬਾਰੇ, ਪੰਜਾਬ ਦੇ ਦਰੱਖਤਾਂ ਬਾਰੇ, ਪੰਜਾਬ ਦੇ ਇਤਿਹਾਸ ਬਾਰੇ, ਮੂਵਮੈਂਟ ਦੇ ਦੌਰਾਨ ਜਿਹੜੀ ਹੋਈ ਹਿੰਸਾ ਉਹਦੇ ਬਾਰੇ, ਜੁਝਾਰੂ ਸਿੰਘਾਂ ਦੇ ਕਾਰਨਾਮਿਆਂ ਬਾਰੇ, ਦਿੱਲੀ 'ਚ ਸਿੱਖਾਂ ਦੀ ਨਸਲਕੁਸ਼ੀ ਬਾਰੇ, ਅੰਗਰੇਜ਼ਾਂ ਨੇ ਕੋਲੋਨਾਈਜੇਸ਼ਨ ਦੇ ਵਿੱਚ ਸਿੱਖ ਐਜੂਕੇਸ਼ਨ ਕਿਵੇਂ ਤਬਾਹ ਕੀਤੀ ਉਹਦੇ ਬਾਰੇ, ਜੋ ਕੁਛ ਵੀ ਦਿਮਾਗ 'ਚ ਆਉਂਦਾ, ਜਿਸ ਤਰੀਕੇ ਨਾਲ ਵੀ ਤੁਸੀਂ ਧਰਤੀ ਨਾਲ ਆਪਣੇ ਬੀਤੇ ਨਾਲ ਤੁਸੀਂ ਜੁੜ ਸਕਦੇ ਆ ਉਸੇ ਨਾਲ, ਪਰ ਮੂਲ ਆ ਜਿਹੜਾ ਸਾਰੀ ਗੱਲ ਦਾ, ਜਿੱਥੋਂ ਸ਼ਬਦਾਵਲੀ ਆਉਣੀ ਆ, ਜਿੱਥੋਂ ਡੂੰਘੇ ਕਨਸੈਪਟ ਆਉਣੇ ਆ, ਆਧਾਰ ਸਾਰੇ ਕਾਸੇ ਦਾ ਗੁਰਬਾਣੀ ਆ। ਇੱਕ ਦੂਜਾ ਗੁਰਬਾਣੀ ਦੇ ਪਾਠ ਦਾ ਵੀ ਕਵਿਤਾ ਜਿਹੜੀ ਹੈ ਉਹ ਵਿਚਾਰਾਂ ਦਾ ਪ੍ਰਗਟਾਵਾ ਨਹੀਂ, ਕਵਿਤਾ ਐਕਸਪੀਰੀਅੰਸ ਦਾ ਪ੍ਰਗਟਾਵਾ। ਅਤੇ ਕਵਿਤਾ ਵਧੀਆ ਬਣਦੀ ਹੈ ਉਹਦੇ ਅੰਦਰਲੀ ਐਕਸਪੀਰੀਅੰਸ ਦੀ ਡੂੰਘਾਈ ਦੇ ਨਾਲ, ਅਤੇ ਐਕਸਪੀਰੀਅੰਸ ਦੀ ਡੂੰਘਾਈ ਆਉਂਦੀ ਹੈ ਗੁਰਬਾਣੀ ਦੇ ਨਾਲ, ਜਿਹੜਾ ਅੰਦਰਲਾ ਤੁਹਾਡਾ ਐਕਸਪੀਰੀਅੰਸ ਡੂੰਘਾ ਹੁੰਦਾ ਉਹਦੇ ਨਾਲ। ਸੋ ਉਹ ਜਿਵੇਂ ਕਹਿਣ ਤੋਂ ਪਹਿਲਾਂ ਬੰਦੇ ਕੋਲ ਕਹਿਣ ਨੂੰ ਕੁਛ ਹੋਣਾ ਚਾਹੀਦਾ, ਸ਼ਬਦਾਵਲੀ ਵੀ ਤਾਂ ਆਊਗੀ ਜੇ ਬਹੁਤ ਜ਼ਿਆਦਾ ਪੜ੍ਹੋਗੇ, ਸ਼ਬਦਾਵਲੀ ਬਿਨਾਂ ਗੱਲ ਕਹੀ ਨਹੀਂ ਜਾ ਸਕਦੀ ਠੀਕ ਤਰੀਕੇ ਨਾਲ। ਪਰ ਜੇ ਕੁਛ ਕਹਿਣ ਨੂੰ ਹੀ ਨਹੀਂ ਕੋਲ, ਫਿਰ ਬਹੁਤ ਸਾਰੇ ਕਵੀ ਲਿਖੀ ਜਾਂਦੇ ਆ, ਉਹ ਸ਼ਬਦਾਂ ਦਾ ਪਲੇ ਹੁੰਦਾ, ਖੂਬਸੂਰਤ ਹੁੰਦਾ, ਬਹੁਤ ਜ਼ਿਆਦਾ ਚੰਗਾ ਲੱਗਦਾ। ਸ਼ਿਵ ਕੁਮਾਰ ਐਂ ਲਿਖਦਾ ਸੀ, ਬਨਸਪਤੀ ਦੇ, ਪਸ਼ੂ ਪੰਛੀਆਂ ਦੇ ਨਾਂ ਜਿਹੜੇ ਆ ਉਹ ਦੇਈ ਜਾਂਦਾ ਸੀ, ਵਧੀਆ ਲੱਗਦੇ ਸੀ ਪੜ੍ਹਨੇ, ਪਰ ਵਿੱਚ ਕੱਖ ਵੀ ਨਹੀਂ, ਬਹੁਤ ਸਾਰੀਆਂ ਥਾਵਾਂ ਦੇ ਵਿੱਚ ਕੱਖ ਵੀ ਨਹੀਂ ਸੀ ਹੁੰਦਾ। ਸੋ ਅੱਜ ਕੱਲ੍ਹ ਵੀ ਉਸ ਤਰ੍ਹਾਂ ਦੀ ਕਵਿਤਾ ਲਿਖੀ ਜਾ ਰਹੀ ਹੈ ਜਿੱਥੇ ਬਹੁਤ ਸੋਹਣੀ ਖੂਬਸੂਰਤ ਸ਼ਬਦਾਵਲੀ ਦੀ ਭਰਮਾਰ ਹੈ, ਵਿੱਚ ਗੱਲ ਕੋਈ ਨਹੀਂ ਹੁੰਦੀ। ਸੋ ਤੁਹਾਡੇ ਕੋਲ ਕਹਿਣ ਨੂੰ ਕੁਛ ਹੋਣਾ ਚਾਹੀਦਾ, ਉਹਦੇ ਲਈ ਜਿਹੜੇ ਅਨੁਭਵ ਨੇ ਤੁਹਾਡੇ ਨੇ ਵਿਕਾਸ ਕਰਨਾ, ਫਿਰ ਹਿਸਟਰੀ ਪੜ੍ਹੋ, ਫਿਲੋਸਫੀ ਪੜ੍ਹੋ, ਗੁਰਬਾਣੀ ਦਾ ਪਾਠ ਕਰੋ, ਸਾਰਾ ਕੁਛ। ਹਾਂਜੀ, ਜਿਹੜਾ ਇੱਕ ਗੱਲ ਮੈਂ ਥੋੜ੍ਹੀ ਜਿਹੀ ਐਡ ਕਰ ਰਹੀ ਹਾਂ ਵੀ ਜਿਹੜਾ ਡਾਇਲਾਗ ਦੇ ਵਿੱਚ ਆਉਣਾ ਨਾ, ਲਗਾਤਾਰ ਡਾਇਲਾਗ 'ਚ ਰਹਿਣਾ, ਉਹ ਕ੍ਰੀਏਟਿਵਿਟੀ ਨੂੰ ਬਹੁਤ ਲਾਵਾ ਦਿੰਦਾ। ਜਦੋਂ ਡਾਇਲਾਗ ਚੱਲਦਾ ਆਪਾਂ ਵਿਚਾਰ ਚਰਚਾ ਕਰਦੇ ਹਾਂ, ਆਪਣੇ ਅੰਦਰ ਜਿਹੜੇ ਸਵਾਲ ਚੱਲ ਰਹੇ ਆ ਉਹਨਾਂ ਨੂੰ ਪ੍ਰਗਟ ਕਰਦੇ ਹਾਂ, ਹੋਰਾਂ ਨਾਲ ਸਾਂਝੇ ਕਰਦੇ ਹਾਂ, ਉਹਦੇ 'ਚੋਂ ਕ੍ਰੀਏਟਿਵਿਟੀ ਬਹੁਤ ਨਿਖਰਦੀ ਹੈ। ਇਹੀ ਸੋਚ ਕੇ ਗੋਸ਼ਟੀ ਸ਼ੁਰੂ ਕੀਤਾ ਸੀ, ਪਰ ਉਹਦਾ ਅੰਤ ਮਾੜਾ ਹੀ ਹੋਇਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹਿਮਤ ਹਾਂ, ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ। ਇੱਥੇ ਸਰਕਾਰੀ ਸਕੂਲਾਂ 'ਚ ਪੜ੍ਹਾਈ ਜਾਂਦੀ ਹੈ, ਬਹੁਤ ਕਾਫੀ ਜ਼ਿਆਦਾ ਸਕੂਲਾਂ 'ਚ ਪੜ੍ਹਾਈ ਜਾਂਦੀ ਹੈ, ਪਰ ਹੋਰ ਜ਼ਿਆਦਾ ਉਪਰਾਲਿਆਂ ਦੀ ਲੋੜ ਹੈ ਤੁਹਾਡੇ, ਜਿਹੜੀਆਂ ਉਸ ਤਰ੍ਹਾਂ ਦੀਆਂ ਸਭਾ ਸੁਸਾਇਟੀਆਂ ਉਹ ਬਣਨੀਆਂ ਚਾਹੀਦੀਆਂ ਜਿਹੜੀਆਂ ਇਹਨਾਂ ਮੁੱਦਿਆਂ 'ਤੇ ਕੰਮ ਕਰਨ, ਜਿਹੜੀਆਂ ਨਿੱਕੀਆਂ ਨਿੱਕੀਆਂ ਨੋਨ ਪ੍ਰੋਫਿਟ ਔਰਗਨਾਈਜੇਸ਼ਨਸ ਹਨ, ਐਜੂਕੇਸ਼ਨ 'ਤੇ, ਕਲਚਰ 'ਤੇ, ਇਹੋ ਜਿਹੇ ਮੁੱਦਿਆਂ 'ਤੇ, ਉਹ ਲੋਕਲ ਲੋਕਾਂ ਨੂੰ ਬਣਾਉਣੀਆਂ ਚਾਹੀਦੀਆਂ। ਅਤੇ ਉਹ ਇਹ ਉਹ ਲਗਾਤਾਰ ਗੌਰਮੈਂਟ ਨਾਲ ਇਸ ਤਰ੍ਹਾਂ ਦੀ ਜਿਹੜੀ ਉਹ ਪਹੁੰਚ ਕਰਦੇ ਰਹਿਣ ਅਤੇ ਕਰਨਾ ਚਾਹੀਦਾ। ਹਾਂਜੀ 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 ਹਾਂਜੀ
हाँ जी हाँ जी हाँ जी बिल्कुल ठीक है बिल्कुल ठीक है बिल्कुल जे असी कोई काम नहीं करांगे साडा भविख जिहड़ा वो इत्थे कोई बहुत चंगा नहीं गा सानू जिहड़े विद्या का खेत्र है जिहड़ा उहदे वल सानू खास तवज्जो देनी चाहीदी है ते वध तो वध जिहड़ा स्कूलां दे विच कल्ली पंजाबी नहीं जिहड़े सिक्खी दा दे सबजैक्ट आ उह वी लैके आउणे चाहीदे हाँ हाँ जी हाँ जी भाई साहब सॉरी तो रहिंदा सी गल कोई हाँ जी हाँ जी हाँ जी नहीं जुड़ सकते नहीं जुड़ सकते नहीं लगभग हरेक पंजाबी क्लास लगती है नहीं नौ जिहड़े आम स्कूल है उन्हां च पंजाबी लागू होनी चाहीदी है असीं सहमत है गल हाँ जी हाँ जी बिल्कुल करना चाहिए तुहानू लोकल बंदे नू करना चाहिए मैं तो हुण कैलीफोर्निया तो आया असी उत्थे करदे कोशिश साडे शहर दे विच पंजाबी चार्टर स्कूल खुलिया ते उत्थे जिहड़े ज़्यादा सिख बच्चे उत्थे पढ़दे है हाँ जी नहीं मैं सहमत हाँ गल नाल मैं पूरी तरह सहमत हाँ गल नाल हाँ जी भाई साहब खालसा वाहिगुरू जी की फतेह गुरु साहब का शुक्र है हाँ जी गुरु साहब का शुक्र शुक्र है जी हाँ जी बहुत बहुत मेहरबानी हाँ जी हरजिंदर सिंह खालसा वाहेगुरू जी की फतेह जी हाँ जी बिल्कुल बिल्कुल जड़ी आपां सारी गल ही है कीती है
ਵੀ ਬੋਲੀ ਦੇ ਵਿੱਚ ਤੁਹਾਡਾ ਜਹਾਨ ਵੱਸਦਾ। ਜੇ ਬੋਲੀ ਵਿਸਰ ਜਾਂਦੀ ਹੈ ਤਾਂ ਉਹ ਜਹਾਨ ਆ ਜਿਹੜਾ ਉਹ ਅਸੀਂ ਗੁਆ ਲੈਂਦੇ ਹਾਂ। ਜੇ ਬੋਲੀ ਦੁਬਾਰਾ ਸੁਰਜੀਤ ਹੋ ਜਾਂਦੀ ਹੈ ਤਾਂ ਜਿਹੜੇ ਗੁਆਚੇ ਜਹਾਨ ਆ ਉਹ ਦੁਬਾਰਾ ਆਬਾਦ ਹੋ ਜਾਂਦੇ। ਆਪਾਂ ਸਾਰੀ ਗੱਲ ਹੀ ਅਜੇ ਕੀਤੀ ਆ, ਸੋ ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਗੁਰਜੀਤ ਸਿੰਘ ਜੀ ਜਿਹੜੀ ਸਿੱਖੀ ਅੱਜ ਤੱਕ ਪੰਜਾਬ ਦੀ ਧਰਤੀ 'ਤੇ ਬਰਕਰਾਰ ਹੈ ਇਹ ਇੱਕ ਕਰਾਮਾਤ ਹੈ। ਕਿਉਂਕਿ ਜਿੱਡੀਆਂ ਵੱਡੀਆਂ ਚੁਣੌਤੀਆਂ ਵੱਖੋ ਵੱਖਰੇ ਧਾੜਵੀ ਰਾਜਾਂ 'ਚ ਆਈਆਂ, ਮੁਸਲਮਾਨ ਆਏ, ਅੰਗਰੇਜ਼ ਆਏ, ਹਿੰਦੂ, ਉਹਦੇ ਹਿਸਾਬ ਨਾਲ ਆਪਾਂ ਕੰਮ ਕੋਈ ਨਹੀਂ ਕੀਤਾ। 18ਵੀਂ ਸਦੀ ਤੱਕ ਤਾਂ ਕੰਮ ਕਰਨ ਦਾ ਟਾਈਮ ਨਹੀਂ ਮਿਲਿਆ, ਟਾਈਮ ਬਹੁਤ ਹੀ ਮਾੜੇ ਸੀ। ਜੰਗਲਾਂ 'ਚ ਰਹਿੰਦੇ ਹਾਂ ਤੁਸੀਂ, ਖੰਨੀ ਖੰਨੀ ਖਾ ਕੇ ਗੁਜ਼ਾਰਾ ਕਰ ਰਹੇ ਹਾਂ, ਕੁਛ ਵੀ ਨਹੀਂ, ਕੰਦ ਮੂਲ ਖਾ ਰਹੇ। 19ਵੀਂ ਸਦੀ 'ਚ ਪਹਿਲਾਂ ਵੀ ਕੰਮ ਹੋਇਆ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਥੋੜ੍ਹਾ ਬਹੁਤਾ ਸ਼ੁਰੂ ਹੋਇਆ ਸੀ ਅਤੇ ਰਾਜ ਖਤਮ ਹੋ ਗਿਆ। ਸਿੰਘ ਸਭਾ ਲਹਿਰ ਨੇ ਇੰਨਾ ਕੰਮ ਕੀਤਾ ਵੀ ਪੰਜਾਬੀ ਵੀ ਬਚਾ ਲਈ ਅਤੇ ਸਿੱਖਾਂ ਨੂੰ ਈਸਾਈ ਅਤੇ ਆਰੀਆ ਸਮਾਜੀ ਬਣਨ ਨੂੰ ਵੀ ਬਚਾ ਲਿਆ। ਆਪਣੇ ਆਪ 'ਚ ਬਹੁਤ ਵੱਡੀ ਇਤਿਹਾਸਕ ਦੇਣ ਹੈ ਸਿੰਘ ਸਭਾ ਦੀ, ਕੋਈ ਆਪਾਂ ਨੂੰ ਇਹਦੇ 'ਚ ਸ਼ੱਕ ਨਹੀਂ। ਪਰ ਸਿੰਘ ਸਭਾ ਦੀ ਦੇਣ ਉਸ ਵੇਲੇ ਸਾਡੇ ਸਾਹਮਣੇ ਆਈਆਂ ਚੁਣੌਤੀਆਂ ਦੇ ਬਰਾਬਰ ਦੇਣੀ ਸੀ, ਜਿਹੜੀਆਂ 47 ਤੋਂ ਬਾਅਦ ਸਾਨੂੰ ਅੱਜ ਚੁਣੌਤੀਆਂ ਆ ਰਹੀਆਂ। ਆਹ ਕੁਛ ਲਿਖਣ 'ਚ ਅਸੀਂ ਜ਼ਿਆਦਾ ਪਛੜੇ ਹੋਏ ਹਾਂ। ਕਈ ਦਹਾਕੇ ਸਾਡੇ ਕੋਲ ਬੰਦੇ ਵੀ ਘੱਟ ਗਿਣਤੀ 'ਚ ਹੈ, ਕਿਸੇ ਵੀ ਖੇਤਰ 'ਚ ਕੰਮ ਨਹੀਂ ਕੀਤਾ। ਜਿਵੇਂ ਹੁਣ ਮੰਨ ਲਓ ਵੀ ਹਿੰਦੂਆਂ ਨੇ ਇੱਕ ਬਹੁਤ ਮਾੜੀ ਈਰਖਾ ਦੀ ਭਾਵਨਾ 'ਚੋਂ ਦਰਬਾਰ ਸਾਹਿਬ ਦੀ ਨਕਲ ਕਰਕੇ ਉੱਥੇ ਦੁਰਗਿਆਨਾ ਮੰਦਰ ਬਣਾਇਆ ਅਤੇ ਉਹਨਾਂ ਨੂੰ ਇਹਦਾ ਕੋਈ ਖਮਿਆਜ਼ਾ ਨਹੀਂ ਭੁਗਤਣਾ ਪਿਆ। ਜੇ ਕਿਸੇ ਪੜ੍ਹੀ ਲਿਖੀ ਕੌਮ ਦੇ ਧਰਮ ਸਥਾਨ ਦੀ ਉਹਨਾਂ ਨੇ ਨਕਲ ਮਾਰੀ ਹੁੰਦੀ ਅਤੇ ਉਹਦੇ ਬਾਰੇ ਲੋਕਾਂ ਨੇ ਇੰਨਾ ਕੁ ਜ਼ਿਆਦਾ ਲਿਖਣਾ ਬੋਲਣਾ ਸੀ
ਉਹਨਾਂ ਦਾ ਢਾਉਣ ਨੂੰ ਜੀ ਕਰ ਪੈਣਾ ਸੀ। ਉਹ ਇੰਨੀ ਮਤਲਬ ਉਹਨਾਂ ਦਾ ਐਕਟ ਆ ਜਿਹੜਾ ਆਪਣੇ ਆਪ 'ਚ ਇੰਨਾ ਸ਼ਰਮਨਾਕ ਹੈ, ਪਰ ਉਹਨੂੰ ਸ਼ਰਮ ਮਹਿਸੂਸ ਨਹੀਂ ਹੋਈ। ਜਿਹੜੀ ਪੰਜਾਬ ਦੇ ਵਿੱਚ ਉਹਨਾਂ ਨੇ ਪੰਜਾਬੀ ਡਿਨਾਈ ਕੀਤੀ, ਖੱਬੇ ਪੱਖੀਆਂ ਨੇ ਜੋ ਕੁਛ ਕੀਤਾ, ਗੱਲ ਕੀ ਹੈ ਵੀ ਜੇ ਸਿੱਖਾਂ ਨੇ ਇੰਡੀਅਨ ਨੈਸ਼ਨਲਿਜ਼ਮ, ਸੈਕੂਲਰਿਜ਼ਮ, ਮਾਰਕਸਿਜ਼ਮ, ਮਡਰਨਿਟੀ ਇਹਨਾਂ ਚੀਜ਼ਾਂ ਨਾਲ ਇੰਗੇਜ ਕਰਕੇ ਇਹਨਾਂ ਨੂੰ ਫਿਲੋਸੋਫਿਕਲੀ ਕਨਫਰੰਟ ਕਰਨ ਵਾਲੇ ਵਿਦਵਾਨ 1960s ਦੇ ਵਿੱਚ ਪੈਦਾ ਕੀਤੇ ਹੁੰਦੇ ਅਤੇ ਅੱਜ ਸਾਡਾ ਇਤਿਹਾਸ ਹੋਰ ਹੋਣਾ ਸੀ। ਉਹਦਾ ਰਿਜ਼ਲਟ ਇਹ ਨਿਕਲਣਾ ਸੀ ਵੀ ਪੰਜਾਬ ਦਾ ਬਹੁਤ ਸਾਰੀ ਨੌਜਵਾਨੀ ਜਿਹੜੀ ਮਾਰਕਸਵਾਦੀਆਂ ਦੇ ਖਿਆਲਾਂ ਤੋਂ ਪ੍ਰਭਾਵਿਤ ਹੋ ਕੇ ਮਾਰਕਸਵਾਦੀ ਬਣੀ, ਉਹਨਾਂ ਨੇ ਇੱਧਰ ਨੂੰ ਆ ਜਾਣਾ ਸੀ ਅਤੇ ਸਾਡੇ ਵਿਦਵਾਨਾਂ ਦੇ ਪੋਚ ਜਿਹੜੇ ਆ ਉਹ ਤਿਆਰ ਹੋ ਜਾਣੇ ਸੀ। ਸਿੱਖਾਂ ਦੇ ਵਿੱਚੋਂ ਨਾ ਤਾਂ ਕੋਈ ਐਲੀਟ ਵਰਗ ਉੱਠੇ ਜਿਹਨਾਂ ਜਿਹੜੇ ਸੁਸਾਇਟੀਆਂ ਬਣਾਉਂਦੇ, ਸਭਾਵਾਂ ਬਣਾਉਂਦੇ, ਕਾਲਜ ਖੋਲ੍ਹਦੇ, ਯੂਨੀਵਰਸਿਟੀਆਂ ਖੋਲ੍ਹਦੇ। ਮਤਲਬ ਟੋਰਾਂਟੋ ਦੇ ਕਿਸੇ ਸਿੱਖ ਨੇ ਕਿਸੇ ਹਸਪਤਾਲ ਨੂੰ 10-11 million ਦਿੱਤਾ, ਉਹਦੇ ਦਿਮਾਗ 'ਚ ਨਹੀਂ ਆਈ ਵੀ ਕੋਈ ਸਿੱਖ ਕਾਲਜ ਖੋਲ੍ਹਿਆ ਜਾ ਸਕਦਾ ਜਾਂ ਸਕੂਲ ਖੋਲ੍ਹਿਆ ਜਾ ਸਕਦਾ। ਇੱਥੇ ਲੋਕ ਬੈਠੇ ਆ ਜਿਹੜੇ ਮਿਲੀਅਨਸ ਕੰਟਰੀਬਿਊਟ ਕਰ ਸਕਦੇ ਆ, ਖੁਸ਼ੀ ਨਾਲ ਕਰ ਦੇਣਗੇ, ਪਰ ਕੋਈ ਸੰਸਥਾਵਾਂ ਤਾਂ ਹੋਣ ਨਾ। ਜਦੋਂ ਖਾਲਸਾ ਕਾਲਜ ਬਣਿਆ ਅੰਮ੍ਰਿਤਸਰ 'ਚ, ਪੈਸਾ ਤਾਂ ਦਿੱਤਾ ਸਿੱਖ ਜਿਹੜੇ ਅਰਿਸਟੋਕ੍ਰੈਟ ਸੀ ਅਤੇ ਸਿੱਖ ਰਾਜੇ ਸੀ ਉਹਨਾਂ ਨੇ, ਪਰ ਕਾਲਜ ਤਾਂ ਸਿੱਖ ਰਾਜਿਆਂ ਨੇ ਨਹੀਂ ਬਣਾਇਆ। ਉਹ ਤਾਂ ਕੋਈ ਸਿੱਖ ਵਿਦਵਾਨ ਜਿਹੜੇ ਸਿੱਖ ਅਲੀਟ ਸੀ ਉਹਨਾਂ ਦੀ ਇੱਕ ਟੀਮ ਸੀ ਜਿਨ੍ਹਾਂ ਨੇ ਸਾਰਾ ਜਿਹੜਾ ਪ੍ਰੋਸੈਸ ਸ਼ੁਰੂ ਕੀਤਾ, ਉਹਦਾ ਢਾਂਚਾ ਬਣਾਇਆ, ਉਹਦੀ ਰੂਪਰੇਖਾ ਤਿਆਰ ਕੀਤੀ, ਉਹਦੇ ਲਈ ਪੈਸੇ ਇਕੱਠੇ ਕੀਤੇ, ਕਾਲਜ ਖੜ੍ਹਾ ਕੀਤਾ। ਸੋ ਕਮਿਊਨਿਟੀ ਦੇ ਵਿੱਚ ਸ਼੍ਰੋਮਣੀ ਕਮੇਟੀ ਤੋਂ ਸ਼ੁਰੂ ਹੋ ਕੇ ਦਿੱਲੀ ਕਮੇਟੀ ਅਤੇ ਇੱਥੋਂ ਦੀਆਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੱਕ ਕੋਈ ਅਦਾਰੇ ਬਣਨੇ ਚਾਹੀਦੇ। ਹੁਣ ਮੰਨ ਲਓ ਜੇ ਕੈਨੇਡਾ ਅਤੇ ਅਮੈਰੀਕਾ ਦੋ ਮੁਲਕ ਆ ਇੱਥੇ, ਜੇ ਇੱਥੋਂ ਦੀਆਂ ਜਿਹੜੀਆਂ ਗੁਰਦੁਆਰਾ ਕਮੇਟੀਆਂ ਉਹ ਇਕੱਠੀਆਂ ਹੋ ਕੇ ਉੱਪਰ ਇੱਕ ਬੋਡੀ ਬਣਾ ਲੈਣ ਜਿਹਦਾ ਕੰਮ ਹੋਵੇ ਵੀ ਜਿਹੜੇ ਉਹਨਾਂ ਦੇ ਇਕੱਲੇ ਇਕੱਲੇ ਰਿਸੋਰਸਿਸ ਆ ਉਹਨਾਂ ਨੂੰ ਸਾਂਝੇ ਤੌਰ 'ਤੇ ਵਰਤ ਕੇ ਇੰਸਟੀਟਿਊਸ਼ਨ ਬਿਲਡਿੰਗ ਕਰਨੀ ਹੈ। ਇਹ ਹੋ ਤਾਂ ਸਕਦਾ ਸੀ 30-40 ਸਾਲ ਪਹਿਲਾਂ, ਪਰ ਹੋਇਆ ਨਹੀਂ ਕਿਉਂਕਿ ਇਸ ਪਾਸੇ ਧਿਆਨ ਨਹੀਂ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਇਆ। ਇਸ ਕਰਕੇ ਜਿਹੜੀਆਂ ਗੁੰਝਲਤਾਈਆਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਅੱਜ, ਉਹ ਸਾਨੂੰ ਸਾਹਮਣਾ ਕਰਨਾ ਪੈ ਰਿਹਾ, ਜਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਸਾਨੂੰ ਸਾਹਮਣਾ ਕਰਨਾ ਪੈ ਰਿਹਾ। ਸੋ ਆਪਾਂ ਨੂੰ ਜਿਵੇਂ ਇਸ ਗੱਲ 'ਤੇ ਜ਼ੋਰ ਦੇਣ ਦੀ ਲੋੜ ਆ, ਜਿਵੇਂ ਹੁਣ ਆਪਣੇ ਮਿੱਤਰ ਆ ਤੁਹਾਡੇ ਅਤੇ ਮੇਰੇ ਜਿਹੜੇ ਪਬਲਿਕਲੀ ਇਹ ਕਹਿੰਦੇ ਆ ਵੀ ਸਿੱਖਾਂ ਨੂੰ ਪੜ੍ਹਨ ਲਿਖਣ ਦੀ ਲੋੜ ਨਹੀਂ, ਆਪਾਂ ਨੂੰ ਉਹਨਾਂ ਦੀ ਇਮਾਨਦਾਰੀ 'ਤੇ ਵੀ ਕੋਈ ਸ਼ੱਕ ਨਹੀਂ, ਆਪਾਂ ਨੂੰ ਉਹਨਾਂ ਦੀ ਪੰਥਕ ਭਾਵਨਾ 'ਤੇ ਵੀ ਕੋਈ ਸ਼ੱਕ ਨਹੀਂ, ਪਰ ਆਪਾਂ ਉਹਨਾਂ ਦੀ ਜਿਹੜੀ ਸਮਝ ਆ ਉਹਦੇ ਨਾਲ ਸਹਿਮਤ ਨਹੀਂ ਹੋ ਸਕਦੇ। ਸਿੱਖਾਂ ਨੂੰ ਅਸੀਂ ਕਹਿੰਦੇ ਹਾਂ ਸਿੱਖਾਂ ਨੂੰ ਪੜ੍ਹਨ ਤੋਂ ਬਿਨਾਂ ਹੋਰ ਕੁਛ ਕਰਨ ਦੀ ਲੋੜ ਹੀ ਨਹੀਂ, ਤੁਸੀਂ ਇੰਟਲੈਕਟ ਤਿਆਰ ਕਰ ਲਓ, ਕੌਮ ਨੂੰ ਪੜ੍ਹਨ ਲਿਖਣ ਦੇ ਰਾਹ ਪਾ ਲਓ, ਬਾਕੀ ਗੱਲਾਂ ਉਹਦੇ ਵਿੱਚੋਂ ਨਿਕਲ ਆਉਣੀਆਂ। ਹੁਣ ਮੰਨ ਲਓ ਜੇ ਕੌਮ ਪੜ੍ਹੀ ਲਿਖੀ ਨਹੀਂ, ਤੁਸੀਂ ਇੱਥੇ ਯੂਨੀਵਰਸਿਟੀ ਖੋਲ੍ਹ ਲੈਂਦੇ ਆ, ਸਟਾਫ ਕਿੱਥੋਂ ਹਾਇਰ ਕਰੋਗੇ? ਗੋਰੇ ਹਾਇਰ ਕਰੋਗੇ? ਜੇ ਗੋਰੇ ਰੱਖੋਗੇ ਫਿਰ ਉਹ ਕੀ ਪੜ੍ਹਾਉਣਗੇ? ਉਹ ਪਹਿਲਾਂ ਹੀ ਯੂਨੀਵਰਸਿਟੀਆਂ ਹੈਗੀਆਂ। ਫਿਰ ਤਾਂ ਜੇ ਤੁਹਾਡੇ ਕੋਲ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ ਫੈਕਲਟੀ ਹੈ ਉਹਦੇ ਬਰਾਬਰ ਦੀ ਫੈਕਲਟੀ ਹੈ ਨਹੀਂ ਆਪਦੀ ਕਮਿਊਨਿਟੀ 'ਚ, ਤਾਂ ਯੂਨੀਵਰਸਿਟੀ ਖੋਲ੍ਹ ਕੇ ਕੀ ਕਰੋਗੇ? ਇੱਕ ਪੱਖ। ਜੇ ਯੂਨੀਵਰਸਿਟੀ ਨਹੀਂ ਖੋਲ੍ਹੋਗੇ ਤਾਂ ਉਹ ਫੈਕਲਟੀ ਤਿਆਰ ਕਿਵੇਂ ਕਰੋਗੇ? ਕੋਈ ਸਟੈਪ ਹੈ ਨਾ, ਤੁਸੀਂ ਯੂਨੀਵਰਸਿਟੀ ਖੋਲ੍ਹ ਲਈ, ਜਿੱਥੋਂ ਚੰਗੀ ਫੈਕਲਟੀ ਮਿਲਦੀ ਹੈ ਉਹ ਲੈ ਕੇ ਹਾਇਰ ਕਰ ਲਈ, ਉਹਨਾਂ ਤੋਂ PhDਆਂ ਕਰਵਾ ਕੇ ਆਪਦੇ ਬੰਦੇ ਤਿਆਰ ਕਰ ਲਏ, ਹੌਲੀ ਹੌਲੀ ਆਪਦੇ ਬੰਦੇ ਲੈ ਆਉਂਦੇ, ਸਟੈਪ ਹੈ ਨਾ। ਜੇ ਕੋਈ ਬੰਦੇ ਇਹ ਕਹਿਣਗੇ ਵੀ ਜਿਹੜੀ ਮਾਡਰਨ ਐਜੂਕੇਸ਼ਨ ਹੈ ਉਹ ਸਿੱਖਾਂ ਦਾ ਅਤੇ ਸਿੱਖੀ ਦਾ ਨੁਕਸਾਨ ਕਰਦੀ ਹੈ ਇਸ ਲਈ ਪੜ੍ਹੋ ਨਾ, ਇਹ ਮਸਲੇ ਦਾ ਹੱਲ ਨਹੀਂ। ਮਡਰਨਿਟੀ ਨੂੰ ਚੰਗੀ ਤਰ੍ਹਾਂ ਸਟੱਡੀ ਕਰਕੇ ਉਹਦੀਆਂ ਲਿਮੀਟੇਸ਼ਨਸ ਐਕਸਪੋਜ਼ ਕਰਨੀਆਂ, ਉਹ 'ਤੇ ਚੰਗੇ ਪਾਵਰਫੁਲ ਕ੍ਰਿਟੀਕ ਦੇਣੇ, ਉਹਦੇ ਅਲਟਰਨੇਟਿਵ ਪੇਸ਼ ਕਰਨੇ, ਇਹ ਮਸਲੇ ਦਾ ਹੱਲ ਆ। ਹੁਣ ਇਹੋ ਜਿਹੀ ਗੱਲ ਆ ਜਿਵੇਂ
कोई बंदा कवे भाई तुसी जंग तो लड़ो पर तुसी मॉडर्न हथियार ना वरतो वरतो तुसी कृपाण ही क्योंकि ये साडा वो है रवायती शास्त्र सो गुरबाणी नाल मॉडर्न एजुकेशन का विरोध भुलेखा सरजिया जा रहा है उहदा विरोध नहीं है क्योंकि मॉडर्न एजुकेशन जिहड़ा तुहानू आत्मक ज्ञान दिंदी है गुरबाणी नाल विरोध तां होवे जे उह आत्मक ज्ञान दिंदी हो ना उहदे तों आपां आत्मक ज्ञान लैणा आत्मक ज्ञान तो सिर्फ ते सिर्फ गुरबाणी तों ही मिलना मॉडर्न एजुकेशन का एक टूल है जिवें मोटरसाइकिल ते कार AK-47 टूल है उवें ही मॉडर्न एजुकेशन एक टूल है जिहनूं तुसीं वरतना सो जे जिहड़े हुण अपने पोलीटिकल एक्टिविस्ट मित्र ये कह रहे हैं सिखां नूं पढ़ना नहीं चाहिए मतलब फ्यूचर चो की सोच रहे हैं बई हिंदू आ के इंडिया चो पंजाब दे बैंकां दे मैनेजर बनन ते सिख बाहर चौकीदार बन के खड़ा होवे जां कोई कारण हैगा भी तुहाडे अनपढ़ नौजवान नूं ओह दूजे दी थां ते बैंक दे मैनेजर ला देणगे चौकीदारा करवाना चाहते हैं चपड़ासी बनाना चाहते हैं सिखां नूं जे वह नहीं पढ़नगे तो डीसी किवें लगनगे प्रोफेसर किवें बनणगे चपड़ासी बनणगे ना सो किवें की सोचते हैं फ्यूचर जिहड़ियां इस तरह दीआं गल्लां जिवें हुण आपां सालां तों ये गल कर रहे हैं घट्टो घट 22-23 साल तों तां मैं इत्थे बाहर ही करी जांदा अमेरिका कैनेडा दे विच ही बई सिखां दा कोई संघर्ष नहीं चल सकता कोई मूवमेंट नहीं चल सकती जिन्ना चिर साढ़े कोले डिफरेंट एरियाज़ दे एक्सपर्ट वर्ल्ड क्लास विद्वान है नहीं गे हुण 21वीं सदी तीजे दहाके च ओ बंदे जिन्हां दी इमानदारी ते सानू बिल्कुल कोई शक नहीं उन्होंने सोशल मीडिया ते हुण पंजाब दे विच पब्लिक स्पेस दे विच लहर चलाई भी आ सिखां नू पढ़ाई ने सिखां दा नुकसान किया सिखां नू पढ़ना नहीं चाहिए बहुत ज़्यादा कच्ची गल है तो नवी गल नहीं गई एक कई दहाकों तो यह गल चलती आँदी है 1960 तक श्रोमणी अकाली दल की लीडरशिप है जी सारी पढ़ी लिखी होंगी सी 1960 पहली बार संत फतेह सिंह आया पहला टॉवरिंग अनपढ़ बंदा उस बाद टौड़े होनी आए बादल होनी आए उदू बाद मनप्रीत बादल होना के आने तक अकाली दल की बहुती लीडरशिप जी बिल्कुल अनपढ़ रही है तो उस अनपढ़ लीडरशिप ने बहुत ज़्यादा कौम का नुकसान किया सो हुण जिहड़ा फ्यूचर दे विच किसी भी तरह के कोई नैटवर्क खड़े करन लई चंगी क्वालिटी की हायर एजुकेशन मतलब डिफरेंट सबजैक्ट्स दे विच टॉप वर्ल्ड क्लास यूनिवर्सिटी चो PhD वो सैकड़े बंदे तैयार किए बगैर सिखां दा कुछ नहीं बन सकता ना चंगे स्कूल बन सकते ना चंगे कॉलेज ना यूनिवर्सिटियां ना चंगे अखबार ना रसाले ना पॉडकास्ट ना कोई टॉक शो ना ही चंगी फिल्म बन सकदियां जिहड़ी फिल्म है उहदे च वैस्टर्न एजुकेशन नूं स्ट्रोंगली क्रिटीक करना चाहिए मॉडर्निटी बहुत वड्डी समस्या है मॉडर्निटी जहर है जिहड़ी असीं पहले ही पी चुके हैं हुण नहीं यह गल भी ये पीनी है कि नहीं पीनी वो पीती गई हुण तां उहदा इलाज करना है उहनू डायगनोज करके आइडेंटीफाई करके उहनू बाहर कढ़ना सो तुहाडे सारयां दी इत्थे हाजरी भरन लई बहुत मेहरबानी इन्ने सबर नाल तुसीं सुनिया ते इन्नी सोहणी जिहड़ी विचार चर्चा है उहदे लई मौका मुहैया करवाया उहदे लई बहुत मेहरबानी ते आस करदे हां जिहड़ियां इस तरह दीआं विचार चर्चा दीआं सभावां हैं वह लगातार किसी ना किसी रूप च साडियां जुड़दियां रहणियां चाहीदियां बोलदिआं कोई भुल चुक हो गई होवे उहदे लई कैमरा जा चुका फतेह प्रवान करो ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੈਠੋ ਕਰਨੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਚਾਹ ਤੇ ਪਕੌੜਿਆਂ ਦਾ ਲੰਗਰ ਦੇਖਦਾ ਪਿਆਰ ਹੈ ਸੋ ਸਾਰੇ ਜਣੇ ਜਿਹਨੂੰ ਛੱਕ ਕੇ ਜਾਇਓ ਦੂਜਾ ਜਿਹੜਾ ਅਸੀਂ ਇੱਕ ਆਪਣਾ ਕਰਦੇ ਹਾਂ ਡਿਸਕਸ਼ਨ ਗਰੁੱਪ ਔਰਗੇਨਾਈਜ਼ ਸੋ ਉਹਦੀਆਂ ਮੀਟਿੰਗਸ ਹੁੰਦੀਆਂ ਜੇ ਤੁਸੀਂ ਆਲਰੇਡੀ ਉਹ ਲਿਸਟ ਦਾ ਪਾਰਟ ਨਹੀਂ ਤਾਂ ਤੁਸੀਂ ਆਪਣਾ ਨਾਮ ਅਤੇ ਨੰਬਰ ਆ ਜਿਹੜਾ ਉਹ ਇੱਥੇ ਲਿਖ ਸਕਦੇ ਹਾਂਜੀ
ਬਹੁਤ ਬਹੁਤ ਮਿਹਰਬਾਨੀ ਜੀ। ਤੁਸੀਂ ਹਿਊਮਨ ਨੇਚਰ ਦੀ ਵਰਾਇਟੀ ਉਹ ਪੋਰਟਰੇ ਕਰਨੀ ਹੈ, ਜਿਵੇਂ ਇੱਕ ਨੋਵਲਿਸਟ ਨੋਵਲ ਲਿਖਦਾ, ਜਿਹੜੀ ਫਿਲਮ ਉਹ ਬੇਸਿਕਲੀ ਕੀ ਹੈ, ਉਹ ਨੋਵਲ ਸ਼ੋਰਟ ਸਟੋਰੀ ਅਤੇ ਪਲੇ ਤਿੰਨਾਂ ਦਾ ਕੰਬੀਨੇਸ਼ਨ ਹੈ। ਅਤੇ ਜਿਹੜੇ ਲੋਕਾਂ ਨੇ ਨੋਵਲ ਚੰਗੇ ਨੋਵਲ ਸ਼ੋਰਟ ਸਟੋਰੀ ਅਤੇ ਪਲੇ ਲਿਖੇ ਆ ਉਹ ਦੁਨੀਆ 'ਚ ਵੱਡੇ ਜੀਨੀਅਸ ਮੰਨੇ ਜਾਂਦੇ ਆ। ਸਾਡੀਆਂ ਜਿਹੜੀਆਂ ਫਿਲਮਾਂ ਬਣ ਰਹੀਆਂ ਉਹਨਾਂ ਦੀਆਂ ਕਹਾਣੀਆਂ ਲਿਖਣ ਵਾਲੇ ਬੰਦੇ ਕੌਣ ਆ? ਸਾਰਾ ਕੁਛ ਮਖੌਲ ਬਣਿਆ ਪਿਆ, ਸਾਰਾ ਕੁਛ ਤਮਾਸ਼ਾ ਬਣਿਆ ਪਿਆ। ਜਿਹੜੀ ਪੰਜਾਬ ਦੀ ਸੁਸਾਇਟੀ ਦੀ, ਪੰਜਾਬ 'ਚ ਰਹਿੰਦੇ ਪੰਜਾਬੀ ਨੌਜਵਾਨਾਂ ਦੇ ਮਨ ਦੀ, ਡਾਇਆਸਪੋਰਾ 'ਚ ਰਹਿੰਦੇ ਸਿੱਖਾਂ ਦੇ ਮਨ ਦੀ ਵਿਆਖਿਆ ਪੰਜਾਬੀ ਫਿਲਮਾਂ ਰਾਹੀਂ ਸਾਹਮਣੇ ਆਉਂਦੀ ਹੈ, ਉਹ ਮੋਸਟ ਐਬਸਰਡ ਇੰਟਰਪ੍ਰੀਟੇਸ਼ਨ ਹੈ। ਅਤੇ ਸਾਡੇ ਨਾਲ ਘਟੀਆ ਮਜ਼ਾਕ ਹੈ, ਲੋਕਾਂ ਦੇ ਅੰਦਰ ਲੈਂਦੇ ਨਹੀਂ, ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਦੇ ਨਹੀਂ। ਮੈਂ ਇੱਕ ਬਿਜ਼ਨਸ ਹੈ, ਜੋ ਜੋ ਮਰਜ਼ੀ ਲਿਖੀ, ਚਲੋ ਹੁਣ ਜਿੰਦੇ ਸੁਖੇ ਫਿਲਮ ਬਣਨ ਲੱਗੀ ਅਤੇ ਮੈਂ ਖਬਰ ਪੜ੍ਹੀ, ਮੈਂ ਕਿਹਾ ਲਓ ਜੀ ਆ ਗਿਆ ਟਾਈਮ ਜਿੰਦੇ ਸੁਖੇ ਦਾ ਜਲੂਸ ਕੱਢਣ ਦਾ, ਹੁਣ ਜੁਗਰਾਜ ਸਿੰਘ ਤੂਫਾਨ ਦਾ ਜਲੂਸ ਕੱਢਣ ਦਾ ਟਾਈਮ ਆ ਗਿਆ, ਕਿਸੇ 'ਤੇ ਤਰਸ ਕਰ ਲਓ ਯਾਰ। ਭਾਈ ਜਗਤਾਰ ਸਿੰਘ ਹਵਾਰਾ ਹਜੇ ਜਿਉਂਦਾ, ਬਹੁਤ ਸਾਰੇ ਬੰਦੇ ਜਿਹੜੇ ਉਹਨੂੰ ਮਿਲੇ ਹੋਣਗੇ। ਸਾਡਾ ਇੱਕ ਮਿੱਤਰ ਹਵਾਰੇ ਹੋਣਾ ਨਾਲ ਸੰਬੰਧਿਤ ਕੇਸ 'ਚ ਬੜੈਲ ਜੇਲ੍ਹ ਚਲਾ ਗਿਆ ਅਤੇ ਮੈਂ ਉਹਦੀ ਮੁਲਾਕਾਤ ਕਰਨ ਗਿਆ ਅਤੇ ਉੱਥੇ ਹਵਾਰੇ ਦੀ ਮੁਲਾਕਾਤ ਆਈ ਵੀ, ਅਤੇ ਹਵਾਰੇ ਨੇ ਜੀ ਸਾਨੂੰ ਵੇਖਿਆ ਅਤੇ ਉਹ ਹੱਥ ਜੋੜ ਕੇ ਅਤੇ ਝੁੱਕ ਕੇ ਖੜ੍ਹਾ ਹੋ ਗਿਆ ਅਤੇ ਸਾਨੂੰ ਸ਼ਰਮ ਆਵੇ ਵੀ ਯਾਰ ਐਡਾ ਵੱਡਾ ਬੰਦਾ ਹੈ, ਅਸੀਂ ਕੀ ਹੈ, ਇੰਨੀ ਨਿਮਰਤਾ ਅਤੇ ਉਹ ਇੰਨੀ ਹੌਲੀ ਬੋਲਦਾ ਬਈ ਤੁਹਾਨੂੰ ਥੋੜ੍ਹਾ ਜਿਹਾ ਧਿਆਨ ਦੇ ਕੇ ਉਹਦੀ ਗੱਲ ਸੁਣਨੀ ਪੈਂਦੀ ਹੈ, ਇੰਨੀ ਨਿਮਰਤਾ ਅਤੇ ਗੱਲ ਦਾ ਸਟਾਈਲ ਜਿਹੜਾ ਬਹੁਤ ਰਿਫਾਈਨਡ ਅਤੇ ਹੌਲੀ। ਫਿਲਮ ਦੇ ਵਿੱਚ ਇੱਕ ਕੁੜੀ ਰਿਸਰਚ ਕਰਨ ਜਾਂਦੀ ਹੈ ਅਤੇ ਉਹ ਬਹੁਤ ਜਿਹੜਾ ਕਰੈਕਟਰ ਬਣਾਇਆ ਮੂਵੀ ਦੇ ਵਿੱਚ ਹਵਾਰੇ 'ਤੇ ਬੇਸਡ, ਉਹ ਉੱਚੀ ਉੱਚੀ ਅਬਸਰਡ ਲੈਂਗੁਏਜ ਅਤੇ ਅਬਸਰਡ ਟੋਨ ਦੇ ਵਿੱਚ ਉਹ ਰਿਸਰਚਰ ਕੁੜੀ ਨੂੰ ਮਿਹਣੇ ਮਾਰੀ ਜਾਂਦਾ ਵੀ ਤੁਸੀਂ ਇੱਕ ਜਿਉਂਦੇ ਬੰਦੇ 'ਤੇ ਫਿਲਮ ਬਣਾਉਣੀ ਹੈ, ਥੋੜ੍ਹਾ ਜਿਹਾ ਹੋਮਵਰਕ ਕਰ ਲਓ, ਉਹਨੂੰ ਇੱਕ ਦੂਰੀ ਮਿਲ ਕੇ ਵੇਖ ਲਓ ਉਹਦੀ ਪਰਸਨੈਲਿਟੀ ਕਿਹੋ ਜਿਹੀ ਹੈ, ਉਹਨੂੰ ਉਹਦੇ ਜਲੂਸ ਕਿਉਂ ਕੱਢਦੇ ਆ ਉਹ, ਜਿਹੜੀ ਉਹਨਾਂ ਬੰਦਿਆਂ ਦੇ ਵਿੱਚ ਮਤਲਬ ਜੋ ਉਹਨਾਂ ਨੇ ਕਮਾਇਆ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੀ ਬਾਡੀ ਲੈਂਗੁਏਜ 'ਚੋਂ ਰਿਫਲੈਕਟ ਹੁੰਦਾ, ਪਰ ਮੂਵੀ ਉਦੋਂ ਉਲਟਾ। ਸੋ ਪੰਜਾਬੀ ਦੇ ਵਿੱਚ ਜੋ ਕੁਛ ਲਿਖਿਆ ਜਾ ਰਿਹਾ ਸਾਡੇ ਬੰਦਿਆਂ ਵੱਲੋਂ, ਕਾਮਰੇਡਾਂ ਵੱਲੋਂ, ਹਿੰਦੂਆਂ ਵੱਲੋਂ, ਜਿਹੋ ਮਰਜ਼ੀ, ਉਹਦੀ ਲਿਟਰੇਚਰ ਦੀ ਕੁਆਲਿਟੀ ਕਾਫੀ ਹਲਕੀ ਹੈ, ਚੰਗੀ ਨਹੀਂ। ਫਿਲਮ ਜਿਹੜੀ ਹੈ ਉਹਦਾ ਆਮ ਲੋਕਾਂ ਨਾਲ ਸਿੱਧਾ ਵਾਹ ਹੈ, ਉਹਦੀ ਮਤਲਬ ਕੁਆਲਿਟੀ ਉਦੋਂ ਵੀ ਮਾੜੀ ਹੈ। ਸੋ ਮੇਰਾ ਤਾਂ ਹੁਣ ਆਪਾਂ ਗੱਲ ਸਮਾਪਤ ਕਰਦੇ ਹਾਂ, ਹਾਂ ਆਪਣਾ ਟਾਈਮ ਓਵਰ ਹੋ ਗਿਆ। ਸੋ ਇਹ ਹੈ ਵੀ ਜਿਹੜੀਆਂ ਚੁਣੌਤੀਆਂ ਸਾਡੇ ਸਾਹਮਣੇ ਉਹ ਬਹੁਤ ਵੱਡੀਆਂ, ਪਰ ਉਹ ਇਸ ਤਰ੍ਹਾਂ ਦੀਆਂ ਨਹੀਂ ਜਿਹਨਾਂ ਦਾ ਕੋਈ ਹੱਲ ਨਹੀਂਗਾ। ਜੇ ਕਿਸੇ ਵੀ ਦਿਸ਼ਾ 'ਚ ਕੰਮ ਸ਼ੁਰੂ ਕਰ ਲਿਆ ਜਾਵੇ ਤਾਂ ਉਹਦੇ ਹੱਲ ਬਹੁਤ ਸੌਖੇ ਹੋ ਜਾਂਦੇ ਆ। ਆਪਾਂ ਬਹੁਤ ਹੀ ਉਮਰ ਦਾ ਬਹੁਤਾ ਹਿੱਸਾ ਪੋਲੀਟੀਕਲ ਐਕਟੀਵਿਸਟ ਰਹੇ ਹਾਂ, ਹੁਣ ਹੈ ਨਹੀਂ ਗੇ, ਪਰ ਪੋਲੀਟੀਕਲ ਐਕਟੀਵਿਜ਼ਮ ਨਾਲ ਆਪਣਾ ਕੋਈ ਵਿਰੋਧ ਨਹੀਂ। ਆਪਾਂ ਜਿਹੜੇ ਪੋਲੀਟੀਕਲ ਐਕਟੀਵਿਸਟ ਆ ਉਹਨਾਂ ਨੂੰ ਕੋਈ ਨਾ ਕੋਈ ਸਹਿਯੋਗ ਹੀ ਦੇਣਾ ਚਾਹੁੰਦੇ ਹਾਂ, ਉਹਨਾਂ ਨੂੰ ਕਿਸੇ ਤਰੀਕੇ ਨਾਲ ਨੀਵਾਂ ਨਹੀਂ ਵਿਖਾਉਣਾ ਚਾਹੁੰਦੇ, ਉਹਨਾਂ ਦੀ ਨਿਖੇਧੀ ਨਹੀਂ ਕਰਨੀ ਚਾਹੁੰਦੇ, ਪਰ ਐਕਟੀਵਿਸਟਾਂ ਨੂੰ ਇਹ ਸਮਝਣ ਦੀ ਲੋੜ ਹੈ ਬਈ ਉਹ ਹਰ ਚੀਜ਼ ਦੇ ਐਕਸਪਰਟ ਨਹੀਂ ਗੇ, ਉਹ ਉਹਨਾਂ ਨੂੰ ਜਿਹੜੀ ਸਿੱਖਿਆ ਵਿੱਦਿਆ ਉਹਦਾ ਮਹੱਤਵ ਉਹ ਸਮਝਣ ਦੀ ਲੋੜ ਹੈ। ਅਤੇ ਜੇ ਉਹ ਇਸ ਦਿਸ਼ਾ 'ਚ ਮਤਲਬ ਕੁਛ ਕਰ ਨਹੀਂ ਸਕਦੇ ਤਾਂ ਘੱਟੋ ਘੱਟ ਉਹਨਾਂ ਨੂੰ ਨਵੇਂ ਯੂਥ ਦੇ ਮਨ 'ਚ ਇਹ ਗੱਲ ਨਹੀਂ ਪਾਉਣੀ ਚਾਹੀਦੀ ਵੀ ਪੜ੍ਹਾਈ ਲਿਖਾਈ ਦੀ ਗੱਲ ਕਰਨੀ ਫਜ਼ੂਲ ਹੈ ਅਤੇ ਇਹਦੇ ਨਾਲ ਸਿੱਖਾਂ ਦਾ ਨੁਕਸਾਨ ਹੋਊਗਾ। ਪੜ੍ਹਾਈ ਲਿਖਾਈ ਅੱਜ ਫੂਡ ਵਾਂਗੂ ਨਹੀਂ, ਇਹ ਪਾਣੀ ਵਾਂਗੂ ਆ ਜਿਹਦੇ ਬਗੈਰ ਅਸੀਂ ਸਰਵਾਈਵ ਨਹੀਂ ਕਰ ਸਕਦੇ। ਸੋ ਪੱਛਮੀ ਵਿੱਦਿਆ ਆਪਸ਼ਨਲ ਨਹੀਂ ਗੀ, ਨਾ ਤਾਂ ਸਾਡੇ ਕੋਲ ਉਸ ਤਰ੍ਹਾਂ ਦੇ ਡੂੰਘੇ ਫਿਲੋਸੋਫੀਕਲ ਵਰਕਸ ਹੈ, ਫਿਲੋਸੋਫੀਕਲ ਕੈਨਨ ਹੈ ਜਿਹਦੇ ਆਧਾਰ 'ਤੇ ਅਸੀਂ ਨਵੀਂ ਯੂਨੀਵਰਸਿਟੀ ਦਾ ਵਿਜ਼ਨ ਦੇਈਏ ਅਤੇ ਨਵੇਂ ਮਾਡਲ ਦੀ ਯੂਨੀਵਰਸਿਟੀ ਤਿਆਰ ਕਰ ਸਕੀਏ, ਨਾ ਅਸੀਂ ਪੱਛਮੀ ਐਜੂਕੇਸ਼ਨ ਤੋਂ ਬਾਹਰ ਹਾਂ।
ਜੋ ਕੁਛ ਅਸੀਂ ਚੰਗੇ ਮਾੜੇ ਹਾਂ ਅਸੀਂ ਵੈਸਟਰਨ ਐਜੂਕੇਸ਼ਨ ਦੇ ਪ੍ਰੋਡਕਟ ਹਾਂ ਸਾਨੂੰ ਇਹਨੇ ਪ੍ਰੋਡਿਊਸ ਕੀਤਾ ਪਿਛਲੇ 150 ਸਾਲਾਂ ਦੇ ਵਿੱਚ ਸੋ ਜੇ ਇਹ ਮਾੜੀ ਵੀ ਹੈ ਅਸੀਂ ਇਹਨੂੰ ਐਡਰੈਸ ਕਰਨਾ ਸਾਨੂੰ ਇਹ ਚੱਜਣਾ ਸਿੱਖਣੀ ਪੈਣੀ ਹੈ ਇਹਦੇ 'ਚ ਮੁਹਾਰਤ ਬਣਾ ਕੇ ਆਪਣੀ ਬੋਲੀ 'ਚ ਲਿਖਣਾ ਚਾਹੀਦਾ ਆਪਣੀ ਬੋਲੀ 'ਚ ਲਿਖਾਂਗੇ ਤਾਂ ਸਾਨੂੰ ਸਮਝ ਆਊਗੀ ਵੀ ਵੈਸਟਰਨ ਫਿਲੋਸਫੀ ਦੀ ਜਿਹੜੀ ਡੈਪਥ ਅਤੇ ਹਾਈਟ ਹੈ ਉਹਦੇ ਬਾਰੇ ਬਹੁਤ ਸਾਰੀਆਂ ਮਿੱਥਾਂ ਐਵੇਂ ਬਣੀਆਂ ਅੰਗਰੇਜ਼ੀ 'ਚ ਲਿਖੋਗੇ ਉਹਨੂੰ ਕ੍ਰਿਟੀਕ ਕਰਨਾ ਮੁਸ਼ਕਲ ਹੋਊਗਾ ਪੰਜਾਬੀ 'ਚ ਲਿਖੋਗੇ ਇਉਂ ਹੋਊਗਾ ਵੀ ਖਜ਼ਾਨੇ ਤੁਹਾਡੇ ਕੋਲ ਪਏ ਆ ਵਾਧੂ ਸ਼ਬਦਾਂ ਦੇ ਆਈਡੀਆਜ਼ ਦੇ ਅਤੇ ਤੁਸੀਂ ਉਹਨਾਂ ਆਪਣੇ ਵਿਰਾਸਤੀ ਖਜ਼ਾਨਿਆਂ 'ਚੋਂ ਉਹਦੇ ਪੈਰਲਲ ਨਵੀਂ ਜਿਹੜੀ ਮੋਡਸ ਆਫ ਫਿਲੋਸਫਾਈਜ਼ਿੰਗ ਉਹ ਤੁਸੀਂ ਇੰਟਰੋਡਿਊਸ ਕਰਾ ਸਕਦੇ ਹਾਂ ਸੋ ਵੈਸਟਰਨ ਐਜੂਕੇਸ਼ਨ ਸਿੱਖਣੀ ਵੀ ਚਾਹੀਦੀ ਆ ਵੈਸਟਰਨ ਐਜੂਕੇਸ਼ਨ ਨੂੰ ਸਟਰੋਂਗਲੀ ਕ੍ਰਿਟੀਕ ਕਰਨਾ ਚਾਹੀਦਾ ਮਡਰਨਿਟੀ ਬਹੁਤ ਵੱਡੀ ਸਮੱਸਿਆ ਹੈ ਮਡਰਨਿਟੀ ਜ਼ਹਿਰ ਹੈ ਜਿਹੜੀ ਅਸੀਂ ਪਹਿਲਾਂ ਹੀ ਪੀ ਚੁੱਕੇ ਹਾਂ ਹੁਣ ਨਹੀਂ ਇਹ ਗੱਲ ਵੀ ਇਹ ਪੀਣੀ ਹੈ ਕਿ ਨਹੀਂ ਪੀਣੀ ਉਹ ਪੀਤੀ ਗਈ ਹੁਣ ਤਾਂ ਉਹਦਾ ਇਲਾਜ ਕਰਨਾ ਉਹਨੂੰ ਡਾਇਗਨੋਸ ਕਰਕੇ ਆਈਡੈਂਟੀਫਾਈ ਕਰਕੇ ਉਹਨੂੰ ਬਾਹਰ ਕੱਢਣਾ ਸੋ ਤੁਹਾਡੇ ਸਾਰਿਆਂ ਦੀ ਇੱਥੇ ਹਾਜ਼ਰੀ ਭਰਨ ਲਈ ਬਹੁਤ ਮਿਹਰਬਾਨੀ ਇੰਨੇ ਸਬਰ ਨਾਲ ਤੁਸੀਂ ਸੁਣਿਆ ਅਤੇ ਇੰਨੀ ਸੋਹਣੀ ਜਿਹੜੀ ਵਿਚਾਰ ਚਰਚਾ ਉਹਦੇ ਲਈ ਮੌਕਾ ਮੁਹੱਈਆ ਕਰਵਾਇਆ ਉਹਦੇ ਲਈ ਬਹੁਤ ਮਿਹਰਬਾਨੀ ਅਤੇ ਆਸ ਕਰਦੇ ਹਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਵਿਚਾਰ ਚਰਚਾ ਦੀਆਂ ਸੁਭਾਵਾਂ ਹੈ ਉਹ ਲਗਾਤਾਰ ਕਿਸੇ ਨਾ ਕਿਸੇ ਰੂਪ 'ਚ ਸਾਡੀਆਂ ਜੁੜਦੀਆਂ ਰਹਿਣੀਆਂ ਚਾਹੀਦੀਆਂ ਬੋਲਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਉਹਦੇ ਲਈ ਖਿਮਾ ਜਾ ਚੁੱਕਾ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੈਠੋ ਦੂਜਾ ਜਿਹੜਾ ਅਸੀਂ ਇੱਕ ਆਪਣਾ ਕਰਦੇ ਹਾਂ ਡਿਸਕਸ਼ਨ ਗਰੁੱਪ ਔਰਗੇਨਾਈਜ਼ ਸੋ ਉਹਦੀਆਂ ਮੀਟਿੰਗਸ ਹੁੰਦੀਆਂ ਜੇ ਤੁਸੀਂ ਆਲਰੇਡੀ ਉਹ ਲਿਸਟ ਦਾ ਪਾਰਟ ਨਹੀਂ ਤਾਂ ਤੁਸੀਂ ਆਪਦਾ ਨਾਂ ਤੇ ਨੰਬਰ ਜਿਹੜਾ ਉਹ ਇੱਥੇ ਲਿਖ ਸਕਦੇ ਹਾਂਜੀ ਬਹੁਤ ਬਹੁਤ ਮਿਹਰਬਾਨੀ ਜੀ